गुरप्रसादी जय देव नम। नामदेव ने और जयदेव ने ज्ञान की कृपा नाल, आत्म ज्ञान की कृपा नाल अपने मन नूं जान लिया। आत्म ज्ञान हुंदा ही मन बुद्धि का ज्ञान, आत्मा का ज्ञान। आत्मा का जो ज्ञान हासिल करूंगा मन नूं ही जानना उन्हें। मन की है, बुद्धि की है, चित की है, इहदे बारे ही ज्ञान है जिहड़ा गुरबाणी का ज्ञान है। यही निराकार है, मन भी निराकार है, बुद्धि भी निराकार है, चित भी निराकार है, सुरत भी निराकार है, मत भी निराकार है। इत्थे घड़ी है सुरत मत मन बुद्ध, जपजी साहब जी आ गया सी। इन्हां दी घाट ते घट रही है गुरबाणी, इसे नूं अकड़ अकड़ चीजां ने बाहर नहीं घड़ियां जा सकदियां। इह अकड़ कढ़ावा, हां अकड़ कढ़ावा, गुरमुख अकड़ चीजां नूं कर दे। ये गुरबाणी है, परमेश्वर जिहड़ा गुरु परमेश्वर है वह सारे की मन बुद्धि इन्होंने चीजा कर रहे हैं। संसार च जन्म लैण का मतलब यही है, सुरत कर रहा है, मन मत बुद्ध इन्हों की घाटते घड़ी जा रही है। घाटते ही सारे धर्म घटते, सारे धर्म घाटते घटते हैं। स्कूलों कॉलेजों च भी बुद्ध की घाटते घड़ी जाती है, कोई डॉक्टर बन जाता, कोई वकील बन जाता, बुद्धि तो वही है। वकील का पेशा हो रहा, डॉक्टरी का हो रहा, कोई इंजीनियर बन जाता, कोई साइंसदान बन जाता। इस करके जिस जी कोई विद्या पढ़ूगा, ज्ञान हासिल करूगा, वह ज्ञान ने उइयो घाट तो कर देनी। पर जिथे तक धर्म की घाट की गल है, जिहड़ी घाट दरगाह च प्रवान है, जिहड़ी घाट असल च असीं घड़ाउण आए हुए हां, उह सिर्फ गुरमत ते घड़ रही है। होर मतां नहीं घड़ रही, उह घड़ भावें कोई सिद्ध है, भावें कोई बुद्ध है, जेला बुद्धवान है, भावें कोई कुछ शेख है, भावें कोई फरी फकीर है, भावें कोई संत है, भावें कोई साध है, किसे मत का भी है कोई। घाट घड़े ते बिना सचखंड का दरवाजा नहीं खुलता। सचखंड का दरवाजा अंदर ही है, बुद्धि ने खोलना, मन ने टिकना तो खोलना। मन टका इस मत तो बिना नहीं होता, मन नहीं टिकता। जिन्ना चिर मन अपने आप को नहीं जानता उन्ना चिर टका नहीं होता। निराकार का नहीं पता लगता। तन विच मन खोजन की गल यही है, तन विच जोगी मन खोजना चाहिदा सी, हुणे कुछ खोजण लग गई। मन शब्द रूप च हुंदा है, इहदा शब्द रूप है जिहड़ा मन दे विच वसदा ना, उह शब्द है। शब्द ही वजूद हुंदा है जोत दा, जोत दा शरीर की हुंदा शब्द, आवाज धुन। उह धुन कन्नां नूं सुणन ते वाली नहीं हुंदी, पर इह गल जरूर है। बुद्ध का साड़ी का आकार की है, बुद्ध का शरीर क्या, बुद्ध का शरीर है मन, जी मनुखी बुद्धि का शरीर की है मन, मन का शरीर की है, मन का शरीर बुद्धि। जिवें लहर का शरीर की है पानी, पानी पहला खड़ा सी टिका है, वह शरीर की है तो लहर, लहर पैदा हुई ना। तो जो आप लहर कहेंगे वह शरीर पानी है, जब लहर मिटती है उसका शरीर पानी ना लड़ जाता, फिर पानी बन जाता। इवें जो फुरने ने मन का बोलना ही है, फुरने या बुद्ध का बोलना कह लो। जिवें न्याणा रोंदा भुख लगती है, इवें माया की भुख ना रोंदी है, बुद्ध मन रोंदे ने। यह रोना ही है ना, दा दासां करनियां रोना ही है, मंगना रोना ही है, पदार्था की मंग रोना ही है ना, और की है। ये अपने आप कहने दूजा यार अपने रो रोना रोई जाता, अपने मतलब की गल करनी, अपना रोना रोने होंगे।
ਉਹਦਾ ਬੈਠਾ ਰਿਹਾ ਘੰਟਾ ਆਪਣਾ ਹੀ ਰੋਣਾ ਰੋਂਦਾ ਰਿਹਾ। ਇਹ ਆਪਣਾ ਹੀ ਰੋਣਾ ਰੋਂਦਾ ਸਾਰੀ ਜ਼ਿੰਦਗੀ ਸਰੀਰ ਕਰਕੇ, ਆਪਣਾ ਰੋਣਾ ਸਰੀਰ ਕਰਕੇ। ਆਪਣਾ ਤਾਂ ਅਸਲ ਰੋਂਦਾ ਨੀ, ਆਪਣਾ ਰੋਣਾ ਤਾਂ ਰੋਣਾ ਚਾਹੀਦਾ ਸੀ, ਇਹਨੂੰ ਆਪਣਾ ਨਹੀਂ ਰੋਂਦਾ, ਸਰੀਰ ਨੂੰ ਆਪਣਾ ਸਮਝ ਕੇ ਸਰੀਰ ਦਾ ਰੋਣਾ ਰੋਂਦਾ। ਆਪਣਾ ਰੋਵੇ ਫਿਰ ਤਾਂ ਠੀਕ ਹੈ, ਜੇ ਆਪਣਾ ਰੋਣਾ ਰੋਂਦਾ ਨਾ ਫਿਰ ਇਹਦੀ ਗੱਲ ਸੁਣਦਾ ਉਹ, ਫਿਰ ਸੱਤ ਸੰਤੋਖ ਦੀ ਅਰਦਾਸ ਦਾਇਰੇ ਚ ਰਹਿ ਕੇ ਅਰਦਾਸ ਹੈ। ਆਪਣਾ ਰੋਣਾ ਚਾਹੀਦਾ, ਸੱਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਤ ਵਾਲੇ ਪਾਸ। ਆ ਜਿਹੜੀਆਂ ਅਰਦਾਸਾਂ ਨੇ ਰੋਣਾ ਹੀ ਰੋਂਦੇ ਨੇ, ਹੋਰ ਕੀ ਕਰਦੇ ਨੇ? ਅਰਦਾਸਾਂ ਕਰਨੀਆਂ, ਰੋਣਾ ਰੋਣਾ ਹੀ, ਹੋਰ ਕੁਛ ਨੀ। ਉਹਦੇ ਅੱਗੇ ਰੋਣਾ ਹੀ ਰੋ ਰਹੇ ਹਾਂ, ਵਿਆਹ ਕਰ ਸਾਡਾ ਆਖਦੇ ਉਹਦੇ, ਰੋਣਾ ਹੀ ਹੁੰਦਾ। ਇਹ ਮਾਇਆ ਦੇ ਰੋਣੇ ਰੋਂਦੇ ਨੇ, ਮਾਇਆ ਦਾ ਰੋਣਾ ਤਾਂ ਛੱਡਣਾ ਸੀ। ਗੁਰਬਾਣੀ ਕਹਿੰਦੀ ਹੈ ਮਾਇਆ ਦਾ ਰੋਣਾ ਨਾ ਰੋ, ਇਹ ਤਾਂ ਬਗੈਰ ਰੋਏ ਤੇ ਵੀ ਮਿਲੀ ਜਾਂਦੀ ਹੈ ਤੈਨੂੰ। ਜੇ ਨਿਆਣਾ ਨਾ ਰੋਵੇ ਤਾਂ ਕਿਹੜਾ ਮਾਂ ਨੂੰ ਪਤਾ ਨੀ ਵੀ ਮੈਨੂੰ ਦੁੱਧ ਦੇਣਾ, ਪਤਾ ਹੀ ਹੈ। ਇਹ ਗੱਲ ਅਲੱਗ ਹੈ, ਕਿਸੇ ਵੇਲੇ ਮਾੜਾ ਮੋਟਾ ਲੇਟ ਵੀ ਹੋ ਜਾਂਦੀ, ਸਬਰ ਵੀ ਰੱਖਣਾ ਚਾਹੀਦਾ। ਬਸ ਸਬਰ ਨੀ ਹੈ, ਜਦ ਸਬਰ ਹੋ ਜਾਂਦਾ ਫਿਰ ਉਹਨੂੰ, ਜਿਹਨੂੰ ਸਬਰ ਹੁੰਦਾ, ਜਿਹੜਾ ਨਿਆਣਾ ਰੋ ਕੇ ਦੁੱਧ ਮੰਗੇ ਮਾਂ ਵੀ ਨਹੀਂ ਉਹਨਾਂ ਚਿਰ ਪੁੱਛਦੀ ਜਿੰਨਾ ਚਿਰ ਰੋਂਦਾ ਨੀ। ਉਹਨੂੰ ਪਤਾ ਵੀ ਆਲਿਆਂ ਨੂੰ ਭੁੱਖ ਨਹੀਂ, ਜਾਂ ਭੁੱਖ ਲੈ ਕਿਹਨੇ ਦਾ ਚੀਕਾਂ ਮਾਰਦੀਆਂ ਨੇ, ਤਾਂ ਵੀ ਉਹਦਾ ਅਲਾਰਮ ਅੜੀਕਦਾ ਰਹਿੰਦਾ। ਜਿਹੜਾ ਆਪਾਂ ਅਲਾਰਮ ਅੜੀਕਦੇ ਵੀ ਇੰਨਾ ਟਾਈਮ ਹੋ ਗਿਆ, ਅਲਾਰਮ ਘੜੀ ਆਪੇ ਵੱਜ ਪੈਂਦੀ ਹੈ, ਫਿਰ ਇਹਦਾ ਅਲਾਰਮ ਇਹਦਾ ਆਪੇ ਵੱਜ ਪੈਣਾ ਜਾਂ ਭੁੱਖ ਲੱਗੀ। ਫਿਰ ਆਪਾਂ ਨੂੰ ਧਿਆਨ ਰੱਖਣ ਦੀ ਕੀ ਲੋੜ ਹੈ ਟਾਈਮ ਦੀ? ਅਲਾਰਮ ਦਾ ਲਾਇਆ ਹੋਇਆ, ਉਹਦਾ ਅਲਾਰਮ ਰੋਣ ਦਾ ਲੱਗਿਆ ਹੋਇਆ ਪਹਿਲਾਂ ਹੀ। ਜੇ ਨਾ ਰੋਵੇ ਫਿਰ ਮਾਂ ਨੂੰ ਧਿਆਨ ਰੱਖਣਾ ਪੈਂਦਾ, ਜੇ ਅਲਾਰਮ ਨਾ ਹੋਵੇ ਫਿਰ ਆਪਾਂ ਨੂੰ ਧਿਆਨ ਰੱਖਣਾ ਪਊਗਾ ਉੱਠਣਾ ਟਾਈਮ ਤੇ। ਅਲਾਰਮ ਲੱਗਿਆ ਹੋਇਆ ਬੇਫਿਕਰ ਹੋ ਕੇ ਸੌ ਜਾਂਦੇ, ਇਹ ਘੜੀ ਡਾਲੂਗੀ ਆਪਾਂ ਨੂੰ। ਇਹ ਜਿਹੜੇ ਅਰਦਾਸਾਂ ਕਰਦੇ ਆਪਣਾ ਰੋਣਾ ਰੋਂਦੇ ਨੇ, ਉਹਨਾਂ ਦੀ ਪਰਵਾਹ ਨਹੀਂ ਕਰਦਾ, ਤਾਂ ਹੀ ਨਹੀਂ ਕਰਦਾ ਪਰਵਾਹ। ਪਰਵਾਹ ਉਸੇ ਦੀ ਕਰਦਾ ਜਿਹੜਾ ਸਤ ਸੰਤੋਖ ਦੀ ਅਰਦਾਸ ਕਰਦਾ, ਜੋ ਦੇਵੇ ਸੁਖਾਈ, ਭਾਵੇਂ ਰਾਖ ਭਾਵੇਂ ਮਾਰ, ਉਹਦੀ ਪਰਵਾਹ ਉਹਨੂੰ ਹੁੰਦੀ ਹੈ। ਫਿਰ ਚਿੰਤਾ ਤਾਂ ਸਾਰਿਆਂ ਦੀ ਹੋਈ ਹੈ, ਪਰ ਦੋਵਾਂ ਦੀ ਘੱਟ ਜਾਂਦੀ ਹੈ। ਚਿੰਤਾ ਤਾਂ ਹੈ ਉੱਠਣ ਦਾ, ਪਰ ਅਲਾਰਮ ਜੋ ਲੱਗਿਆ ਹੋਇਆ, ਚਿੰਤਾ ਤਾਂ ਹੈ ਪਰ ਉਹ ਅਲਾਰਮ ਨਹੀਂ ਜਗਾਉਣੇ ਨਾ, ਉੱਧਰ ਜ਼ਿੰਮੇਵਾਰੀ ਅਲਾਰਮ ਦੀ ਹੈ ਨਾ, ਮੇਰੀ ਨੀ ਜ਼ਿੰਮੇਵਾਰੀ ਹੈ। ਇੰਨਾ ਕੁ ਫਰਕ ਹੈ, ਥੋੜੀ ਘਨੇਰੀ ਦਾ ਫਰਕ ਹੈ। ਹਾਂ, ਗੁਰਪ੍ਰਸਾਦੀ ਜੈ ਦੇਵ ਨਾਮਾ ਭਗਤੀ ਕੇ ਪ੍ਰੇਮ ਨਹੀਂ ਹੈ ਜਾਣਾ, ਜਾਣਿਆ ਕੀ ਤਨ ਚੋ ਬਣ ਜਾਣੇ, ਆਤਮ ਗਿਆਨੀ ਸੀ, ਆਤਮ ਜਾਣਿਆ ਇਹਨਾਂ ਨੇ, ਜਿੰਨੀ ਆਤਮ ਜਾਣਿਆ ਪਰਮ ਆਤਮ ਸੋਈ। ਉਹ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ ਗੁਰਬਾਣੀ ਚ ਕਿਤੇ ਵੀ, ਪਰਮਾਤਮਾ ਨੂੰ ਉਹਦੀ ਕੋਈ ਚੀਜ਼ ਨਹੀਂ ਹੈ। ਪਰਮ ਆਤਮ ਸਰਵ ਸ੍ਰੇਸ਼ਟ ਆਤਮਾ, ਇਹਨੇ ਆਪੇ ਬਣ ਜਾਣਾ। ਜਦ ਆਹ ਅਵਸਥਾ ਹੋ ਜਾਣੀ ਨਾ, ਜਾਣ ਲੈਣੇ ਨੇ ਆਤਮ ਜਾਣਨ, ਜਿੰਨੀ ਆਤਮ ਜਾਣਿਆ ਪਰਮਾਤਮ ਸੋਈ, ਉਹ ਤਾਂ ਆਪੇ ਪਰਮਾਤਮ ਤੇ ਪ੍ਰਾਪਤੀ ਕਿਹਦੀ ਹੋਈ ਪਰਮਾਤਮਾ ਦੀ? ਸਾਰੀਆਂ ਮਤਾਂ ਪਰਮਾਤਮਾ ਦੀ ਪ੍ਰਾਪਤੀ ਕਹਿੰਦੀਆਂ ਨੇ, ਗੁਰਮਤ ਨਹੀਂ ਮੰਨਦੀ ਇਸ ਗੱਲ ਨੂੰ, ਸਿੱਖਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ। ਦੱਸੇ ਹੋਇਆ ਤਾਂ ਪੰਡਿਤ ਦੀ ਅਰਸਾਈ ਹੋਈ ਹੈ ਸਾਡੇ ਕੋਲ, ਪੰਡਿਤ ਤਾਂ ਪਰਮਾਤਮਾ ਨੂੰ ਮੰਨਦਾ, ਵਿਦਵਾਨਾਂ ਨੇ ਨਹੀਂ ਇਹ ਚੀਜ਼ ਦਾ ਧਿਆਨ ਕੀਤਾ, ਨਾਲੇ ਵਿਦਵਾਨਾਂ ਨੂੰ ਧਿਆਨ ਦੀ ਕੀ ਲੋੜ ਹੁੰਦੀ ਹੈ? ਵਿਦਵਾਨ ਪੜ੍ਹਦਾ ਹੁੰਦਾ, ਜੋ ਵੀ ਪੜ੍ਹ ਲੈਂਦਾ ਉਹਨੂੰ ਮੰਨ ਲੈਂਦਾ ਹੁੰਦਾ ਅੱਖਾਂ ਮੀਚ ਕੇ। ਜਿਹੜਾ ਅੱਖਾਂ ਮੀਚ ਕੇ ਨਾ ਮੰਨੇ ਉਹ ਵਿਦਵਾਨ ਨਹੀਂ ਹੁੰਦਾ, ਉਹ ਖੋਜੀ ਹੁੰਦਾ। ਜਿਹੜਾ ਲਿਖਤ ਨੂੰ ਅੱਖਾਂ ਮੀਚ ਕੇ ਨਹੀਂ ਨਾ ਮੰਨਦਾ, ਉਹ ਵਿਦਵਾਨ ਹੁੰਦਾ ਹੀ ਨਹੀਂ, ਉਹ ਖੋਜੀ ਹੁੰਦਾ, ਉਹਨੂੰ ਵਿਦਵਾਨ ਨਹੀਂ ਕਹਿੰਦੇ। ਹੁਣ ਉਹ ਤਾਂ ਖੋਜੀ ਹੁੰਦਾ, ਫਿਰ ਉਹ ਦੇਖਦਾ ਕੀ ਗਲਤ ਹੈ ਕੀ ਠੀਕ ਹੈ। ਵਿਦਵਾਨ ਉਹਨੂੰ ਕਹਿੰਦੇ ਜਿਹੜਾ ਅੱਖਾਂ ਮੀਚ ਕੇ ਮੰਨ ਲਵੇ, ਜੋ ਪੜ੍ਹ ਲਿਆ। ਅਜ ਸਾਡੇ ਅੱਖਾਂ ਮੀਚ ਕੇ ਮੰਨੀ ਬੈਠੇ ਨੇ, ਕਿਸੇ ਨੇ ਗਲਤ ਪੜ੍ਹ ਲਿਆ ਉਹਨੂੰ ਮੰਨੀ ਬੈਠੇ, ਕਿਸੇ ਨੇ ਦੂਆ ਪੜ੍ਹ ਲਿਆ ਉਹਨੂੰ ਮੰਨੀ ਬੈਠੇ। ਗੁਰੂ ਘਰ ਦੇ ਜਿਹੜੇ ਵਿਰੋਧੀ ਸੀ ਲਿਖਦੇ ਰਹੇ, ਉਹਨਾਂ ਦੀਆਂ ਲਿਖਤਾਂ ਪੜ੍ਹ ਕੇ ਉਹ ਮੰਨੀ ਬੈਠੇ, ਅੱਖਾਂ ਮੀਚ ਕੇ ਰਹਿੰਦੇ ਹੋ ਕੇ ਮੰਨੀ ਬੈਠੇ ਨੇ, ਵਿਚਾਰਿਆ ਨੀ ਹੈ। ਦੂਜਿਆਂ ਨੇ ਗੁਰੂ ਘਰ ਵਾਲੀਆਂ ਮੰਨੀਆਂ ਹੋਈਆਂ ਨੇ, ਜਿਹੜੀਆਂ ਲਿਖਤਾਂ ਨੂੰ ਹੁਣ ਸਿੰਘ ਮੰਨੀਆਂ ਹੀ ਨੀ 250 ਸਾਲ ਚ ਖਾਲਸੇ ਨੇ, ਉਹਨਾਂ ਨੂੰ ਮੰਨੀ ਬੈਠੇ ਨੇ। ਜਿਹੜੇ ਹੁਣ ਰੌਲਾ ਪਾਉਂਦੇ ਨੇ ਉਹ ਕਹਿੰਦੇ ਨੇ ਖਨੀ ਵੀ ਅਸੀਂ ਵੀ ਜਾਗਦੇ, ਬਾਕੀ ਸੁੱਤੇ ਪਏ ਨੇ। ਉਹ
ਸਭਿਅਤਾ ਰਿਜੈਕਟ ਕੀਤੀ ਉਹਨੇ 250 ਸਾਲ ਦੀਆਂ ਪਹਿਲਾਂ ਹੀ। ਤੁਸੀਂ ਬੁੱਧੀਹੀਨ ਸੀ, ਤੁਸੀਂ ਮੰਨ ਲਿਆ, ਬੁੱਧੀਹੀਨ ਨਾ ਕਰਕੇ ਮੰਨ ਲਿਆ ਤੁਸੀਂ। ਇਹ ਤੁਹਾਨੂੰ ਆ ਵੀ ਸਾਨੂੰ ਗਿਆਨ ਇਹਨਾਂ ਦੂਜਿਆਂ ਨੂੰ, ਦੂਜਿਆਂ ਨੇ ਪੜ੍ਹ ਕੇ ਰਿਜੈਕਟ ਕੀਤੀਆਂ ਹੋਈਆਂ ਨੇ, ਉਹ ਰਿਜੈਕਟ ਕੀਤੀਆਂ ਹੋਈਆਂ ਨੇ। ਕੇਸਰ ਸਿੰਘ ਛਿੱਬਲ ਦੀਆਂ ਲਿਖੀਆਂ ਹੋਈਆਂ ਕਿਤੇ ਹੋਰ ਕਿਸੇ ਨੇ ਪੜ੍ਹੀਆਂ ਨੀ, ਤੁਸੀਂ ਪੜ੍ਹੀਆਂ ਨੇ। ਉਹ ਰਿਜੈਕਟ ਨੇ ਸਾਰਾ ਕੀਤਾ ਹੋਇਆ, ਉਹ ਵਿਰੋਧੀਆਂ ਲਿਖਾਇਆ ਹੋਇਆ। ਗੁਰਪ੍ਰਸਾਦੀ ਜੈ ਦੇਵ ਨਾਮਾ ਭਗਤੀ ਕੇ ਪ੍ਰੇਮ ਇਹਨੀ ਹੀ ਹੈ ਜਾਨਾ, ਭਗਤੀ ਕੇ ਪ੍ਰੇਮ ਇਹਨੀ ਹੀ ਹੈ ਜਾਨਾ, ਪ੍ਰੇਮਾ ਭਗਤੀ। ਜਿਹੜੀ ਭਗਤੀ ਚ ਪ੍ਰੇਮ ਪੈਦਾ ਹੋਵੇ ਨਾ ਸਾਰਿਆਂ ਨਾਲ, ਉਹਨੂੰ ਪ੍ਰੇਮ ਭਗਤੀ ਕਹਿੰਦੇ ਨੇ। ਇਹ ਭਗਤੀ ਪ੍ਰੇਮ ਦਾ ਉਪਦੇਸ਼ ਕਰਦੀ ਹੈ। ਇੱਕ ਵਿਧਾਇਕ ਸਕੇਮ ਵਰਕ, ਨਾ ਕੋਈ ਵੈਰੀ ਨਾ ਹੈ ਵਿਗੰਨ, ਇਹ ਪ੍ਰੇਮ ਪੈਦਾ ਕਰਦੀ ਹੈ। ਜੇ ਗੁਰਬਾਣੀ ਨੂੰ ਮੰਨੇ ਤਾਂ ਪ੍ਰੇਮ ਪੈਦਾ ਹੋ ਜਾਂਦਾ। ਜਿਨ੍ਹਾਂ ਦੇ ਅੰਦਰ ਪ੍ਰੇਮ ਹੈ ਸਾਰਿਆਂ ਵਾਸਤੇ ਉਹ ਸਿੱਖ ਨੇ, ਜਿਨ੍ਹਾਂ ਦੇ ਪ੍ਰੇਮ ਪੈਦਾ ਨਹੀਂ ਹੋਇਆ ਜੋ ਸਿੱਖੀ ਦਾ ਉਹਨਾਂ ਦੇ ਉੱਤੇ ਅਸਰ ਹੀ ਨਹੀਂ ਹੋਇਆ, ਗੁਰਬਾਣੀ ਦਾ ਨਹੀਂ ਅਸਰ ਹੋਇਆ। ਚਾਹੇ ਆਪਣੇ ਆਪ ਨੂੰ ਕੱਡੇ ਪੱਕੇ ਸਿੱਖ ਬਣਦੇ ਹੋਣ, ਜੇ ਸਿਰਫ ਸਿੱਖਾਂ ਨਾਲ ਪ੍ਰੇਮ ਹੈ ਉਹਨੂੰ ਤਾਂ ਸਿੱਖੀ ਨਾਲ ਪ੍ਰੇਮ ਨਹੀਂ ਹੈ। ਜੇ ਸਿੱਖੀ ਨਾਲ ਪ੍ਰੇਮ ਹੈ ਫਿਰ ਗੁਰੂ ਪਰਮੇਸ਼ਰ ਨਾਲ ਪ੍ਰੇਮ ਹੈ, ਫਿਰ ਸਾਰਿਆਂ ਨਾਲ ਪ੍ਰੇਮ, ਸਾਰੇ ਉਹਦੇ ਹੀ ਨੇ। ਸਭ ਜੀ ਤੁਮਾਰੇ ਜੀ ਤੂੰ ਜੀਆ ਕਾ ਦਾਤਾਰਾ, ਚੱਲ ਦਾਤਾਰਾ ਤਾਂ ਹੋਊ, ਉਹ ਹੋਊ, ਆਪਾਂ ਨੇ ਕੀ ਲੈਣਾ। ਸਭ ਜੀ ਤੁਮਾਰੇ ਜੀ, ਸਾਰੇ ਜੀ ਉਹਦੇ ਨੇ, ਤੂੰ ਕਿਹਦੇ ਨਾਲ ਨਫ਼ਰਤ ਕਰੇਗਾ ਦੱਸ, ਨਫ਼ਰਤ ਕਿਹਦੇ ਨਾਲ ਪਾਲੇਗਾ। ਜਿਹੜਾ ਸਿੱਖੀ ਨਾਲ ਪ੍ਰੇਮ ਕਰੂ, ਸਾਰਿਆਂ ਨਾਲ ਪ੍ਰੇਮ ਕਰਨਾ ਪਊਗਾ ਉਹਨੂੰ, ਉਹਦੀ ਮਜਬੂਰੀ ਹੈ, ਆਪਣੇ ਮਨ ਨੂੰ ਮਨਾਉਣਾ ਪਊਗਾ, ਨਫ਼ਰਤ ਵਿੱਚੋਂ ਕੱਢਣੀ ਪਊਗੀ। ਜੇ ਨਹੀਂ ਕਰਦਾ ਤਾਂ ਸਿੱਖਾਂ ਨਾਲ, ਇਹ ਸਿੱਖ ਵੀ ਦੋ ਨੰਬਰ ਦੇ ਨੇ, ਸਿੱਖ ਵੀ ਦੋ ਇੱਕ ਨੰਬਰ ਦਾ ਸਿੱਖ ਤਾਂ ਉਹਦੇ ਨਾਲ ਨੀ ਪ੍ਰੇਮ ਰੱਖਦਾ। ਜਿਹੜਾ ਅਸਲੀ ਸਿੱਖ ਹੈ ਉਹ ਤਾਂ ਉਹਨੂੰ ਨਫ਼ਰਤ ਕਰੂਗਾ। ਜਿਹੜਾ ਸਿੱਖਾਂ ਨਾਲ ਪ੍ਰੇਮ ਕਰਦਾ, ਸਿੱਖਾਂ ਦੀ ਗੱਲ ਕਰਦਾ, ਸਿੱਖੀ ਦੀ ਨੀ ਕਰਦਾ, ਜਿਹੜੇ ਅਸਲ ਸਿੱਖ ਨੇ ਉਹਦੇ ਨਾਲ ਨਹੀਂ ਵਾਸਤਾ ਰੱਖਦੇ, ਉਹਨੂੰ ਦੂਏ ਚੰਗੇ ਨੇ। ਉਹਦਾ ਕੋਕੜੂ ਹੈ ਲਾਲਚ, ਉਹਦਾ ਕੋਕੜੂ ਹੈ, ਉਹਨੇ ਨੀ ਕਰਨਾ ਹੈ, ਉਹਦੇ ਤੇ ਹੀ ਅਸਰ ਆਉਣਾ ਸਿੱਖੀ ਦਾ। ਹੋਰ ਕੋਈ ਹਿੰਦੂ ਭਾਵੇਂ ਮੁਸਲਮਾਨ ਸਿੱਖ ਬਣ ਜਾਵੇ ਪਰ ਉਹ ਨਹੀਂ ਬਣਨਾ। ਇਹ ਜਿਹੜੇ ਵਿਗੜ ਚੁੱਕੇ ਕੋਕੜੂ, ਇਹ ਨਹੀਂ ਰਹਿੰਦੇ ਹੁੰਦੇ ਦੁਆਰਾ, ਇਹਨਾਂ ਦਾ ਨਹੀਂ ਅਸਰ ਪੈਂਦਾ ਹੁੰਦਾ ਬਾਣੀ ਦਾ। ਹੁਣ ਘੰਟਾ ਦੋ ਘੰਟੇ ਜਾਂ ਗਲੇ ਨਾ ਨਾ ਦਣ, ਫਿਰ ਨਹੀਂ ਗਲਦਾ ਹੁੰਦਾ, ਵੀ ਚਾਹੇ ਉਹਨੂੰ ਸਾਰਾ ਦਿਨ ਚੜਾ ਰੱਖੋ। ਉਹਦਾ ਜਿਹਨੇ ਗਲਣਾ, ਦੋ ਚਾਰ ਮਿੰਟ ਦਾ ਹੀ ਫਰਕ ਹੁੰਦਾ, ਕੋਈ ਕੋਈ ਦਸ ਮਿੰਟ ਪਹਿਲਾਂ, ਦੋ ਚਾਰ ਦਸ ਮਿੰਟ ਦਾ ਫਰਕ ਹੁੰਦਾ। ਜਿਹੜਾ ਘੰਟਾ ਵੀ ਦਾਲ ਉੱਤੇ ਪੈ ਰਿਹਾ ਗਲੇ ਨਾ, ਉਹ ਸਮਝੋ ਸਾਰੀ ਜ਼ਿੰਦਗੀ ਪੈ ਰਿਹਾ, ਉਹ ਨਹੀਂ ਗਲਦਾ ਫਿਰ। ਇਹ ਵਿਗੜ ਚੁੱਕੇ, ਇਹ ਨਹੀਂ ਗੱਲ, ਇਹਨਾਂ ਤੇ ਕੋਈ ਨਹੀਂ ਅਸਰ ਹੋਣਾ ਸਿੱਖੀ ਦਾ। ਜਿਹੜੇ ਸਿੱਖਾਂ ਦੀ ਗੱਲ ਕਰਦੇ ਨੇ ਕੋਕੜੂ ਨੇ, ਸਭ ਉਹ ਤਾਂ ਚੁੱਕ ਕੇ ਬਾਹਰ ਛੱਡਣ ਵਾਲੇ ਸਾਰੇ, ਉਹ ਰਾਜ ਕਰੇਗਾ ਖਾਲਸਾ ਵਾਲੇ ਨੇ, ਜਿਹੜਾ ਤੇ ਤਾਂ ਅਸਰ ਹੋ ਜੂ ਇਹਨਾਂ ਦੇ। ਸਿੱਖੀ ਨਾਲ ਪ੍ਰੇਮ ਕਰਨ ਨਾਲ ਗੁਰੂ ਨਾਲ ਪ੍ਰੇਮ ਵਧੂਗਾ, ਗੁਰੂ ਨਾਲ ਪ੍ਰੇਮ ਵਧੂਗਾ, ਸਾਰਿਆਂ ਨਾਲ ਪ੍ਰੇਮ ਵਧੂਗਾ। ਜੇ ਸਾਰਿਆਂ ਨਾਲ ਪ੍ਰੇਮ ਵਧੂਗਾ, ਜਿਨ ਪ੍ਰੇਮ ਕੀ ਉਹ ਤੇ ਨਹੀਂ, ਇਹ ਮੰਜ਼ਲ ਹੈ ਸਿੱਖੀ ਦੀ, ਇਹ ਰਸਤਾ ਹੈ, ਮਾਰਗ ਹੈ ਸਿੱਖੀ ਦਾ, ਇਹ ਪੰਥ ਹੈ ਸਿੱਖੀ ਦਾ। ਆ ਜਿਹੜਾ ਇਹ ਲਈ ਫਿਰਦੇ ਨੇ ਪੰਥ ਨਹੀਂ ਹੈ, ਇਹ ਸਿੱਖੀ ਤੋਂ ਵਿਰੋਧੀ ਪੰਥ ਹੈ। ਇਹ ਤਾਂ ਪੰਡਤ ਦਾ ਬੀਜ ਬੀਜਿਆ ਹੋਇਆ ਇਹਨਾਂ ਦੇ ਵਿੱਚ, ਇਹ ਬੀਜ ਬੀਜਿਆ ਬੰਦੇ ਬਹਾਦਰ ਦਾ, ਉਸ ਵੇਲੇ ਦਾ ਬੀਜ ਬੀਜਿਆ ਹੋਇਆ। ਆ ਜਿਹੜੇ ਬੰਦੇ ਬਹਾਦਰ ਨੇ ਭਰਤੀ ਕੀਤੇ ਸੀ ਨਾ ਸਨਾਤਨੀ ਸਿੱਖ, ਉਹਨਾਂ ਦਾ ਬੀਜ ਹੈ। ਸਨਾਤਨੀ ਸਿੱਖਾਂ ਚ ਸਿੱਖਾਂ ਬਾਰੇ ਈਰਖਾ ਸੀ ਪਹਿਲਾਂ, ਜਿਹੜੇ ਅਸਲੀ ਸਿੱਖ ਦੇ ਗੁਰੂ ਘਰ ਦੇ ਉਹਨਾਂ ਬਾਰੇ ਈਰਖਾ ਸੀ, ਗੁਰੂ ਘਰ ਬਾਰੇ ਈਰਖਾ ਸੀ, ਸਿੱਖਾਂ ਬਾਰੇ ਤਾਂ ਇਹਨਾਂ ਈਰਖਾ ਹੈ ਨਹੀਂ, ਪਰ ਸਿੱਖੀ ਦੀ ਪਛਾਣ ਵੀ ਹੈ ਨਹੀਂ, ਈਰਖਾ ਹੈਗੀ ਹੈ, ਸਿੱਖੀ ਬਾਰੇ ਈਰਖਾ ਹੈਗੀ ਹੈ, ਸਿੱਖੀ ਵਾਲੀ ਈਰਖਾ ਨਹੀਂ ਗਈ ਇਹਨਾਂ ਦੀ। ਸਿੱਖੀ ਦਾ ਪਤਾ ਲੱਗੇ ਤੇ ਵੀ ਨਹੀਂ ਮੰਨਣਾ ਇਹਨਾਂ ਨੇ, ਇਸ ਵੇਲੇ ਈਰਖਾ ਸਿੱਖੀ ਬਾਰੇ, ਪਤਾ ਲੱਗੇ ਤੇ ਵੀ ਨਹੀਂ ਇਹਨਾਂ ਨੇ ਮੰਨਣਾ, ਸਿੱਖੀ ਦੇ ਨਾਲ ਈਰਖਾ ਨੂੰ, ਈਰਖਾ ਸਿੱਖੀ ਨਾਲ ਵੀ ਉਹਨਾਂ ਦੀ, ਉਹ ਨਹੀਂ ਮੰਨਣਗੇ। ਇਸ ਮਨ ਕੋ ਨਹੀਂ ਆਵਣ ਜਾਣਾ, ਇਸ ਮਨ ਕੋ ਨਹੀਂ ਆਵਣ ਜਾਣਾ,
ਜਿਹੜਾ ਆਵੜ ਜਾਣਾ ਵੀ ਕਿਹਾ ਨਾ ਗੁਰਬਾਣੀ ਚ, ਆਵੜ ਜਾਣਾ ਕਿੱਥੇ ਨੀ ਮਨ ਕੋ, ਕਿੱਥੇ ਜਾਣਾ ਇਹਨੇ, ਕਿੱਥੋਂ ਆਇਆ ਹੈ। ਆਹ ਜਿਹੜਾ ਹੈ ਨਾ ਭਗ ਸਾਗਰ, ਇਹਦੇ ਵਿੱਚ ਰਹਿੰਦਾ, ਬਾਹਰ ਜਾ ਨਹੀਂ ਸਕਦਾ। ਫਿਰ ਇੱਕ ਜੇਲ ਹੈ, ਥੋੜੀ ਜਿਹੀ ਖੁੱਲੀ ਹੁੰਦੀ ਹੈ ਜੇਲ, ਉਹਦੇ ਚ ਆਦਮੀ ਤੁਰਿਆ ਫਿਰਦਾ। ਸ਼ਹਿਰ ਹੈ, ਵੱਡਾ ਵੀ ਹੋ ਸਕਦਾ ਸ਼ਹਿਰ, ਦਿੱਲੀ ਸ਼ਹਿਰ ਹੁਣ ਕਿੱਡਾ ਵੱਡਾ। ਦਿੱਲੀ ਤੋਂ ਜੇ ਬਾਹਰ ਜਾਊ ਤਾਂ ਹੀ ਕਹੂਗਾ ਮੈਂ ਕਿਤੇ ਚੱਲੇ ਹਾਂ। ਦਿੱਲੀ ਦਾ ਲੋਕ ਲੈ ਉਹ, ਇਸ ਕਰਕੇ ਭਾਪ ਸਾਧਨ ਚ ਲੋਕ ਲੈ ਨੇ, ਸਰੀਰ ਛੱਡਦਾ ਦੂਆ ਸਰੀਰ ਧਾਰਨ ਕਰ ਰਿਹਾ, ਲੋਕ ਲੈ ਨੇ ਕਿਤੇ ਨੀ ਗਏ ਹੋਏ। ਦੋਵੇਂ ਤਾਂ ਲੋਕ ਨੇ, ਦੋਵੇਂ ਤਾਂ ਸ਼ਹਿਰ ਨੇ, ਇੱਕ ਬੇਗੁੰਪਰਾ ਸ਼ਹਿਰ ਹੈ, ਇੱਕ ਭਾਪ ਸਾਗਰ ਹੈ। ਜਾਊਗਾ ਤਾਂ ਹੀ ਆਪਣਾ ਸ਼ਹਿਰ ਹੱਦ ਛੱਡ ਕੇ ਬਾਹਰ ਜਾਊਗਾ, ਇਹ ਕਿਤੇ ਨੀ ਆਉਂਦਾ ਜਾਂਦਾ ਲੋਕ ਲੈ ਇਹ। ਹਾਂ ਦ੍ਰਿਸ਼ਟ ਅੰਦ੍ਰਿਸ਼ਟ ਹੁੰਦਾ, ਆਪਣੇ ਜਾਣਾ ਸੱਚ ਹੁੰਦਾ ਕੀ ਹੈ। ਦੇਖੋ ਇੱਥੇ ਹੀ ਕਹਿਤਾ ਕਬੀਰ ਨੇ ਆਪਣੇ ਜਾਣ ਹੈ ਨੀ, ਪਰ ਆਪਣੇ ਜਾਣ ਬਣਿਆ ਵੀ ਹੋਇਆ ਗੁਰਬਾਣੀ ਜਗ੍ਹਾ ਜਗ੍ਹਾ। ਆਪਣੇ ਜਾਣ ਦੀ ਵਿਆਖਿਆ ਵੀ ਕਰਤੀ ਪੰਜਵੇਂ ਪਾਤਸ਼ਾਹ ਨੇ, ਕਹਿੰਦੇ ਬਾਈ ਜੀ ਨੂੰ ਅਸੀਂ ਆਪਣੇ ਜਾਣ ਕਹਿੰਦੇ ਹਾਂ ਨਾ, ਉਹ ਭਲੇਖੇ ਜਣਾ ਪਏ, ਉਹ ਕਿਤੇ ਆਉਂਦਾ ਜਾਂਦਾ ਨੀ ਹੈ। ਆਵਣ ਜਾਣ ਦ੍ਰਿਸ਼ਟ ਅੰਦ੍ਰਿਸ਼ਟ, ਇਹਦਾ ਦ੍ਰਿਸ਼ਟਮਾਨ ਹੈ ਸਰੀਰ ਵਿੱਚ, ਸਰੀਰ ਛੱਡ ਦੇਣਾ ਇਹਨੂੰ ਜਾਣ ਕਹਿੰਦੇ ਹਾਂ ਅਸੀਂ। ਐਵੇਂ ਨਾ ਮੰਨ ਲਓ ਪਤਾ ਨੀ ਕਿੱਥੇ ਚਲੇ ਗਿਆ, ਹੋਰ ਕਿਸੇ ਦੇਸ਼ ਚ ਫੜ ਕੇ ਲੈ ਗਏ ਇਹਨੂੰ ਗ੍ਰਿਫਤਾਰ ਕਰਕੇ, ਵੀ ਫਿਰ ਉੱਥੋਂ ਆਉਣ ਰਹੇ ਨੇ। ਆਵਣ ਜਾਣ ਦ੍ਰਿਸ਼ਟ ਅੰਦ੍ਰਿਸ਼ਟ ਆਗਿਆਕਾਰੀ ਧਾਰੀ ਸਭ ਸੱਚ, ਇਹ ਹੁਕਮ ਹੈ, ਆਗਿਆਕਾਰੀ ਹੈ ਸ੍ਰਿਸ਼ਟੀ ਸਾਰੀ। ਹੁਕਮ ਦੇ ਨਾਲ ਸਰੀਰ ਚ ਪਾ ਦਿੰਦੇ ਨੇ, ਉਹਨਾਂ ਚਿਰ ਸਾਨੂੰ ਪਤਾ ਲੱਗਦਾ ਵੀ ਹਾਂ ਇਹ ਚ ਹੈਗਾ ਆਤਮਾ ਹੈਗੀ, ਉਹਦਾ ਨਾਂ ਕੁਛ ਰੱਖ ਲਈਏ ਆਪਾਂ, ਲਾਉਂਦਾ ਉਹਦਾ ਰੌਲਾ ਨਹੀਂ ਹੈ। ਨਾਂ ਵੱਖਰੇ ਸਰੀਰ ਕਰਕੇ ਰੱਖ ਲੈਂਦੇ, ਉਹ ਦ੍ਰਿਸ਼ਟਮਾਨ ਹੁੰਦਾ, ਪਤਾ ਲੱਗਦਾ ਵੀ ਹਾਂ ਇਹ ਚ ਹੈਗਾ, ਜਿਉਂਦਾ ਇਹ। ਜਦ ਨਹੀਂ ਰਹਿੰਦਾ ਅੰਦ੍ਰਿਸ਼ਟ ਹੋ ਜਾਂਦਾ, ਫਿਰ ਸਾਨੂੰ ਨੀ ਪਤਾ ਕਿੱਥੇ ਚਲੇ ਜਾਂਦਾ। ਅਸੀਂ ਕਹਿੰਦੇ ਵੀ ਗਿਆ ਉਹ, ਮੇਰੇ ਸਰੀਰ ਚੋਂ ਗੈਰ ਹਾਜ਼ਰ ਹੈ, ਗਏ ਦਾ ਮਤਲਬ ਹੈ ਘਰੋਂ ਬਾਹਰ ਹੈ ਸਿਰਫ। ਆਪਾਂ ਕਹਿੰਦੇ ਹੈ ਤਾਂ ਵੀ ਇੱਥੇ ਹੋਵੇ ਕਿਤੇ ਆਲੇ ਦੁਆਲੇ, ਘਰ ਨਹੀਂ ਹੈਗਾ ਵੀ ਦੁਕਾਨ ਚ ਨਹੀਂ। ਉਹ ਕਹਿੰਦਾ ਕਿੱਥੇ ਗਿਆ, ਕਹਿੰਦਾ ਇੱਥੇ ਹੋਣੇ ਆਲੇ ਦੁਆਲੇ, ਕਿਤੇ ਦੁਕਾਨ ਚ ਨਹੀਂ ਹੈ। ਜਿਹੜੀ ਹੱਟ ਚਲਾਉਂਦਾ ਤਾਂ ਹੱਟ ਛੱਡਤੀ, ਇੱਥੇ ਹੀ ਆਉਣਾ ਆਲੇ ਦੁਆਲੇ, ਸਾਨੂੰ ਤਾਂ ਦੀਨਾ ਨਹੀਂ ਨਾ, ਅਦ੍ਰਿਸ਼ ਹੈ। ਇਸ ਕਰਕੇ ਆਹ ਗੱਲ ਜਿਹੜੀ ਹੈ ਨਹੀਂ, ਭੁਲੇਖਾ ਬਹੁਤ ਬੜਾ ਪੈ ਜੂ ਇੱਥੇ, ਆਉਣ ਜਾਣ ਨਹੀਂ ਹੈ ਕੋਈ ਵੀ, ਆਉਣ ਜਾਣ ਕਿੱਥੇ, ਦ੍ਰਿਸ਼ਟ ਅੰਦ੍ਰਿਸ਼ਟ ਹੈ। ਸਾਨੂੰ ਹੁਣ ਪਤਾ, ਸਾਡੇ ਵਾਸਤੇ ਤਾਂ ਇੰਨਾ ਕੇ ਹੈ, ਅਸੀਂ ਇਹਨੂੰ ਕਹਿ ਦਿੰਦੇ ਹਾਂ, ਮਰ ਗਿਆ ਵੀ ਕਹਿ ਦਿੰਦੇ ਹਾਂ, ਮਰਦਾ ਕੋਈ ਨਹੀਂ ਹੈ, ਆਉਣ ਜਾਣ ਵਾਲੀ ਹੈ। ਕਿਉਂਕਿ ਮਨ ਆਤਮਾ ਕਰਕੇ ਆਵਣ ਜਾਣ ਹੈ, ਸਰੀਰ ਕਰਕੇ ਅਸੀਂ ਮਰਨ ਜਮਣਾ ਮੰਨਦੇ ਹਾਂ। ਆਉਣਾ ਜਾਣਾ ਆਤਮਾ ਕਰਕੇ ਮੰਨਦੇ ਹਾਂ, ਆਤਮਾ ਹੀ ਆਉਂਦੀ ਹੈ ਨਾ ਸਰੀਰ ਚ, ਪ੍ਰਵੇਸ਼ ਕਰਦੀ ਹੈ ਚਲੀ ਜਾਂਦੀ ਹੈ। ਗਰਭ ਜਾ ਕੇ ਨਿਵਾਸ ਕਰਦੀ ਹੈ, ਨਿਵਾਸ ਕਰਦੀ ਹੈ ਸਰੀਰ, ਚਲੀ ਜਾਂਦੀ ਹੈ। ਹੁਣ ਸਰੀਰ ਦੇ ਗਰਭ ਚ ਹੈ, ਸਰੀਰ ਦੇ ਵਿੱਚ ਹੈ ਨਾ, ਇਹਨੂੰ ਕਹਿ ਦਿੰਦੇ ਅਸੀਂ ਆਉਣਾ ਜਾਣਾ। ਬਹੁਤ ਕੁਛ ਕਹਿ ਕੇ ਫਿਰ ਸਮਝਾ ਵੀ ਦਿੱਤਾ ਵੀ ਇਹਨੂੰ ਪੱਕਾ ਨਾ ਮੰਨ ਲਿਓ, ਇਹਨੂੰ ਆਉਣ ਜਾਣ ਪੱਕਾ ਨਾ ਮੰਨ ਲਿਓ ਕਿਤੇ। ਉਹਨਾਂ ਨੇ ਆਉਣ ਜਾਣ ਪੱਕਾ ਸਾਬਤ ਕਰਤਾ ਹਿੰਦੂਆਂ ਨੇ, ਹੋਰ ਵੀ ਮਤਾਂ ਦੱਸਦੇ ਨੇ ਵੀ ਇੰਨੇ ਕਿਲੋਮੀਟਰ ਹੈ, ਇੰਨੇ ਕਿਲੋਮੀਟਰ ਹੈ, ਉੱਥੇ ਚਲਾ ਜਾਂਦਾ। ਉਹਨਾਂ ਨੇ ਭੁਲੇਖਾ ਕਰਕੇ ਇਹ ਗੱਲ ਬਣਾ ਲਈ ਸਾਡੇ ਇੱਥੇ, ਜਿਹਨਾਂ ਨੇ ਆਤਮ ਦਰਸ਼ਨ ਕਰ ਲਿਆ ਉਹਨਾਂ ਨੇ ਗੱਲ ਦੱਸਤੀ, ਆਉਂਦਾ ਜਾਂਦਾ ਕਿੱਥੇ ਨੀ। ਸਾਨੂੰ ਨਿਧੀ ਦਾ ਅਸੀਂ ਕਹਿੰਦੇ ਪਤਾ ਨੀ ਕਿੱਥੇ ਗਿਆ। ਹਾਂਜੀ, ਜਿਸ ਕਾ ਭਰਮ ਗਿਆ ਤਿੰਨ ਸਾਚ ਪਛਾਣਾ, ਬਸ ਜੀ ਦਾ ਭਰਮ ਚਲਿਆ ਗਿਆ ਨਾ ਆਉਣ ਜਾਣ ਦਾ, ਤਿੰਨ ਸਾਚ ਪਛਾਣਾ, ਉਹਨੇ ਸੱਚ ਪਛਾਣ ਲਿਆ, ਉਹਨੇ ਮਨ ਆਪਣਾ ਮਨ ਸੱਚ ਸਰੂਪ ਹੈ, ਹੋਰ ਕੀ ਪਛਾਣਨਾ। ਉਹਨੇ ਹਕੀਕਤ, ਸੰਸਾਰ ਦੀ ਹਕੀਕਤ ਪਛਾਣ ਲਈ, ਰਾਜਾ ਰਾਮ ਕੀ ਕਹਾਣੀ ਬੁੱਝ ਲਈ ਉਹਨੇ, ਅਸਲੀਅਤ ਹੈ ਕੀ। ਅਸਲੀਅਤ ਬਾਰੇ ਲੋਕਾਂ ਦੇ ਵੱਖ ਵੱਖ ਖਿਆਲ ਨੇ, ਰਚਨਾ ਬਾਰੇ ਵੱਖ ਵੱਖ ਰਾਇਆਂ ਨੇ, ਜੰਮਣ ਮਰਨ ਵਾਲੇ ਵੱਖ ਵੱਖ ਰਾਇਆਂ ਨੇ। ਇਸ ਮਨ ਕੋ ਰੂਪ ਰੇਖਿਆ ਕਾਈ, ਇਸ ਮਨ ਦੀ ਕੋਈ ਰੂਪ ਨਹੀਂ ਹੁੰਦਾ ਇਹਦਾ, ਜੇ ਰੂਪ ਨਹੀਂ ਤਾਂ ਕੋਈ ਰੇਖਾ ਵੀ ਨਹੀਂ ਖਿੱਚ ਸਕਦੇ ਅਸੀਂ, ਚਿੱਤਰ ਵੀ ਨਹੀਂ ਖਿੱਚਿਆ ਜਾ ਸਕਦਾ, ਕਿਸੇ ਕਿਸਮ ਦੀ ਇਹਦੀ ਕੋਈ ਸ਼ਕਲ ਨਹੀਂ ਬਣਾ ਸਕਦੇ। ਇਹੀ ਜੋਤ ਹੈ ਜਿਹਦੀ ਕੋਈ ਸ਼ਕਲ ਨਹੀਂ, ਇਹ ਮਨ ਜੋਤ ਸਰੂਪ ਹੈ, ਇਸੇ ਜੋਤ ਦਾ ਦਰਸ਼ਨ ਕਰਨਾ ਹੈ।
ਆਤਮ ਦਰਸ਼ਨ ਨੂੰ ਜੋਤ ਦਾ ਦਰਸ਼ਨ ਕਿਹਾ, ਉਹ ਉਹਨਾਂ ਨੇ ਦੀਵਾ ਬਣਾ ਲਿਆ, ਉਹ ਦੀਵੇ ਦਾ ਦਰਸ਼ਨ ਕਰਦੇ ਨੇ, ਉਹਦਾ ਤਾਂ ਰੂਪ ਰੇਖਿਆ ਦੀਵੇ ਦਾ। ਉਹ ਜਿਹੜੇ ਬ੍ਰਹਮ ਕੁਮਾਰੀਆਂ ਦਿਖਾਉਂਦੇ, ਉਹ ਵੀ ਦੀਂਦਾ ਅੱਖਾਂ ਨੂੰ ਦੀਂਦਾ ਹੁੰਦਾ ਜੋਤ, ਇਹ ਤਾਂ ਅੱਖਾਂ ਨੂੰ ਦੇਖਣ ਵਾਲੀ ਜੋਤ ਹੈ ਨੀ ਹੈ। ਮਨ ਦਿਖਾਓ ਅੱਖਾਂ ਨੂੰ, ਕਿਵੇਂ ਦੀਜੂਗਾ, ਦੀਜੂਗਾ, ਇਹ ਸਮਝਣਾ ਹੀ ਦੇਖਣਾ, ਇਹਨੂੰ ਜਾਣਨਾ ਹੀ ਦੇਖਣਾ, ਜਪਣਾ ਹੀ ਦੇਖਣਾ। ਜਪਣ ਨਾਲੇ ਦਰਸ਼ਨ ਹੈਗਾ। ਇਸ ਮਨ ਕੋ ਰੂਪ ਨਾ ਰੇਖਿਆ ਕਾਈ ਹੁਕਮੇ ਹੋਇਆ, ਜਿਹੜਾ ਰੂਪ ਨਾ ਰੇਖ ਦਾ ਰੰਗ ਕਿਸ ਕਿਹਾ, ਇਸੇ ਮਨ ਦੀ ਕਿਹਾ ਹੋਇਆ। ਇਸ ਮਨ ਦਾ ਜਿਹੜਾ ਮੂਲ ਹੈ ਨਾ, ਉਹਨੂੰ ਪ੍ਰਭ ਕਿਹਾ ਹੋਇਆ। ਰੂਪ ਨਾ ਰੰਗ ਨਾ ਰੇਖ ਕੁਛ ਤ੍ਰਿਗੁਣ ਤੇ ਪ੍ਰਭ, ਇਹ ਮਨ ਤਿੰਨਾਂ ਗੁਣਾਂ ਚ, ਉਹ ਤਿੰਨਾਂ ਗੁਣਾਂ ਤੇ ਹੁੰਦਾ ਨਾ ਭਿੰਨ, ਤ੍ਰਿਗੁਣ ਤੇ ਪ੍ਰਭ ਭਿੰਨ। ਕਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਬੁੱਝੀ ਦਾ ਕੌਣ ਹੈ? ਆ ਬੁੱਝਿਆ ਜਿਹਦੇ ਨਾਮੇ ਨੇ ਬੁੱਝੇ। ਇਹ ਗੱਲ ਬੁੱਝਣ ਵਾਲੀ ਹੈ, ਸਮਝਣ ਵਾਲੀ ਵੀ ਹੈ ਨੀ। ਆਪਣੇ ਆਪ ਨੂੰ ਬੁੱਝਣਾ, ਆਪਣੇ ਆਪ ਨੂੰ ਦੇਖਿਆ ਨਹੀਂ ਜਾ ਸਕਦਾ। ਜੇ ਸਾਡੇ ਕੋਲ ਸ਼ੀਸ਼ਾ ਨਾ ਹੋਵੇ, ਜੇ ਪਾਣੀ ਨਾ ਹੁੰਦਾ ਜਿਹਦੇ ਵਿੱਚ ਅਸੀਂ ਦੇਖ ਲੈਂਦੇ ਆਪਣਾ ਮੂੰਹ ਚਿਹਰਾ, ਤਾਂ ਕੋਈ ਆਦਮੀ ਆਪਣੀ ਅੱਖ ਨਹੀਂ ਦੇਖ ਸਕਦਾ। ਕਿਸੇ ਆਦਮੀ ਨੂੰ ਆਪਣੀ ਅੱਖ ਦਾ ਨਹੀਂ ਪਤਾ ਲੱਗ ਸਕਦਾ, ਸ਼ੀਸ਼ੇ ਚੋਂ ਪਤਾ ਲੱਗ ਜਾਂਦਾ, ਜਾਂ ਪਾਣੀ ਕੱਢੇ ਚੋਂ ਪਤਾ ਲੱਗੂ ਨਾ। ਆਪਣਾ ਮੂੰਹ ਕਿਵੇਂ ਦੇਖ ਲੈਂਦਾ ਕੋਈ, ਆਤਮਾ ਨੂੰ ਕਿਵੇਂ ਦੇਖ ਲੂਗਾ ਕੋਈ? ਇਹ ਤਾਂ ਆਪਣਾ ਮੂੰਹ ਦੇਖਣ ਵਾਲੀ ਗੱਲ ਹੋਗੀ ਨਾ, ਬਸ ਇਹ ਸਮਝਿਆ ਹੀ ਜਾ ਸਕਦਾ ਇਹਨੂੰ। ਸ਼ੀਸ਼ੇ ਚੋਂ ਵੀ ਅੱਖ ਫਿਰ ਵੀ ਨਹੀਂ ਦੇਖੀ, ਉਹਦਾ ਅੱਖ ਦੇਖ ਕੇ ਸਮਝਿਆ। ਡਾਇਰੈਕਟ ਅਸੀਂ ਅੱਖ ਫਿਰ ਵੀ ਨਹੀਂ ਦੇਖੀ ਹੈ, ਇਨਡਾਇਰੈਕਟ ਦੇਖੀਏ ਸ਼ੀਸ਼ੇ ਚੋਂ। ਇਵੇਂ ਇਹਨੂੰ ਇਨਡਾਇਰੈਕਟ ਦੇਖਣਾ, ਦੇਖਣਾ ਦੂਏ ਚਾਹ ਸਮਝਣਾ ਆਪਣਾ। ਘੱਟ ਘੱਟ ਮੈਂ ਹਰ ਜੂ ਬਸ ਹੈ ਕਹਿ ਦਿੱਤਾ, ਸਾਰਿਆਂ ਦੇ ਵਿੱਚ ਆ ਜਾਂ ਪ੍ਰਮਾਣ ਵੀ ਆ ਜਾਂ ਬਹੁਤ ਵੱਧ ਜੈਸੇ ਬਾਸ ਬਸਤ ਹੈ, ਫੁੱਲ ਚ ਖੁਸ਼ਬੂ ਹੈਗੀ, ਦਿਖਾਓ ਕਿੱਥੇ? ਸਭ ਨੱਕ ਕਹਿੰਦੇ ਖੁਸ਼ਬੂ ਹੈ, ਅੱਖਾਂ ਨੀ ਦੱਸਦੀਆਂ ਖੁਸ਼ਬੂ, ਅੱਖਾਂ ਨੂੰ ਕੋਈ ਪਤਾ ਨੀ ਖੁਸ਼ਬੂ ਹੈਗੀ, ਹੱਥ ਲਾ ਕੇ ਨਹੀਂ ਪਤਾ ਲੱਗਦਾ ਖੁਸ਼ਬੂ ਹੈ ਨਹੀਂ ਹੈ, ਕੰਨ ਨੀ ਦੱਸਦੇ ਖੁਸ਼ਬੂ ਹੈ, ਜੀਭ ਨੀ ਦੱਸਦੀ ਖੁਸ਼ਬੂ ਹੈ, ਲੇਕਿਨ ਨੱਕ ਦੱਸਦਾ ਖੁਸ਼ਬੂ ਹੈ। ਨੱਕ ਦੱਸਦਾ ਨਾ, ਗੁਰ ਦੱਸਦਾ, ਆਪਣਾ ਗੁਰ ਪੁੱਛ ਕੇ, ਇਹ ਤਾਂ ਗਿਆਨ ਨਾਲ ਪਤਾ ਲੱਗਣਾ। ਹੁਕਮੇ ਹੋਇਆ ਹੁਕਮ ਬੂਝ ਸੁਣਾਈ, ਹੁਕਮੇ ਹੋਇਆ, ਵੈਸੇ ਹੁਕਮ ਤੋਂ ਹੀ ਪੈਦਾ ਹੋਇਆ ਮਨ, ਹੁਕਮ ਤੋਂ ਪੈਦਾ ਹੁੰਦਾ। ਬਈ ਜਿੰਨਾ ਚਿਰ ਵਾਸਤੇ ਹੁਕਮ ਹੈ ਨਾ, ਵੀ ਇੰਨਾ ਚਿਰ ਵਾਸਤੇ ਭਾਈ ਤੇਰਾ ਮਨ ਬਾਹਰ ਜਾਊਗਾ, ਸਰੀਰ ਮਾਇਆ ਨਾਲ ਜੁੜੂਗਾ, ਤੂੰ ਗਿਆਨ ਹਾਸਲ ਕਰ ਲੈ, ਇਹ ਮਨ ਦਾ ਕਮੀ ਦੂਰ ਕਰ ਲੈ, ਮਨਾ ਲੈ ਇਹਨੂੰ। ਮਨ ਦੇ ਵਿੱਚ ਜਿਹੜੇ ਉਗਣ ਨੇ, ਮਨ ਦੇ ਵਿੱਚ ਹੰਕਾਰ, ਮਨ ਦੇ ਵਿੱਚ ਜਿਹੜੇ ਸਾਰੇ ਉਗਣ, ਇਹਨੂੰ ਸਾਫ਼ ਕਰ ਲੈ ਮਨ ਨੂੰ। ਪਰ ਉਹਨਾਂ ਚਿਰ ਵਾਸਤੇ ਜਿਹੜਾ ਬ੍ਰਹਮ ਹੈ, ਆਪਣੇ ਮਨ ਨੂੰ ਮਾਇਆ ਨਾਲ ਜੋੜ ਕੇ ਗਿਆਨ ਹਾਸਲ ਕਰ ਸਕਦਾ, ਸੱਚਖੰਡ ਵਾਲੇ ਸ਼ਬਦ ਨਾਲ ਡਾਇਰੈਕਟ ਜੋੜ ਸਕਦਾ, ਹੁਕਮ ਨੂੰ ਬੁੱਝ ਸਕਦਾ, ਹੁਕਮ ਦੀਆਂ ਸ਼ਕਤੀਆਂ ਨੂੰ ਸਮਝ ਸਕਦਾ ਅੱਖਾਂ ਨਾਲ। ਜਦ ਬਾਹਰ ਅੱਖਾਂ ਨਾਲ ਏਡਾ ਬੜਾ ਸਮਝਦਾ ਨਾ ਸਭ ਕੁਛ, ਫਿਰ ਆਪਣਾ ਹੰਕਾਰ ਥੱਲੇ ਹੁੰਦਾ, ਤੂੰ ਇਸ ਹੁਕਮ ਨਾਲ ਪੰਗਾ ਲੈ ਲਿਆ। ਜਿਹੜੇ ਹੁਕਮ ਨਾਲ ਸ੍ਰਿਸ਼ਟੀ ਪੈਦਾ ਹੋਈ ਹੈ, ਜਿਹੜੇ ਹੁਕਮ ਨਾਲ ਤੂੰ ਵੀ ਪੈਦਾ ਹੋਇਆ, ਜਿਹੜੇ ਹੁਕਮ ਨੂੰ ਬੁੱਝੇ ਤੇ ਬਿਨਾਂ ਸੁਖ ਹੋ ਹੀ ਨਹੀਂ ਸਕਦਾ, ਉਸ ਹੁਕਮ ਦਾ ਤਾਂ ਵਿਰੋਧ ਕੀਤਾ, ਸੱਚਖੰਡ ਤਾਲੇ ਤੇ ਸੱਟਿਆ ਤੈਨੂੰ, ਕਿੱਡੀ ਬੜੀ ਗਲਤੀ ਕੀਤੀ, ਕਿੱਡਾ ਬੜਾ ਬਲੰਡਰ ਕੀਤਾ। ਇਸ ਹੁਕਮ ਦਾ ਵਿਰੋਧ ਕਰਨ ਦਾ ਬਜਾਏ ਇੱਥੇ ਜਨਮ ਹੋਣਾ, ਪਾਲਣਾ ਨਹੀਂ ਚੰਗਾ ਲੱਗਿਆ, ਮੈਂ ਇੱਥੇ ਆ ਗਿਆ। ਆਪਣਾ ਪਾਲਣਾ ਮਿੱਠਾ ਲੱਗਦਾ ਹੈ, ਸਭ ਨੂੰ ਲੱਗਦਾ, ਹੁਣ ਆਪਣੇ ਪਾਣੀ ਚੱਲਦੇ। ਪਰਮੇਸ਼ਰ ਦਾ ਪਾਲਣਾ ਹੁਣ ਵੀ ਨਹੀਂ ਚੰਗਾ ਲੱਗਦਾ,
ਸਹੀ ਗੱਲ ਸਮਝਾ ਰਹੀ ਹੈ, ਨੁਕਤਾ ਆਹੀ ਹੈ ਸਮਝਾਉਣ ਦਾ ਗੁਰਬਾਣੀ ਦਾ। ਉਹ ਐਡਾ ਬੜਾ ਨਾਲੇ ਸਮਝਦੇ ਹੋ ਪਰਮੇਸ਼ਰ ਨੂੰ, ਉਹਦਾ ਭਾਣਾ ਫਿਰ ਨਹੀਂ ਚੰਗਾ ਲੱਗਦਾ ਤੁਹਾਨੂੰ। ਆਹ ਕਾਰਨ ਹੈ ਤੁਹਾਡਾ ਉਹਦੇ ਭਿੰਨ ਰਹਿਣ ਦਾ, ਵੱਖਰਾ ਰਹਿਣ ਦਾ, ਹੋਰ ਕੋਈ ਕਾਰਨ ਨਹੀਂ। ਆਪਣੇ ਅਕਲ ਨੂੰ ਉਹਦੇ ਨਾਲ ਵੀ ਬੜੀ ਸਮਝਦੇ, ਆਪਣਾ ਭਾਣਾ ਉਹਦੇ ਭਾਣੇ ਨੂੰ ਚੰਗਾ ਲੱਗਦਾ, ਉਸ ਭਾਣੇ ਤੇ ਸ਼ੰਕਾ ਹੈ। ਜੇ ਸ਼ੰਕਾ ਹੈ ਫਿਰ ਉਹਨੂੰ ਦਿਆਲੂ ਕਿਰਪਾਲੂਗਾ ਤੇ ਕਹਿੰਦੇ ਹੋ ਬਈ, ਦਿਆਲੂ ਕਿਰਪਾਲੂਗਾ ਤੇ ਕਹਿੰਦੇ ਹੋ, ਤੁਹਾਨੂੰ ਤਾਂ ਸ਼ੰਕਾ ਹੈ ਉਹਦੇ ਤੇ। ਸਾਰੇ ਗੁਣ ਗਾਇਨ ਕਰਦੇ ਹੋ, ਅੰਦਰ ਸ਼ੰਕਾ ਰੱਖੀ ਬੈਠੇ ਹੋ, ਇਹ ਸਾਰੇ ਸ਼ੰਕਾ ਹੀ ਬਾਣੀ ਪੜ੍ਹ ਰਹੇ ਹੋ। ਅਸੀਂ ਗੁਰਬਾਣੀ ਵੀ ਪੜ੍ਹ ਰਹੇ ਹਾਂ, ਗੁਣਗਾਇਨ ਵੀ ਕਰ ਰਹੇ ਹਾਂ, ਉਹਦੇ ਤੇ ਬਾਣੀ ਸ਼ੰਕਾ ਵੀ ਕਰ ਰਹੇ ਹਾਂ, ਇਹਦਾ ਗੁਣ ਗਾਇਨ। ਜਿੱਦਣ ਸ਼ੰਕਾ ਮਿਟ ਗਈ ਉਹਦਾ ਪਾਣਾ ਮਿੱਠਾ ਲੱਗੂਗਾ, ਆਪਣਾ ਪਾਣਾ ਛੁੱਟ ਜੂਗਾ। ਇਸ ਕਰਕੇ ਗੁਰਬਾਣੀ ਤੇ ਸ਼ੰਕਾ ਕਰਨ ਨੂੰ ਮਨਾ ਕੀਤਾ ਹੈ, ਇਹਨੂੰ ਸੱਤ ਸੱਤ ਕਰਕੇ ਮੈਨੂੰ ਗੁਰਸਿੱਖੋ ਕਿਹਾ ਹੋਇਆ। ਸੱਤ ਸੱਤ ਕਰਕੇ ਸ਼ੰਕਾ ਨਹੀਂ ਮੰਨਣ ਦਿੰਦੀ, ਸ਼ੰਕਾ ਸੱਤ ਸੱਤ ਕਰਕੇ ਨਹੀਂ ਮੰਨਣ ਦਿੰਦੀ। ਰੋਟੀ ਕਿਵੇਂ ਮਿਲੂਗੀ, ਪਿੱਛੇ ਰਹਿ ਜਾਂਗੇ, ਸੰਸਾਰ ਦੇ ਵਿੱਚ ਚੱਲਦੇ ਨੇ ਨਾ, ਦੁਨੀਆ ਭੱਤ ਚੱਲਦੇ ਨਾ, ਚੱਲਾਂ ਦੁਨੀਆ ਭੱਤ, ਦੁਨੀਆ ਭੱਤ ਚੱਲ ਕੇ ਦੁਨੀਆ ਚ ਰਹਿ ਜਾਂਦੇ, ਦੁਨੀਆ ਨਾਲ ਪੁੱਠਾ ਚੱਲ ਕੇ ਆਪਣੇ ਘਰ ਚਲੇ ਜਾਵਾਂਗੇ। ਇਹ ਤਾਂ ਜਾਂਦੇ ਨੇ ਭੱਜੇ ਦੂਰ ਨੂੰ ਜਾ ਰਹੇ ਨੇ ਸੰਸਾਰੀ ਲੋਕ, ਆਪਣੇ ਘਰ ਤੇ ਭੱਜੇ ਜਾ ਰਹੇ ਨੇ ਦੂਰ ਨੂੰ। ਉਹਨੂੰ ਪੁੱਛਿਆ ਵੀ ਤੁਹਾਡੇ ਘਰ ਪਹੁੰਚਾਉਣ ਆ ਗਿਆ, ਜੇ ਸ਼ਹਿਰ ਚ ਪਹੁੰਚਾਉਣ ਆ ਗਿਆ ਤਾਂ ਛੱਡ ਕੇ ਭੇਜਦੇ ਨੇ, ਇੱਥੇ ਸੰਸਾਰ ਦਾ ਭਜਾਲ ਆ ਜਾਂ ਸੱਚਖੰਡ ਦਾ ਆਉਂਦਾ ਹੀ ਨਹੀਂ ਭਜਾਲ, ਇਹ ਤਾਂ ਐ ਸੱਚਖੰਡ ਨੂੰ ਛੱਡ ਕੇ ਭਜਣੇ ਜੇ ਭਜਾਲ ਆਇਆ ਹੁੰਦਾ ਉੱਥੇ। ਨਾਲੇ ਕਹਿੰਦੇ ਨੇ ਆਹ ਸਾਗਰ ਦੁੱਖਾਂ ਦਾ ਘਰ ਹੈ, ਸੰਸਾਰ ਦੁੱਖਾਂ ਦਾ ਘਰ ਹੈ, ਸੰਸਾਰ ਦੇ ਵਿੱਚ ਨੂੰ ਦੁੱਖਾਂ ਦੇ ਵਿੱਚ ਨੂੰ ਭੇਜੇ ਜਾਂਦੇ ਹੋ ਤੁਸੀਂ, ਸੁੱਤੇ ਪਏ ਹੋ। ਜੋ ਕਹਿੰਦੇ ਨੇ ਪੁੱਠਾ ਕੰਮ ਹੈ, ਜਿਹਨੂੰ ਪੁੱਠਾ ਮੰਨਦੇ ਨੇ ਕੰਮ ਉਹੀ ਕਰਦੇ ਨੇ, ਜਿਹੜੇ ਕੰਮ ਨੂੰ ਸੰਸਾਰ ਮੰਨਦਾ ਨਾ ਵੀ ਪੁੱਠਾ ਕਰਦਾ, ਕਰਦਾ ਉਹੀ ਹੈ, ਦੱਸੋ ਕੌਣ ਨੀ ਕਰਦਾ। ਆਖਰ ਸਾਰੀਆਂ ਮੱਤਾਂ ਮੁੜ ਕੜਕੇ ਉੱਥੇ ਹੀ ਲੱਗ ਜਾਂਦੀਆਂ ਨੇ, ਕੰਮ ਉਹੀ ਕਰਦੀਆਂ ਨੇ, ਕਹੀ ਬੁਲਾ ਜਾਂਦੀਆਂ ਨੇ, ਮੂੰਹ ਤੋਂ ਕੁਛ ਹੋਰ ਕਹੀ ਜਾਂਦੀਆਂ ਨੇ, ਮਨ ਵਿੱਚ ਕੁਛ ਹੋਰ ਹੈ। ਜਿਨ ਮਨ ਹੋਰ ਮੁੱਖ ਹੋਰ ਸੇ ਕਾਢੇ ਕੱਚਾ, ਅਹੀ ਕੱਚਾ ਸਾਰਿਆਂ ਚ ਪੱਕ ਕਾਹਦਾ, ਜਾਂ ਜੋ ਸੁਣ ਲਿਆ ਮੰਨ ਲਿਆ ਉਹੀ ਕਰਦਾ। ਹਾਂ, ਹੁਕਮੇ ਹੋਇਆ ਹੁਕਮ ਬੁੱਝ ਸੁਣਾਈ, ਹੁਕਮ ਤੋਂ ਹੀ ਪੈਦਾ ਹੋਇਆ ਹੈ, ਹੁਕਮ ਨੂੰ ਬੁੱਝ ਕੇ ਸਮਝ ਕੇ ਹੀ ਹੁਕਮ ਚ ਸਮਾ ਜਾਂਦਾ। ਬਸ ਹੁਕਮ ਦੇ ਬਿਨਾਂ ਕਿਤੇ ਨਹੀਂ ਸਮਾ ਸਕਦਾ ਮਨ, ਮਨ ਚਿੱਤ ਵਿੱਚ ਸਮਾ ਕੇ, ਜ਼ਰੂਰੀ ਨਹੀਂ ਹੈਗਾ ਵੀ ਚਿੱਤ ਚਿੱਤ ਤਾਂ ਸਮਾਉਂਦਾ ਹੀ ਰਹਿੰਦਾ ਹੈ, ਮਨ ਚਿੱਤ ਚ ਤਾਂ ਬੇਕਾਬੂ ਹੁੰਦਾ, ਸਾਡਾ ਮਨ ਕਈ ਵਾਰ ਬੇਕਾਬੂ ਹੁੰਦਾ, ਕੀ ਤਾਂ ਹੁੰਦਾ ਬੇਕਾਬੂ, ਜਿਹੜਾ ਕਹਿੰਦਾ ਮੇਰਾ ਮਨ ਹੈ ਉਹੀ ਚਿੱਤ ਹੈ, ਚਿੱਤ ਦੇ ਮਨ ਕਾਬੂ ਚ ਨਹੀਂ ਹੈ, ਕਾਬੂ ਚ ਨਹੀਂ, ਚਿੱਤ ਨਾਲ ਚਿੱਤ ਤਾਂ ਉਹੀ ਚਿੱਤ ਨਾਲ ਤਾਂ ਇਹਦਾ ਸਰੀਕਾ ਹੀ ਹੈ, ਉਹਦੇ ਨਾਲ ਤਾਂ 5000 ਸਾਲ ਦਾ ਲੜਦਾ ਹੀ ਹੈ, ਉਹਦੀ ਤਾਂ ਮੰਨਦਾ ਹੀ ਨਹੀਂ, ਅੰਤਰਾਤਮਾ ਦੀ ਆਵਾਜ਼ ਨੂੰ ਮੰਨਦਾ ਕਿਤੇ, ਅੰਤਰਾਤਮਾ ਦੀ ਆਵਾਜ਼ ਦਾ ਨਾਮ ਚਿੱਤ ਹੈ, ਉਹਦੇ ਬੇਕਾਬੂ ਹੈ ਇਹ। ਅਸੀਂ ਕਹਿੰਦੇ ਹਾਂ ਵੀ ਆਹ ਗੁਰਬਾਣੀ ਦੀ ਗੱਲ ਮੰਨ ਲਈ, ਮਨ ਮੰਨਦਾ ਨਹੀਂ ਮੰਨਦਾ, ਉਹਦੇ ਬੇਕਾਬੂ ਹੈ, ਜਿੱਦਣ ਹੁਕਮ ਨੂੰ ਬੁੱਝ ਲੈਂਦਾ ਹੈ ਹੁਕਮ ਦੇ ਵਿੱਚ ਸਮਾ ਜਾਂਦਾ, ਹੁਕਮ ਜੇ ਸਮਾ ਸਕਦਾ ਹੁਕਮ ਚ ਸਮਾਇਆ ਹੋਇਆ ਜੇ ਟਿਕਾਣੇ ਰਹਿੰਦਾ ਵਰਨਾ ਨਹੀਂ ਰਹਿੰਦਾ। ਇਸੇ ਕਰਕੇ ਕਹਿੰਦਾ ਸੂਰਦਾਸ ਮਨ ਪ੍ਰਭ ਹੱਥ ਦੀਨੋ, ਕਿਹਦੇ ਹੁਕਮ ਨੂੰ ਦੇਤਾ, ਹੁਕਮ ਨੂੰ ਬੜਾ ਤਾ ਵੀ ਇਹਦੀ ਬਾਂਹ ਫੜ ਲੈ, ਲੀਨੋ ਇਹ ਪਰਲੋਕ, ਮੈਨੂੰ ਪਰਲੋਕ ਮਿਲ ਗਿਆ। ਹੁਕਮ ਦੇ ਬਿਨਾਂ ਕਿਤੇ ਕਾਬੂ ਮਨ ਨਹੀਂ ਆ ਸਕਦਾ, ਜਿੱਦਾਂ ਹੁਕਮ ਦੀ ਗ੍ਰਿਫਤ ਵਿੱਚ ਆ ਗਿਆ ਫਿਰ ਕਹਿੰਦਾ ਤੋੜੀ ਨਾਲ ਟੁੱਟੇ ਤੋੜੀ ਨਾਲ ਛੁੱਟੇ, ਐਸੀ ਵਾਧੋ ਖਿੰਚ ਤਣ ਉੱਤੋਂ ਉਹ ਰਾਸ ਆਉਂਦਾ ਹੁਕਮ ਚ ਇਹਨੂੰ ਜਿਹੜਾ ਕਿਤੋਂ ਅਜ ਸਿੰਘ ਆਇਆ ਹੀ ਨਹੀਂ। ਫਿਰ ਉਹ ਜੋਕ ਹੈ, ਜਿਵੇਂ ਜੋਕ ਲੱਗ ਜਾਂਦੀ ਹੈ ਕਿਤੇ ਉਹਨੂੰ ਆ ਜੇ ਰਸ, ਛੱਡਦੀ ਨਹੀਂ ਨਾ ਜੋਕ,
ਐਂ ਜੋਕ ਮੋਹ ਚ ਮੜ ਜਾਂਦਾ। ਲੋਭੀ ਹੈ ਨਾ, ਰਸ ਹੈ ਨਾ, ਰਸ ਚਾਹੀਦਾ ਇਹਨੂੰ। ਜਿਹੜਾ ਨਾਮ ਦਾ ਰਸ ਜਦੋਂ ਆ ਜਾਂਦਾ ਹੁਕਮ ਚੋਂ, ਫਿਰ ਨਹੀਂ ਛੱਡਦਾ ਹੁਕਮ। ਫਿਰ ਉਹ ਅਵਸਥਾ ਜਿਹੜੀ ਹੈ ਨਾ, ਇਹ ਚਾਹੁੰਦਾ ਸਭ ਤੋਂ ਵੱਡਾ ਹੋਣ ਦੀ, ਇਹ ਚਾਹੁੰਦਾ ਮੈਂ ਸਭ ਤੋਂ ਵੱਡਾ ਹੋ ਜਾਂ। ਅਸਲ 'ਚ ਹੁਕਮ ਨੂੰ ਬੁੱਝ ਕੇ ਸਭ ਤੋਂ ਵੱਡਾ ਹੁੰਦਾ। ਤਾਂ ਹੀ ਕਿਹਾ ਨਾ, ਪੰਡਿਤ ਸੂਰ ਛਤਰਪਤੀ ਰਾਜਾ ਭਗਤ ਬਰਾਬਰ ਔਰ ਨਾ ਕੋਈ। ਉਹ ਅਵਸਥਾ ਹੀ ਪ੍ਰਾਪਤ ਹੋ ਜਾਂਦੀ ਹੈ ਜਿਹੜੀ ਇਹ ਚਾਹੁੰਦਾ। ਸੰਸਾਰ 'ਚ ਨਹੀਂ ਉਹ ਅਵਸਥਾ ਪ੍ਰਾਪਤ ਹੁੰਦੀ, ਦੌੜ ਸੰਸਾਰ ਦੀ ਵੱਡਾ ਹੋਣ ਦੀ ਹੋਈ ਹੈ। ਅਸਲ 'ਚ ਵੱਡਾ ਇੱਧਰ ਹੋਇਆ ਜਾ ਸਕਦਾ, ਸੰਸਾਰ 'ਚ ਵੱਡਾ ਹੋਇਆ ਨਹੀਂ ਜਾ ਸਕਦਾ। ਜੇ ਵੱਡਾ ਵੀ ਹੋ ਜਾਊਗਾ ਕੈਦਨ ਰਹੂਗਾ। ਇਸ ਕਰਕੇ ਦਸਮ ਪਾਤਸ਼ਾਹ ਨੇ ਵੱਡੇ ਵੱਡੇ ਰਾਜਿਆਂ ਦਾ ਨਾਂ ਲਿਆ ਅਕਾਲ ਉਸਤਤ ਦੇ ਵਿੱਚ। ਭੂਮ ਹੀ ਤੇ ਹੋ ਕੇ ਸਭ ਭੂਮੇ, ਜਿਹੜੇ ਬੜੇ ਬੜੇ ਰਾਜੇ ਤੇ ਨਾ, ਦਲੀਪ ਰਾਜੇ ਵਰਗੇ, ਮਨਧਾਤਾ ਵਰਗੇ, ਉਹ ਕਹਿੰਦੇ ਭੂਮ ਹੀ ਤੇ ਹੋਇਆ ਕਿ ਸਭ ਭੂਮ, ਉਹ ਤਾਂ ਜ਼ਮੀਨ 'ਚੋਂ ਪੈਦਾ ਹੋ ਕੇ ਜ਼ਮੀਨ 'ਚ ਇੱਥੇ ਹੀ ਰਹਿ ਗਏ ਵਿੱਚ ਹੀ। ਉਹ ਨਕਸ਼ਾ ਦਿਖਾ ਲਿਆ ਆ ਜਿਹੜਾ ਸੰਸਾਰੀ ਵਡਿਆਈ ਦਾ। ਇਹ ਤਾਂ ਇਹ ਵਡਿਆਈ ਤਾਂ ਸਿਰਫ ਸਰੀਰ ਨਾਲ ਹੈ। ਜਿੰਨਾ ਚਿਰ ਸਾਡਾ ਸਰੀਰ ਹੈ ਉਨਾ ਚਿਰ ਸਾਨੂੰ ਵਡਿਆਈ ਮਹਿਸੂਸ ਹੁੰਦੀ ਹੈ। ਸਰੀਰ ਖਤਮ ਹੋ ਗਿਆ, ਵਡਿਆਈ ਕਿਹਦੀ ਹੈ? ਨਾ ਅਪਜਸ ਨਾ ਜਸ, ਦੋਹਾਂ ਦਾ ਕੋਈ ਅਸਰ ਨਹੀਂ ਸਾਡੇ ਤੇ। ਜਿੰਨਾ ਚਿਰ ਜੀਵਨ ਹੈ ਉਨਾ ਚਿਰ ਜਸ ਅਪਜਸ ਹੈ। ਜੀਵਨ ਦੇ ਬਾਅਦ ਸਾਡੇ ਤੇ ਕਾਹਦਾ ਅਪਜਸ ਜਸ ਦਾ ਅਸਰ ਹੈ? ਆ ਜਿਹੜਾ ਸੰਸਾਰ ਦਾ ਵਡਿਆਈ ਹੈ, ਉਸ ਤੋਂ ਤਾਂ ਨਿੰਦਾ ਦਾ ਅਸਰ ਸਿਰਫ ਜਿੰਨਾ ਚਿਰ ਜੀਵਨ ਉਹਨਾਂ ਚਿਰ, ਜੀਵਨ ਦੇ ਬਾਅਦ ਕਾਹਦਾ ਉਹਦੇ 'ਤੇ ਅਸਰ? ਉਹਨਾਂ ਚਿਰ ਨਸ਼ਾ ਦਾ, ਉਹ ਨਿੰਦਾ ਦਾ ਡਰ ਉਹਨਾਂ ਚਿਰ ਹੈ, ਉਸਤਤ ਦਾ ਨਸ਼ਾ ਉਹਨਾਂ ਚਿਰ ਹੈ। ਹੋਰ ਦੱਸੋ ਇਹਦਾ ਕੀ ਹੈ? ਉਹ ਇਹੋ ਜਿਹਾ ਹੀ ਨਸ਼ਾ ਜਿਵੇਂ ਕਿਸੇ ਕੋਲ ਜਾਇਦਾਦ ਹੈ, ਪੈਸਾ ਹੈ, ਉਹਦਾ ਨਸ਼ਾ, ਰਾਜ ਦਾ ਨਸ਼ਾ, ਇਹ ਜਿਹਾ ਹੀ ਉਸਤਤ ਦਾ ਨਸ਼ਾ। ਉਹਦੀ ਰਾਜ ਦੀ ਔਰ ਮਾਇਆ ਦੀ ਭੈ ਵੀ ਨਾਲ ਵੀ ਚਲੀ ਨਾ ਜਾਵੇ। ਉਹ ਤਾਂ ਦੋਵੇਂ ਇਕੱਠੇ ਹੀ ਰਹਿੰਦੇ ਨੇ, ਡਰ ਔਰ ਭੈ, ਡਰ ਔਰ ਖੁਸ਼ੀ ਦੋਵੇਂ ਇਕੱਠੇ ਹੀ ਰਹਿੰਦੇ ਨੇ। ਉਹ ਤਾਂ ਇਕੱਠੇ ਹੀ ਰਹਿੰਦੇ ਨੇ ਦੋਵੇਂ। ਜੇ ਜ਼ਿਆਦਾ ਅਮੀਰ ਆ ਉਹਨੂੰ ਡਰ ਵੀ ਹੈ, ਚਿੰਤਾ ਵੀ ਉਹਨੇ ਅਮੀਰ ਚੱਲੀ ਨਾ ਜਾਵੇ। ਹਾਂਜੀ, ਇਸ ਮਨ ਕਾ ਕੋਈ ਜਾਣੇ ਭਇਓ। ਜਿਹੜਾ ਇਸ ਮਨ ਦਾ ਭੇਦ ਜਾਣ ਲਵੇ ਨਾ, ਆਪਣੇ ਮਨ ਦਾ ਭੇਦ ਜਾਣ ਲਵੇ, ਆਪਣੇ ਮਨ ਦਾ ਭੇਦ ਜਾਣਨਾ, ਅਸੀਂ ਪਰਮੇਸ਼ਰ ਨੂੰ ਜਾਣਨ ਦੀ ਗੱਲ ਕਰਦੇ। ਆਪਣੇ ਮਨ ਦਾ ਭੇਦ ਪਤਾ ਨਹੀਂ ਤੇ ਗੱਲਾਂ ਕਰਦੇ ਨੇ ਪਰਮੇਸ਼ਰ ਨੂੰ ਜਾਣਨ ਦੀਆਂ, ਗੱਲਾਂ ਕਰਦੇ ਨੇ ਪਰਮਾਤਮਾ ਨੂੰ ਪਾਉਣ ਦੀਆਂ। ਸਾਰੇ ਮੂਰਖ ਨੇ ਜਿਹੜੇ ਇਹ ਗੱਲਾਂ ਕਰਨ ਵਾਲੇ ਧਰਮ ਨੇ, ਸਾਰੇ ਮੂਰਖ ਨੇ। ਗੁਰਬਾਣੀ ਕਹਿੰਦੀ ਆਪਣੇ ਮਨ ਦਾ ਭੇਦ ਜਾਣ ਲਓ, ਬਣਾਉਣਾ ਤਾਂ ਮਨ ਨੂੰ ਹੈ ਇੱਥੋਂ ਲਿਜਾਣ ਨੂੰ। ਜੇ ਪਰਮੇਸ਼ਰ ਮਨਾ ਸਕਦਾ ਹੁੰਦਾ ਤਾਂ ਉੱਥੋਂ ਕਿਉਂ ਆਉਂਦਾ ਹੈ? ਉੱਥੇ ਹੀ ਮਨਾ ਲੈਂਦਾ, ਉੱਥੇ ਹੀ ਰੱਖ ਲੈਂਦਾ ਇਹਨੂੰ। ਇਹਨੂੰ ਨਹੀਂ ਕੋਈ ਮਨਾ ਸਕਦਾ, ਇਹਨੂੰ ਸਮਝਾਇਆ ਜਾ ਸਕਦਾ ਮਨ ਦਾ ਤਾਂ ਆਪਣੀ ਮਰਜ਼ੀ ਨਾਲ ਹੈ। ਸਮਝਾਇਆ ਜਾ ਸਕਦਾ, ਸਭ ਕੁਝ ਦਿਖਾਇਆ ਜਾ ਸਕਦਾ, ਪ੍ਰੇਰਿਆ ਜਾ ਸਕਦਾ, ਮੰਨੇ ਨਾ ਮੰਨੇ ਦੀ ਮਰਜ਼ੀ ਆਪਣੀ, ਮਨਾਇਆ ਨਹੀਂ ਜਾ ਸਕਦਾ। ਇਹ ਮਨ ਲੀਨ ਭਏ ਸੁਖ ਦਿਓ। ਇਹ ਜਦੋਂ ਮਨ ਲੀਨ ਹੋ ਜਾਂਦਾ ਨਾ, ਕਿਹਦੇ ਵਿੱਚ ਲੀਨ ਹੁੰਦਾ? ਇਹ ਮਨ ਸ਼ਬਦ ਵਿੱਚ ਲੀਨ ਹੁੰਦਾ, ਹੋਰ ਕਿਤੇ ਨਹੀਂ ਲੀਨ ਹੁੰਦਾ। ਸ਼ਬਦ ਦਾ ਰੂਪ ਧਾਰਨ ਕਰ ਜਾਂਦਾ। ਜਦ ਲੀਨ ਹੋ ਜਾਂਦਾ ਨਾ, ਫਿਰ ਇਹਦਾ ਕੀ ਨਾਂ ਹੈ? ਇਸੇ ਦਾ ਨਾਂ ਸੁਖਦੇਵ ਹੈ। ਉਹ ਜਿਹੜਾ ਸੁਖਦੇਵ ਹੈ ਨਾ, ਉਹ ਸੁਖਦੇਵ ਨਾਂ ਐਂ ਰੱਖਿਆ ਸੀ। ਸੁਖਦੇਵ ਸੁਖਦੇਵ ਪਰਾਸਰ ਬਿਆਸ ਚਿਠਾਨੇ, ਉਹ ਸੁਖਦੇਵ ਤਾਂ ਹੈ। ਪਰਾਸਰ ਉਹ ਹੈ ਜਿਹੜਾ ਸਪਰਸ਼ ਕੀਤਾ ਹੋਇਆ, ਜਿਹੜਾ ਜੁੜਿਆ ਹੋਇਆ, ਜਿਹੜਾ ਜੁੜਿਆ ਹੋਇਆ ਹੈ ਉਹ ਜੋਗੀ ਵੀ ਹੈ, ਪਰਾਸਰ ਵੀ ਹੈ। ਪਰਾਸਰ ਸਪਰਸ਼ ਕੀਤਾ ਹੋਇਆ, ਜਿਹਦਾ ਪਰਸਿਆ ਹੋਇਆ, ਦਰਸ਼ਨ ਪਰਸੀਏ ਗੁਰੂ ਕੇ ਹੈ ਨਾ, ਜਨਮ ਮਰਨ ਦੁੱਖ ਜਾਏ। ਜਿਹੜਾ ਜੁੜਿਆ ਹੋਇਆ ਨਾਲ ਪਰਾਸਰ ਹੈ, ਉਹ ਜਨਮ ਮਰਨ ਦੁੱਖ ਉਹਨੂੰ ਹੈ ਨਹੀਂ। ਇਹ ਗੁਣਵਾਚਕ ਨਾਂ ਨੇ ਸਾਰੇ ਹੀ ਰੱਖੇ ਹੋਏ, ਕੋਈ ਵੀ ਪਰਾਸਰ ਹੋ ਸਕਦਾ।
ਕੋਈ ਵੀ ਸੁਖਦੇਵ ਹੋ ਸਕਦਾ, ਕੋਈ ਵੀ ਰਾਮਦਾਸ ਹੋ ਸਕਦਾ, ਜਾਂ ਰਾਮਦਾਸ ਸਰੋਵਰ ਨਹਾਤੇ ਗਏ ਹੈ ਤਾਂ ਹੀ ਤਾਂ ਅਰਥ ਉਟਾਲੇ ਇਹਨਾਂ ਨੇ, ਜਿਹੜਾ ਰਾਮ ਕਾ ਦਾਸ ਹੈ ਰਾਮਦਾਸ ਹੈ, ਜਿਹੜਾ ਆਪਣੀ ਅੰਤਰ ਆਤਮਾ ਦਾ ਦਾਸ ਹੈ ਰਾਮਦਾਸ ਹੈ, ਜਿਹੜਾ ਗੁਰਕੇ ਪਾਣੀ ਚੱਲਦਾ ਉਹ ਰਾਮਦਾਸ ਹੈ, ਜਿਸਕੇ ਹਿਰਦੇ ਪਾਰ ਬ੍ਰਹਮ ਕਾ ਨਿਵਾਸ ਤਿਸਕਾ ਨਾਮ ਸਤ ਰਾਮਦਾਸ, ਡੈਫੀਨੇਸ਼ਨ ਦੇਤੀ ਰਾਮਦਾਸ ਦੀ, ਉਹ ਰਾਮਦਾਸ ਰਾਮਦਾਸ ਨਹੀਂ ਰਹਿ ਗਿਆ, ਐਵੇਂ ਕਬੀਰ ਦੀ ਡੈਫੀਨੇਸ਼ਨ, ਤੇਰਾ ਨਾਂ ਕਬੀਰ, ਇਹ ਸਭ ਕੁਛ ਬਦਲ ਦਿੱਤਾ ਸੀ ਡੈਫੀਨੇਸ਼ਨਾਂ ਦੇ ਕੇ, ਲੇਕਿਨ ਵਿਦਵਾਨ ਤਾਂ ਉਲਟੀ ਖੋਪੜੀ ਵਾਲੇ ਹੁੰਦੇ ਨੇ, ਇਹਨਾਂ ਨੇ ਰਾਮਦਾਸ ਹੋ ਹੀ ਰੱਖਿਆ ਹੋਇਆ, ਰਾਮਦਾਸ ਦਾ ਸਰੋਵਰ, ਰਾਮਦਾਸ ਦਾ ਹਾਲਾਂਕਿ ਸਰੋਵਰ ਹੈ ਨਹੀਂ, ਰਾਮਦਾਸ ਨੇ ਨਹੀਂ ਸਰੋਵਰ ਬਣਾਇਆ ਹੈ, ਸਰੋਵਰ ਤਾਂ ਪੰਜ ਪਾਤਸ਼ਾਹ ਦੇ ਟਾਈਮ ਬਣੇ, ਰਾਮਦਾਸ ਦੇ ਟਾਈਮ ਸਰੋਵਰ ਨਹੀਂ ਬਣਿਆ, ਸਿਰਫ ਸ਼ੁਰੂ ਹੋਇਆ ਸੀ, ਬਣਿਆ ਨਹੀਂ ਹੈ, ਨਿਯਮ ਨਹੀਂ ਰੱਖੀ ਗਈ ਹੈ, ਕਿਉਂਕਿ ਬਦਲਣਾ ਸੀ ਨਾ ਉਹਨਾਂ ਨੇ, ਇਹ ਪੰਕਤੀ ਨੂੰ ਸਰੋਵਰ ਨਾਲ ਜੋੜ ਕੇ ਅਰਥਾਂ ਦੇ ਅਨਰਥ ਕਰਨੇ ਸੀ, ਇਹਨਾਂ ਨੂੰ ਫਿਰ ਸਰੋਵਰ ਬਾਹਰ ਬਣਾ ਕੇ ਫਿਰ ਤੀਰਥ ਬਾਹਰ ਬਣਾ ਦੇਣੇ ਸੀ, ਸਾਦਾ ਨੇ ਗੱਲ ਮੰਨ ਲਈ ਸੀ ਪੰਡਿਤ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੇ ਸਾਡੇ ਤੀਰਥ ਖੰਡਨ ਕੀਤੇ ਨੇ ਇਹਨਾਂ ਦੇ ਤੀਰਥ ਬਾਹਰ ਬਣਾ ਕੇ ਇਹਨਾਂ ਦੀ ਫੱਟੀ ਪੋਚ ਦੇਣੀ ਹੈ, ਪੋਚਤੀ ਉਹਨਾਂ ਗੁਰਬਾਣੀ ਦੀ ਫੱਟੀ ਉਹ ਪੋਚਤੀ ਸਾਰੀ, ਉਹ ਰਾਮਦਾਸ ਨਾਲ ਜੋੜਿਆ, ਰਾਮਦਾਸ ਸਰੋਵਰ ਨਹਾਤੇ ਉਤਰੇ ਪਾਤ ਪਾਤੇ ਅੰਮ੍ਰਿਤਸਰ ਨਾਲ ਜੋੜਿਆ, ਤੀਰਥ ਬਣਾ ਦਿੱਤਾ, ਹੁਣ ਮੂੰਹ ਕਹਿਣ ਜੋਗੇ ਨਹੀਂ ਰਹੇ, 200-250 ਸਾਲ ਤਾਂ ਇਹਨਾਂ ਨੇ ਕਿਹਾ ਨਹੀਂ ਬੋਲੇ ਨਹੀਂ, ਹੁਣ ਬੋਲਣ ਲੱਗੇ ਨੇ ਜਿਹੜੇ ਪਤਾ ਲੱਗਿਆ ਨਾ, ਸਿਆਣੇ ਬੰਦੇ ਨੇ ਜਿਹੜੇ ਸੂਝਵਾਨ ਨੇ ਪੜ੍ਹਦੇ ਨੇ ਸਮਝਦੇ ਨੇ ਉਹ ਬੋਲਣ ਲੱਗੇ ਨੇ, ਉਹ ਕੀ ਕਰ ਰਹੇ ਹੋ ਤੁਸੀਂ, ਇਹ ਕੀ ਕਰਦੇ ਹੋ, ਇਹਦਾ ਬਾਹਮਣ ਦੀ ਤੋਤਾ ਪੜ੍ਹਾ ਤਾ, ਇਹਦਾ ਤੋਤਾ ਬਾਹਮਣ ਨੇ ਪੜ੍ਹਾ ਤਾ, ਉਹ ਬੋਲੀ ਮਤ ਬੋਲੋ, ਹੁਣ ਇਹ ਤਾਂ ਤੋਤੇ ਨੇ ਜਿਹੜੇ ਪ੍ਰਚਾਰਕ ਨੇ ਤੋਤੇ ਨੇ ਪੰਡਿਤ ਦੇ ਪੜ੍ਹਾਏ ਹੋਏ, ਵੀਰਨੀ ਵਾਲੇ ਤੋਤੇ ਹੀ ਨੇ ਪੰਡਿਤ ਦੇ ਪੜ੍ਹਾਏ ਬੋਲਦੇ ਨੇ ਸਾਰੇ, ਉਹ ਜਿਹੜੇ ਪੰਡਿਤ ਨਾਲ ਤੁਸੀਂ ਨਫ਼ਰਤ ਕਰਦੇ ਹੋ ਉਹਦਾ ਹੀ ਟੀਕਾ ਕੀਤਾ ਹੋਇਆ, ਉਹ ਹਿਸਾਬ ਟੀਕਾ ਤੁਹਾਨੂੰ ਦੇ ਦਿੱਤਾ ਕਰਕੇ ਪੜ੍ਹਾਇਆ ਕਿਹਦਾ ਹੋਇਆ ਤੋਤਾ, ਸਿਰਫ ਗਲਤ ਇਹ ਹੈ, ਬੋਲੀ ਤਾਂ ਉਹੀ ਬੋਲੂ ਜਿਹੜਾ ਪੜ੍ਹਾਇਆ, ਬੋਲੀ ਉਹ ਬੋਲਦੇ ਹੋ ਜਿਹੜੀ ਇਹਦੇ ਚ ਦੱਸੀ ਹੋਈ ਹੈ, ਪੰਡਿਤ ਨੇ ਦੱਸਤੀ, ਪੰਡਿਤ ਵਾਲੀ ਬੋਲੀ ਬੋਲਦੇ ਨੇ, ਕਹਿੰਦੇ ਅਸੀਂ ਸਿੱਖ, ਸਿੱਖੀ ਦਾ ਪ੍ਰਚਾਰ ਨਹੀਂ ਹੈ, ਸਿੱਖੀ ਦਾ ਜਿਹੜਾ ਪ੍ਰਚਾਰ ਉਹਨਾਂ ਨੇ ਬਦਲਿਆ ਸੀ ਨਾ, ਰਾਹ ਆਪਣਾ ਵਿੱਚ ਥੋੜ੍ਹਾ ਜਿਹਾ ਇਹ ਰੱਖ ਲਿਆ, ਥੋੜ੍ਹਾ ਜਿਹਾ ਆਪਣਾ ਬਣਾ ਲਿਆ, ਉਹ ਹੈ ਸਾਡਾ ਤਾਂ ਨਾਮ ਮਾਤਰ ਆ ਉਹਨਾਂ ਵਾਲਾ ਹੀ ਆ, ਨਾਲੇ ਜਦੋਂ ਦੁੱਧ 'ਚ ਪਾਣੀ ਪਾ ਦਈਏ ਜਾਂ ਥੋੜ੍ਹਾ ਹੀ ਪਾ ਦਈਏ ਫਿਰ ਪਿਓਰ ਨਹੀਂ ਰਹਿੰਦਾ ਹੁੰਦਾ, ਖੋਟ ਪੈ ਗਈ ਸੋਨੇ 'ਚ ਥੋੜ੍ਹੀ ਪੈ ਗਈ, ਜਾਂ ਜ਼ਿਆਦਾ ਪੈ ਗਈ ਖੋਟਾ ਤਾਂ ਹੋਏ ਗਿਆ, ਇਹ ਮਨ ਲੀਨ ਭਏ ਸੁਖਦੇਵ, ਜਦ ਮਨ ਲੀਨ ਹੋ ਜਾਂਦਾ ਫਿਰ ਸੁਖਦੇਵ ਹੈ, ਸੁਖਦੇਵ ਕਾਹਤੇ, ਫਿਰ ਬੁੱਧੀ ਨੂੰ ਸੁਖ ਦਿੰਦਾ ਹੈ ਦੁੱਖ ਨਹੀਂ ਦਿੰਦਾ, ਫਿਰ ਅਕਲ ਨੂੰ ਦੁੱਖ ਨਹੀਂ ਦਿੰਦਾ ਹੈ, ਜਿੰਨਾ ਜਾਂ ਲੀਨ ਨਹੀਂ ਹੁੰਦਾ ਦੁੱਖ ਬੜਾ ਦਿੰਦਾ ਹੈ, ਇਹ ਦੁੱਖਦੇਵ ਹੈ ਮਨ, ਸੁਖਦੇਵ ਕਾਹ ਦਿੰਦਾ ਲੀਨ ਦੇ ਕੇ, ਨਹੀਂ ਦੁੱਖਦੇਵ ਹੈ ਸਾਰਾ, ਸਾਰੇ ਦੁੱਖ ਮਨ ਚੋਂ ਪੈਦਾ ਹੁੰਦੇ ਨੇ, ਮਨ ਦੀ ਹਰ ਇੱਛਾ ਦੁੱਖ ਰੂਪ ਹੈ, ਮਨ ਚੋਂ ਹੋਰ ਕੁਛ ਪੈਦਾ ਹੀ ਨਹੀਂ ਹੁੰਦਾ ਸਵੈ ਇੱਛਾ ਤੇ, ਇੱਛਾ ਪੈਦਾ ਹੁੰਦੀ ਹੈ ਦੁੱਖ, ਜਾਂ ਐਂ ਕਹਿ ਲਓ ਮਨ ਚੋਂ ਸਾਰੇ ਦੁੱਖੇ ਪੈਦਾ ਹੁੰਦੇ ਨੇ, ਇਸ ਕਰਕੇ ਤਾਂ ਇਹਨੂੰ ਦੁੱਖ ਦਿਓ ਹੈ, ਜਾਂ ਦੁੱਖ ਪੈਦਾ ਨਹੀਂ ਨਾ ਹੁੰਦੇ ਸੁੱਖ ਤਾਂ ਨਹੀਂ ਦਿੰਦਾ, ਇਹ ਸੁੱਖ ਨਹੀਂ ਦਿੰਦਾ ਹੈ, ਇਹ ਸੁੱਖ ਦੇ ਮੂਹਰੇ ਡਿੱਕਾ ਹੀ ਨਾ ਬੜੇ, ਇੰਨਾ ਹੀ ਬਹੁਤ ਹੈ, ਗੁਰਕੇ ਭਾਣੇ ਨਹੀਂ ਚੱਲਣ ਦਿੰਦਾ ਇਹ ਮਨ, ਪਰ ਜਦ ਭਾਣੇ 'ਚ ਆਪ ਲੀਨ ਹੋ ਜਾਂਦਾ ਫਿਰ ਭਾਣੇ 'ਚੋਂ ਸੁੱਖ ਮਿਲਦਾ ਇਹਨੂੰ, ਮਨ ਨਹੀਂ ਸੁੱਖ ਦੇ ਸਕਦਾ ਹੈ, ਭਾਣੇ ਵਿੱਚ ਸੁੱਖ ਪਾਉਂਦਾ, ਹਾਂ ਭਾਣੇ ਵਿੱਚ ਸੁੱਖ ਪੈ ਜਾਂਦਾ, ਸੁੱਖ ਤਾਂ ਮਿਲਣਾ ਭਾਣੇ 'ਚੋਂ, ਉੱਥੇ ਮਨ ਜਾਣ ਨਹੀਂ ਦਿੰਦਾ ਉੱਧਰ ਨੂੰ, ਤਾਂ ਦੁੱਖ ਦੇ ਉਹ ਹੈ, ਜਦ ਆਪ ਚਲਿਆ ਜਾਂਦਾ ਭਾਣੇ 'ਚ ਫਿਰ ਸੁੱਖ ਇਹ ਨਹੀਂ ਦੇ ਰਿਹਾ, ਸੁੱਖ ਤਾਂ ਭਾਣੇ 'ਚੋਂ ਹੀ ਮਿਲ ਰਹੇ ਨੇ, ਦੁੱਖ ਦੇ ਉਹ ਨਹੀਂ ਰਿਹਾ, ਤਾਂ ਇਹਨੂੰ ਸੁੱਖ ਦਿਓ ਕਹਿੰਦੇ ਨੇ।
ਦੁੱਖ ਦਿਓ ਨਹੀਂ ਰਿਹਾ। ਜੀਉ ਏਕ ਔਰ ਸਗਲ ਸਰੀਰਾ, ਜੀਉ ਏਕ ਔਰ ਸਗਲ ਸਰੀਰਾ, ਇੱਕੋ ਜੀ ਸੀ 84 ਲੱਖ ਜੂਨ ਚ। ਸਗਲ ਸਰੀਰ ਦਾ ਮਤਲਬ ਹੈ 84 ਲੱਖ ਜੂਨ ਚ, ਇਹ ਜੀ 84 ਲੱਖ ਜੂਨ ਭੁਗਤ ਕੇ ਆਇਆ। 84 ਲੱਖ ਜੂਨ ਦੇ ਸਰੀਰ ਨੀ ਭੁਗਤੇ ਨੇ, ਜੀਉ ਏਕ ਔਰ ਸਗਲ ਸਰੀਰਾ। ਫਿਰ ਸਗਲ ਸਰੀਰ 84 ਲੱਖ ਸਰੀਰ ਨੀ ਭੁਗਤ ਕੇ ਆਇਆ ਹੈ, ਇਹੀ ਜੀ ਰਿਹਾ ਸਾਰਿਆਂ ਦੇ ਵਿੱਚ, ਇਹੀ ਮੰਨ ਰਿਹਾ ਸਾਰਿਆਂ ਦੇ ਵਿੱਚ। ਇਸ ਕੋ ਰੱਬ ਰਹੇ ਕਬੀਰ, ਇਸ ਮਨ ਕੋ ਰੱਬ ਰਹੇ ਕਬੀਰਾ। ਇਸ ਕਰਕੇ ਜਿਹੜਾ ਕਬੀਰ ਹੈ ਜਿਹੜਾ ਅੰਤਰਾਤਮਾ ਪਰਾਤਮਾ ਜਿਹੜੀ, ਉਹ ਇਸ ਮਨ ਦੇ ਵਿੱਚ ਉਹਦੀ ਛੱਤੀ ਹੈ, ਉਹਦੀ ਰੋਸ਼ਨੀ ਹੈ। ਇਸ ਮਨ ਕੋ ਰੱਬ ਰਹੇ ਕਬੀਰਾ, ਆਹੋ ਉਹੀ ਰਵਿਆ ਹੋਇਆ ਇਹਦੇ ਵਿੱਚ, ਉਹਨੇ ਹੀ ਪੈਦਾ ਕੀਤਾ ਹੋਇਆ, ਉਹਦੀ ਓ ਜੋਤ ਹੈ ਇਹ। ਕਬੀਰ ਵੱਡੇ ਨੂੰ ਕਹਿੰਦੇ ਨੇ ਨਾ, ਉਹ ਜਿਹੜਾ ਅੰਦਰਲਾ ਕਬੀਰ ਹੈ ਨਾ, ਉਹਦੀ ਓ ਜੋਤ ਹੈ ਇਹ। ਇਹ ਆਪਣੇ ਆਪ ਚ ਕੁਛ ਨਹੀਂ ਹੈ, ਮਨ ਉਹਦਾ ਪ੍ਰਤਾਪ ਇਹ ਹੈ, ਇਹ ਪ੍ਰਤਾਪ ਵੀ ਕਹਿ ਸਕਦੇ ਇਹਨੂੰ। ਇਸ ਮਨ ਕੋ ਰੱਬ ਰਹੇ ਕਬੀਰਾ, ਰਵੀ ਹੈ, ਰਵੀ ਦੀ ਧੁੱਪ ਹੁੰਦੀ ਹੈ, ਕਬੀਰਾ ਇਹਦੇ ਵਾਸਤੇ ਰਵ ਹੈ। ਰਵ ਸੂਰਜ ਨੂੰ ਕਹਿੰਦੇ ਨੇ, ਰਵੀ ਹੈ ਦੂਸਰੇ ਦੂਸਰੇ ਨੂੰ ਰੋਸ਼ਨੀ ਦੇਣ ਵਾਲਾ। ਮਨ ਨੂੰ ਰੋਸ਼ਨ ਕੌਣ ਕਰ ਰਿਹਾ? ਅੰਤਰਾਤਮਾ। ਮਨ ਰੂਪੀ ਰੋਸ਼ਨੀ ਕਿੱਥੋਂ ਪੈਦਾ ਹੋ ਰਹੀ ਹੈ? ਗੌੜੀ ਗੁਆਰੀ ਐਨਸ ਏਕ ਨਾਮ ਜੋ ਜਾਗੇ, ਕੇਤਕ ਸਿੱਧ ਭਏ ਲਿਵ ਲਾਗੇ, ਰਹਾਓ ਸਾਧਕ ਸਿੱਧ ਸਗਲ ਮੁਨੀ ਹਾਰੇ, ਏਕ ਨਾਮ ਕਲਪ ਤਰ ਤਾਰੇ, ਜੋ ਜੋ ਹਰ ਹਰੇ ਸੋ ਹੋਏ ਨਾ ਆਨਾ, ਕਹਿ ਕਬੀਰ ਰਾਮ ਨਾਮ ਪਛਾਨਾ, ਜੀਓ ਏਕ ਔਰ ਸਗਲ ਸਰੀਰਾ। ਐਨਸ ਏਕ ਨਾਮ ਜੋ ਜਾਗੇ, ਕੇਤਕ ਸਿੱਧ ਭਏ ਲਿਵ ਲਾਗੇ। ਦੋ ਪ੍ਰਕਾਰ ਦੇ ਸਿੱਧ ਨੇ, ਇੱਕ ਤਾਂ ਸਿੱਧ ਵਾਕਈ ਸਿੱਧ ਨੇ ਜਿਹੜੇ, ਉਹਨਾਂ ਦੀ ਗੱਲ ਹੈ, ਅਹਿਨਸ ਏਕ ਨਾਮ ਜੋ ਜਾਗੇ, ਜਿਹੜੇ ਜਿਨ੍ਹਾਂ ਨੇ ਸਮਝ, ਜਿਹਨਾਂ ਨੂੰ ਸੋਝੀ ਆ ਗਈ, ਜਿਹਨਾਂ ਨੇ ਮਨ ਸਾਧ ਕੇ ਸਿੱਧੀ ਪ੍ਰਾਪਤ ਕਰ ਲਈ, ਤਾਂ ਉਹ ਸਿੱਧ ਨੇ, ਮਨ ਸਾਧੇ ਸਿੱਧ ਹੋਏ। ਮਨ ਸਾਧਣਾ ਕੀ ਹੈ? ਮਨ ਪਾਣੇ ਜਾ ਗਿਆ ਉਹਨਾਂ ਦਾ, ਪਾਣੇ 'ਚ ਨਹੀਂ ਨਾ ਆਉਂਦਾ ਮਨ, ਆਪਣੀ ਮਰਜ਼ੀ ਕਰਦਾ। ਜਿਹਨੇ ਆਪਣੀ ਮਰਜ਼ੀ ਆਪਣਾ ਪਾਣਾ ਛੱਡ ਕੇ ਗੁਰ ਕੇ ਪਾਣੇ ਆ ਗਿਆ, ਮਨ ਉਹ ਸਾਧਿਆ ਗਿਆ। ਇੱਕ ਤਾਂ ਉਹ ਸਿੱਧ ਹੈ, ਇੱਕੋ ਦੂਏ ਸਿੱਧ ਨੇ, ਕੇਤਕ ਸਿੱਧ ਸਮਾਧੀ ਲਾ ਰਹੇ ਨੇ, ਦੋ ਨੇ, ਦੋਹਾਂ ਸਿੱਧਾਂ ਚੋਂ ਦੋਹਾਂ ਦੀ ਗੱਲ ਕਰ ਰਿਹਾ ਕਵੀ। ਜਿਹੜਾ ਕਹਿੰਦਾ ਮੈਂ ਸਿੱਧ ਕਹਿਣਾ, ਇਹ ਜੇ ਤਾਂ ਮੈਂ ਨਹੀਂ ਦੱਸ ਸਕਦਾ ਕਿੰਨੇ ਸਿੱਧੀ ਨੂੰ ਪ੍ਰਾਪਤ ਕਰਕੇ, ਜਿਹੜੇ ਜਾਗ ਪਏ ਅਸਲ ਦੇ ਵਿੱਚ, ਜਿਹੜਾ ਜਾਗ ਪਿਆ ਉਸ ਸਿੱਧੀ ਨੂੰ ਪ੍ਰਾਪਤ ਕਰਕੇ। ਜਾਗ ਲੈ ਰਹੇ ਬੰਨਾ ਜਾਗ, ਕਿਉਂ ਕਾਬਲ ਸੋਇਆ। ਐਨ ਸੇਕ ਨਾਮ ਜੋ ਜਾਗੇ, ਕਹਿੰਦੇ ਦਿਨ ਰਾਤ ਜਿਹੜੇ ਇੱਕ ਨਾਮ ਨਾਲ ਜੁੜੇ ਰਹਿੰਦੇ ਨੇ। ਨਾਮ ਕੀ ਹੈ? ਨਾਮ ਹੁਕਮ ਹੈ। ਜਿਨ੍ਹਾਂ ਨੇ ਹੁਕਮ ਬੁੱਝ ਲਿਆ ਔਰ ਹੁਕਮ ਨਾਲ ਜੁੜੇ ਰਹਿੰਦੇ ਨੇ, ਦਿਨ ਰਾਤ ਉਹ ਸਿੱਧ ਨੇ, ਸਿੱਧੀ ਪ੍ਰਾਪਤ ਕਰ ਲਈ ਉਹਨਾਂ ਨੇ, ਸੋਝੀ ਪ੍ਰਾਪਤ ਕਰ ਲਈ, ਉਹਨਾਂ ਨੂੰ ਹੁਕਮ ਦਾ ਪਤਾ ਲੱਗ ਗਿਆ, ਹੁਕਮ ਦੀ ਸਮਝ ਆ ਗਈ। ਕੇਤਕ ਸਿੱਧ ਭਏ ਲਿਵ ਲਾਗੇ, ਕਿੰਨਿਆਂ ਦੀ ਲਿਵ ਲੱਗੀ ਹੋਈ ਹੈ, ਸਿੱਧ ਹੋਏ ਹੋਏ ਨੇ, ਮੈਂ ਨਹੀਂ ਦੱਸ ਸਕਦਾ ਉਹਨਾਂ ਦੀ ਗਿਣਤੀ, ਕਿੰਨੇ ਕੁ ਹੋ ਚੁੱਕੇ ਨੇ ਹੁਣ ਤੱਕ, ਇਹ ਰਸਤੇ ਕਿੰਨੇ ਕੁ ਪਹੁੰਚ ਚੁੱਕੇ ਨੇ ਸੱਚਖੰਡ, ਉਹਨਾਂ ਦੀ ਮੈਂ ਗਿਣਤੀ ਨਹੀਂ ਦੱਸ ਸਕਦਾ। ਹੋਏ ਦਾ ਮਤਲਬ ਹੋ ਚੁੱਕੇ ਨੇ, ਇਹ ਰਸਤੇ ਇਹ ਗੁਰਮਤਿ ਦੇ ਰਸਤੇ, ਕਿੰਨੇ ਲੋਕ ਸਿੱਧ ਇੱਥੋਂ ਸਿੱਧੀ ਪ੍ਰਾਪਤ ਕਰ ਚੁੱਕੇ ਨੇ, ਇਹਦੀ ਗਿਣਤੀ ਮੈਂ ਨਹੀਂ ਕਰ ਸਕਦਾ। ਕੇਤਕ ਸਿੱਧ ਹੋਏ, ਕਿੰਨੇ ਸਿੱਧ ਹੋ ਚੁੱਕੇ ਨੇ, ਇਹਦੀ ਗਿਣਤੀ ਨਹੀਂ ਕਰ ਸਕਦਾ। ਦੂਏ ਪਾਸੇ ਇੱਕ ਵੀ ਨਹੀਂ ਹੈ ਸਿੱਧ। ਰਹਾਓ ਸਾਧਕ ਸਿੱਧ ਸਗਲ ਮੁਨੀ ਹਾਰੇ, ਆਹ ਦੇਖੋ ਜਿਹੜੇ ਸਾਧਕ ਸਿੱਧ ਨੇ ਦੂਏ ਸਮਾਧੀ ਲਾਉਣ ਵਾਲੇ, ਉਹ ਹਾਰ ਗਏ, ਇੱਕ ਵੀ ਨਹੀਂ ਉਹਨਾਂ 'ਚ ਕਾਮਯਾਬ ਹੋਇਆ, ਹਾਰ ਗਏ ਨਾ। ਸਾਧਕ ਸਿੱਧ ਤੇ ਜਾਂ ਸਗਲ ਮੁਨੀ ਤੇ ਉਹ ਹਾਰ ਗਏ, ਉਹਨਾਂ ਨੂੰ ਸਿੱਧੀ ਪ੍ਰਾਪਤ ਨਹੀਂ ਹੋਈ ਕਿਸੇ ਨੂੰ, ਉਹਨਾਂ ਦੀ ਇਹਦਾ ਮਤ ਹੈ, ਉਹ ਮਤ 'ਚ ਸਿੱਧੀ ਪ੍ਰਾਪਤ ਨਹੀਂ ਹੋ ਸਕਦੀ। ਗੁਰਮਤ ਦੇ ਬਿਨਾਂ ਸਿੱਧੀ ਪ੍ਰਾਪਤ ਨਹੀਂ ਹੋ ਸਕਦੀ। ਨਾ ਤਾਂ ਉਹਨਾਂ ਨੇ ਸਿੱਧ ਰੱਖਿਆ ਸੀ, ਪਰ ਗੁਰਮਤ ਨਹੀਂ ਨਾ ਲਈ, ਗੁਰਮਤ ਦੇ ਵਿੱਚ ਥਰੂ ਹੀ ਸਿੱਧੀ ਪ੍ਰਾਪਤ ਹੋਣੀ ਸੀ। ਸਗਲ ਮੁਨੀ ਹਾਰੇ, ਹਾਰੇ ਹਾਰ ਗਏ ਉਹ,
ਹਰ ਪੱਖ ਤੋਂ ਹਰ ਐਂਗਲ ਤੋਂ ਦੂਜੀਆਂ ਮਤਾਂ ਦੀ ਹਾਰ ਮੰਨੀ ਹੋਈ ਹੈ। ਦੂਜੀਆਂ ਮਤਾਂ ਅਸਫਲ ਨੇ, ਸਫਲਤਾ ਨਹੀਂ ਹੋ ਸਕਦੀ, ਕਾਮਯਾਬ ਨਹੀਂ ਹੋ ਸਕਦੀਆਂ, ਇਹ ਹਰ ਪੱਖ ਤੋਂ ਸਮਝਾਇਆ ਹੈ। ਏਕ ਨਾਮ ਕਲਪ ਤਰ ਤਾਰੇ, ਏਕ ਨਾਮ, ਕੇਵਲ ਇੱਕ ਨਾਮ ਹੈ ਸੰਸਾਰ ਚ, ਇੱਕ ਗਿਆਨ ਹੈ, ਉਹ ਕਾਹਦਾ, ਉਹ ਆਤਮ ਗਿਆਨ ਹੈ। ਏਕ ਨਾਮ ਕੀ ਹੈ ਤੇਰਾ? ਏਕ ਨਾਮ ਤਾਰੇ ਸੰਸਾਰ, ਸੰਸਾਰ ਨੂੰ ਤਾਰਨ ਵਾਲਾ ਕੋਈ ਨਾ। ਏਕੋ ਨਾਮ ਕੀ ਹੈ? ਏਕੋ ਨਾਮ ਹੁਕਮ ਹੈ, ਉਹ ਹੁਕਮ ਹੈ ਤਾਰਨ ਵਾਲਾ, ਹੁਕਮ ਬੂਝ ਪਰਮ ਪਦ ਪਾਈ, ਇਹ ਹੁਕਮ ਹੈ ਤਾਰਨ ਵਾਲਾ ਭਾਈ, ਇਹੀ ਨਾਮ ਹੈ, ਹੁਕਮ ਤੇਰਾ ਇੱਕੋ ਹੀ ਹੈ। ਏਕ ਨਾਮ ਕਲ ਪੱਤਰ ਤਾਰੇ, ਆਹ ਜਿਹੜੀ ਕਲਪਨਾ ਹੈ ਨਾ, ਕਲਪੱਤਰ ਹੁੰਦਾ ਹੈ, ਪੱਤਾ ਹੁੰਦਾ, ਪੱਤਾ, ਪੱਤੇ ਦਰਖਤ ਨੂੰ ਝੜੀ ਜਾਂਦੇ, ਲੱਗੀ ਜਾਂਦੇ, ਲੱਗੀ ਜਾਂਦੇ, ਝੜੀ ਜਾਂਦੇ, ਪੱਤੇ ਨਹੀਂ ਲੱਗਦੇ, ਇਵੇਂ ਸਾਡੀਆਂ ਕਲਪਨਾਵਾਂ ਨੇ, ਲੱਗੀ ਜਾਂਦੇ ਦਰਖਤ ਦੇ ਪੱਤੇ, ਉਹ ਝੜੀ ਜਾਂਦੀਆਂ, ਲੱਗੀ ਜਾਂਦੀਆਂ, ਝੜੀ ਜਾਂਦੀਆਂ ਨੇ, ਇਹ ਦਰਖਤ ਦੇ ਪੱਤੇ ਨੇ, ਇਹ ਪੱਤਿਆਂ ਵਾਂਗੂ ਨੇ, ਛੋਟੇ ਹੁੰਦਾ ਪੱਤਾ ਬੜਾ ਹੋ ਜਾਂਦਾ, ਕਈ ਪੂਰੇ, ਕਈ ਹੋ ਰਹਿ ਜਾਂਦੇ ਨੇ, ਕਈ ਝੜ ਜਾਂਦੇ ਨੇ, ਕੁਛ ਕੋਈ ਕਾਮਯਾਬ ਹੋ ਗਈ ਕਲਪਨਾ, ਕੋਈ ਨਾ ਹੋਈ, ਇਹ ਕਲਪੱਤਰ ਨੇ, ਇਹਨਾਂ ਤੋਂ ਤਾਰ ਦਿੰਦਾ, ਕਲਪੱਤਰਾਂ ਤੋਂ, ਕਲਪਨਾ ਤੋਂ ਕਾਮਯਾਬੀ ਮਿਲ ਜਾਂਦੀ ਹੈ, ਕਲਪਨਾ ਛੁੱਟ ਜਾਂਦੀ ਹੈ। ਇਹ ਕਲਪਨਾ ਜੋ ਅਸਲ 'ਚ ਕੀ ਹੈ ਨਾ, ਦੋ ਤਰ੍ਹਾਂ ਦੇ ਸਿੱਧ ਹੋਏ, ਉਹ ਸਿੱਧ ਕਲਪਨਾ ਜਿੱਤ ਰਹੇ ਨੇ, ਆਪਣੀ ਕਲਪਨਾ ਨੂੰ ਬੰਦ ਕਰ ਰਹੇ ਨੇ, ਉਹਨਾਂ ਦੇ ਕਲਪਨਾ ਬੰਦ ਨਹੀਂ ਹੋ ਰਹੀ, ਇੱਧਰ ਕਲਪਨਾ ਹੁਕਮ ਨੇ ਬੁੱਝਣ ਵਾਲੇ, ਇਹਨਾਂ ਦੀ ਬੰਦ ਹੋ ਗਈ। ਜਿੰਨਾ ਚਿਰ ਸੰਤੋਖ ਨਹੀਂ ਬਣਦਾ, ਕਲਪਨਾ ਨਹੀਂ ਬੰਦ ਹੁੰਦੀ। ਮਨ ਚੁੱਪ ਕਰ ਜਵੇ, ਮਨ ਦੀ ਡਿਮਾਂਡ ਨਾਮ ਤੇ ਬਿਨਾਂ ਕਾਸੇ ਦੀ ਰਹੇ ਨਾ, ਇਹ ਕਲਪੱਤਰ ਤਾਰੀਖ ਹੈ। ਗੁਰਮਤਾ ਦਾ ਮਨ ਸਮਝਾ ਲਿਆ, ਮਨ ਸਮਝਾਵਣ ਕਾਰਨ ਕਛੁਕ ਬੜੀ ਹੈ, ਗਿਆਨ ਗੁਰਮੁਖ ਨੇ ਗਿਆਨ ਨਾਲ ਮਨ ਸਮਝਾਇਆ ਹੈ, ਅਤੇ ਉਹ ਮਨ ਨੂੰ ਸਮਝਾਉਂਦੇ ਨਹੀਂ, ਸਮਝਾਉਂਦੇ ਨਹੀਂ, ਘੂਰ ਕੇ ਚੁੱਪ ਕਰਾਉਂਦੇ ਨੇ, ਘੂਰ ਕੇ ਚੁੱਪ ਕਰਦਾ ਨਹੀਂ, ਸਮਝਾਏ ਤਾਂ ਚੁੱਪ ਕਰ ਜਾਂਦਾ, ਬਸ ਜ਼ਬਰਦਸਤੀ ਤਾਂ ਚੁੱਪ ਕਰਾਉਂਦੇ ਨੇ ਉਹ, ਜਿਵੇਂ ਸਰਕਾਰ ਜ਼ਬਰਦਸਤੀ ਚੁੱਪ ਕਰਾਉਂਦੀ ਹੈ ਨਾ, ਜਿੱਥੇ ਸਰਕਾਰ ਜਨਤਾ ਨੂੰ ਜ਼ਬਰਦਸਤੀ ਚੁੱਪ ਕਰਾਉਂਦੀ ਹੋਵੇ ਨਾ, ਉੱਥੇ ਜੇ ਸ਼ਾਂਤੀ ਵੀ ਹੁੰਦੀ ਹੈ ਨਾ, ਤਾਂ ਕਿਸੇ ਬਹੁਤ ਬੜੇ ਤੂਫਾਨ ਦੀ ਆਸ ਹੁੰਦੀ ਹੈ ਸ਼ਾਂਤੀ 'ਚ, ਬਾਅਦ 'ਚ ਉਹ ਤੂਫਾਨ ਤੋਂ ਪਹਿਲੀ ਸ਼ਾਂਤੀ ਹੁੰਦੀ, ਬਾਅਦ 'ਚ ਤੂਫਾਨ ਆ ਜਾਂਦਾ। ਉਹ ਜੋਗੀਆਂ ਦਾ ਮਨ ਇਸ ਤਰੀਕੇ ਨਾਲ ਹੈ, ਪਿੱਛੋਂ ਤੂਫਾਨ ਆ ਜਾਂਦਾ, ਜਿੰਨਾ ਕੁ ਚਿਰ ਉਹ ਸਮਾਧੀ ਲਾਉਂਦੇ ਲਾਉਂਦੇ ਪਿੱਛੋਂ ਤੂਫਾਨ ਖੜਾ ਹੋ ਜਾਂਦਾ। ਜੇ ਮੂਹਰੇ ਦਾ ਦਰਿਆ ਰੋਕ ਲਿਆ, ਪਿੱਛੇ ਪਾਣੀ ਇਕੱਠਾ ਹੋ ਜਾਂਦਾ, ਜਦ ਫਿਰ ਸਮਾਧੀ ਟੁੱਟਦੀ ਹੈ, ਫਿਰ ਉਹ ਤੂਫਾਨ ਮੂੰਹ ਚੱਲਦਾ ਫਿਰ ਪਾਣੀ। ਤਾਂ ਉਹ ਕਹਿੰਦਾ ਫਰੀਦ ਵੀ ਇਹੋ ਜਿਹਾ ਵੰਨ ਨਾ ਲਾਇਓ ਕਿ ਮਾਰੋ ਮਗਰੋਂ ਤੋੜਨਾ ਪੈ ਜਾਏ, ਇਹੋ ਜਿਹੀ ਸਮਾਧੀ ਨਾ ਲਾਇਓ, ਫਿਰ ਨਹੀਂ ਪਾਣੀ ਇਕੱਠਾ ਕਰੀਦਾ ਹੁੰਦਾ, ਜੇ ਵੰਨ ਤੋੜਨਾ ਹੋਵੇ ਤਾਂ ਜ਼ਿਆਦਾ ਨੁਕਸਾਨ ਕਰੂਗਾ, ਇਕੱਠਾ ਹੋ ਕੇ ਜਾਊਗਾ ਸਮ, ਫਿਰ ਉਹਨਾਂ ਕੇ ਜਾਣ ਦੇਵੇ, ਚੱਲੀ ਜਾਣ ਦੇਵੇ ਫਿਰ ਉਹ। ਜੋਗੀ ਖਤਰਨਾਕ ਖੇਡ ਖੇਡ ਰਹੇ ਨੇ, ਉਹ ਸਮਾਧੀ ਵਾਲੇ ਬੜੀ ਖਤਰਨਾਕ ਖੇਡ ਖੇਡ ਰਹੇ ਨੇ, ਰੋਕ ਰਹੇ ਨੇ। ਜਿਹੜੇ ਲੋਕ ਇਮਾਨਦਾਰ ਨੇ ਡਿਪਰੈਸ਼ਨ ਚਲੇ ਜਾਂਦੇ ਨੇ, ਉਹ ਪਾਗਲ ਹੋ ਜਾਂਦੇ ਨੇ, ਉਹ ਜਿਹਨਾਂ ਨੂੰ ਪਤਾ ਹੈ ਵੀ ਇਹਦੇ ਨਾਲ ਕੁਛ ਨਹੀਂ ਹੋਣਾ, ਉਹ ਬਚ ਜਾਂਦੇ ਨੇ। ਜਿਹੜੇ ਆਦਮੀ ਇਮਾਨਦਾਰ ਹੁੰਦੇ ਨੇ, ਪਤਾ ਨਹੀਂ ਨਾ ਹੁੰਦਾ, ਉਹ ਡਿਪਰੈਸ਼ਨ ਚਲੇ ਜਾਂਦੇ ਨੇ, ਪਾਗਲ ਹੋ ਜਾਂਦੇ ਨੇ ਸਾਰੇ, ਜੋ ਕਿ ਪਾਗਲ ਕਰ ਦਿੰਦੇ ਉਹਨੂੰ। ਬਹੁਤੇ ਲੋਕ ਇਹਨਾਂ ਜਾਉ ਧੂਤ ਕੌਣ ਨੇ, ਪਾਗਲੇ ਹੁੰਦੇ ਨੇ ਉਹ, ਬੁੱਧੀ ਕੰਮ ਕਰਦੇ ਹਟ ਜਾਂਦੀ ਹੈ। ਜਿਵੇਂ ਪੂਰੀ ਸਪੀਡ 'ਤੇ ਗੱਡੀ ਚੱਲੀ ਜਾਵੇ, ਰੇਸ ਪੂਰੀ ਰੱਖੇ ਔਰ ਬ੍ਰੇਕ ਲਾਈ ਜਾਵੇ, ਨੁਕਸਾਨ ਨਹੀਂ ਹੋਊ, ਇੰਜਣ ਨੂੰ ਵੀ ਨੁਕਸਾਨ, ਸਾਰੀ ਬੋਡੀ ਨੂੰ ਵੀ ਨੁਕਸਾਨ ਆ ਉਹਦੇ ਵਿੱਚ। ਬੁੱਧੀ ਨੂੰ ਤੁਸੀਂ ਬੰਦ ਨਹੀਂ ਕਰ ਸਕਦੇ, ਸੋਚ ਨੂੰ ਬੰਦ ਨਹੀਂ ਕਰ ਸਕਦੇ ਤੁਸੀਂ ਬ੍ਰੇਕ ਲਾ ਕੇ, ਧਿਆਨ ਤੁਸੀਂ ਦੂਏ ਧਿਆਨ ਨੂੰ ਰੋਕਿਆ ਨਹੀਂ ਜਾ ਸਕਦਾ ਹੈ, ਧਿਆਨ ਨੂੰ ਡਾਇਵਰਟ ਕੀਤਾ ਜਾ ਸਕਦਾ, ਦਰਿਆ ਨੂੰ ਰੋਕਿਆ ਨਹੀਂ ਜਾ ਸਕਦਾ ਜਿੰਨਾ ਚਿਰ ਉਹਦਾ ਪਾਣੀ ਡਾਇਵਰਟ ਨਾ ਕਰੀਏ ਕਿਸੇ ਪਾਸੇ ਨੂੰ। ਜਾਂ ਭਾਖੜਾ ਡੈਮ ਬਣਾਇਆ ਤਾਂ ਸੁਰਗਾਂ ਪਹਿਲਾਂ ਬਣਾਈਆਂ ਸੀ, ਪਾਣੀ ਸਾਈਡ 'ਤੇ ਸੁਰਗਾਂ 'ਚ ਹੀ ਕੱਢਤਾ, ਤਾਂ ਮੂਹਰੇ ਬੰਨ ਲਾਇਆ ਸੀ, ਪਿੱਛੋਂ ਸੁਰਗਾਂ ਬੰਦ ਕਰਤੀਆਂ। ਐ ਨਹੀਂ ਹੈ ਵੀ ਮੂਹਰੇ ਤੁਸੀਂ ਪਾਣੀ ਵੀ ਆਉਂਦਾ ਰਹੇ, ਮੂਹਰੇ ਡੈਮ ਵੀ ਬਣਾਉਣ ਲੱਗ ਜਾਈਏ, ਕਿਵੇਂ ਕਾਮਯਾਬੀ ਹੋ ਜਾਂਦੀ? ਤੁਹਾਡੇ ਨਾਲ ਤਾਂ ਉਹ ਸਿਆਣੇ ਸੀ ਜੋਗੀਆਂ ਨਾਲ, ਤਾਂ ਅਦੇਲਾ ਬਣਾਇਆ ਖੜਾ ਡੈਮ, ਉਹ ਬੰਦੇ ਵੀ ਸਿਆਣੇ ਸੀ,
ਤੁਸੀਂ ਗਲਤ ਕੰਮ ਕਰ ਰਹੇ ਹੋ। ਏਦਾਂ ਨਹੀਂ ਰੁਕਦਾ ਹੁੰਦਾ, ਗਿਆਨ ਡਾਇਵਰਟ ਕਰੋ, ਇਹਨੂੰ ਗਿਆਨ ਵਾਲੇ ਪਾਸੇ ਲਾਓ, ਇਹਨੂੰ ਗਿਆਨ ਵਾਲੇ ਪਾਸੇ ਲਾਓ, ਧਿਆਨ ਦੂਏ ਪਾਸੇ ਲਾ ਦਿਓ, ਇਹਨੂੰ ਸਿੱਖਿਆ ਦਿਓ, ਸਮਝਾਓ ਵੀ ਤੇਰਾ ਇੱਧਰ ਨੁਕਸਾਨ ਹੈ, ਇੱਧਰ ਤੇਰਾ ਫਾਇਦਾ। ਐਂ ਰੁਕੂਗਾ, ਐਂ ਨਹੀਂ ਰੁਕਦਾ। ਇੱਛਾਵਾਂ ਤੇਰੀਆਂ ਕਾਹਦੀਆਂ ਨੇ, ਮਾਇਆ ਦੀਆਂ ਨੇ। ਕੀ ਕਰੇਗਾ ਜੇ ਮਾਇਆ ਹੋ ਵੀ ਗਈ, ਪੁੱਛ, ਤੇਰੀਆਂ ਇੱਛਾਵਾਂ ਸਾਰੀਆਂ ਪੂਰੀਆਂ ਵੀ ਹੋਈਆਂ, ਫਿਰ ਕੀ ਕਰੇਗਾ ਬਾਈ? ਜੇ ਸਾਰੀ ਦੁਨੀਆਂ ਦਾ ਰਾਜ ਵੀ ਹੋ ਜਾਵੇ ਫਿਰ ਕੀ ਕਰੇਗਾ, ਕੀ ਕਰੇਗਾ? ਆਖਰ ਤਾਂ ਗੱਲ ਸੁੱਖ ਦੀ ਹੈ ਨਾ, ਸੁਖਾਲਾ ਰਸਤਾ ਉਹ ਨਹੀਂ ਹੈ। ਜ਼ਿਆਦਾ ਮਾਇਆ ਸੁਖਾਲਾ ਰਸਤਾ ਨਹੀਂ, ਰਾਜ ਵੱਡਾ ਹੋਣਾ ਸੁਖਾਲਾ ਰਸਤਾ ਨਹੀਂ ਹੈ। ਦੇਖ ਲੈ ਰਾਜੇ ਜਿਹੜੇ ਨੇ, ਹੁਣ ਹੁਣ ਰਾਜੇ ਜਿਹੜੇ ਮੌਕੇ 'ਤੇ ਉਹਨਾਂ ਨੂੰ ਹੀ ਦੇਖ ਲੈ, ਸਗਲ ਸਿਸ਼ਟ ਕੋ ਰਾਜਾ ਦੁਖੀ ਆ, ਸਮਝਾਇਆ ਹੀ ਗਿਆ। ਇਹ ਤਰੀਕਾ ਸੀ ਡਾਇਵਰਟ ਕਰਨਾ ਮਨ ਨੂੰ ਦੂਏ ਪਾਸੇ ਲਾਉਣਾ, ਆਪੇ ਸੋਚ ਦੂਏ ਸੋਚ ਨੂੰ ਸਮਝਣ ਵਾਲੇ ਪਾਸੇ ਲਾ ਦੇਣਾ। ਸੋਚ ਬੰਦ ਹੁੰਦੀ ਆ, ਸਮਝਣ ਵਾਲੇ ਪਾਸੇ ਲਾਉਂਦੇ, ਸਮਝਣ ਵਾਲੇ ਪਾਸੇ ਲਾਇਆ ਨਹੀਂ, ਸੋਚ ਬੰਦ ਕਰ ਰਹੇ ਨੇ ਯੋਗੀ। ਖਤਰਨਾਕ ਚੀਜ਼ ਆ ਉਹ, ਬੁੱਧੀਹੀਨ ਹੋ ਜਾਂਦਾ, ਦਿਮਾਗ 'ਤੇ ਬੁਰਾ ਅਸਰ ਪੈਂਦਾ ਉਹਦਾ। ਜੇ ਇਮਾਨਦਾਰੀ ਨਾਲ ਬੰਦ ਕਰੇ ਤਾਂ ਦਿਮਾਗ 'ਤੇ ਬੁਰਾ ਅਸਰ ਪਊਗਾ, ਬੋਡੀ 'ਤੇ ਬੁਰਾ ਅਸਰ ਪਊਗਾ। ਜੇ ਦੇ ਲੈ ਬਗਲੇ ਵਾਲੀ ਸਮਾਧ ਲਾਉਂਦਾ ਫਿਰ ਰੌਲਾ ਹੀ ਕੋਈ ਨਹੀਂ, ਜੇ ਸਮਾਧ ਬਗਲੇ ਵਾਲੀ ਹੈ ਫਿਰ ਰੌਲਾ ਹੀ ਕੋਈ ਨਹੀਂ। ਬਗਲ ਸਮਾਧਕ ਤਾਂ ਹੀ ਕਿਹਾ ਨਾ, ਪੰਡਿਤ ਤਾਂ ਬਗਲੇ ਵਾਲੀ ਲਾਉਂਦਾ ਸਮਾਧ, ਜੋਗੀ ਬਗਲੇ ਵਾਲੀ ਨਹੀਂ ਲਾਉਂਦਾ। ਜੋਗੀ ਸਰੀਰ ਨਾਲ ਜੁੜ ਗਿਆ, ਸਰੀਰ ਦੀ ਆਵਾਜ਼ ਸੁਣਨ ਲੱਗ ਗਿਆ, ਸਰੀਰ ਦੇ ਰੋਗਾਂ ਦਾ ਪਤਾ ਲੱਗ ਗਿਆ ਕਾਫੀ ਕੁਛ, ਸਰੀਰ ਬਾਰੇ ਗਿਆਨ ਬਹੁਤ ਹੋ ਗਿਆ, ਬਾਡੀ ਬਾਰੇ ਗਿਆਨ ਹੋ ਗਿਆ ਉਹਨੂੰ, ਬਾਡੀ ਦਾ ਜੋ ਧਿਆਨ ਕੇਂਦਰਿਤ ਕੀਤਾ ਉਹਨੇ ਆਪਣਾ ਨਾਲ, ਉਹ ਅੰਦਰ ਸਾਰਾ ਮਸ਼ੀਨ ਕਿਵੇਂ ਚੱਲਦੀ ਹੈ, ਕਿੱਧਰ ਨੂੰ ਰਸ ਦੇ ਕਸ ਬਣਦੇ ਨੇ, ਕੀ ਹੁੰਦੇ ਨੇ, ਉਹਦਾ ਗਿਆਨ ਹੋ ਗਿਆ, ਬਾਡੀ ਨਾਲ ਜੁੜ ਗਿਆ। ਜੇ ਮਾਇਆ ਨਾਲ ਜੁੜ ਗਿਆ, ਮਾਇਆ ਦਾ ਗਿਆਨ ਹੋ ਗਿਆ, ਆਪਣੇ ਆਪ ਨਾਲ ਨਹੀਂ ਜੁੜਿਆ, ਆਪਣੇ ਮੂਲ ਨਾਲ ਨਹੀਂ ਜੁੜਿਆ। ਮਨ ਜਿੱਥੋਂ ਪੈਦਾ ਹੋਇਆ ਉਹਦੇ ਨਾਲ ਨਹੀਂ ਜੁੜਿਆ, ਮਨ ਨੇ ਜੋ ਪੈਦਾ ਕੀਤਾ ਸਰੀਰ ਉਹਦੇ ਨਾਲ ਜੁੜ ਗਿਆ, ਉਹਦੇ ਨਾਲ ਤਾਂ ਪਹਿਲਾਂ ਹੀ ਜੁੜਿਆ ਹੋਇਆ ਸੀ। ਮਨ ਨੇ ਸਰੀਰ ਪੈਦਾ ਕੀਤਾ, ਇਹਦੇ ਨਾਲ ਤਾਂ ਪਹਿਲਾਂ ਹੀ ਜੁੜਿਆ ਹੋਇਆ ਸੀ, ਇੱਥੇ ਜੁੜਿਆ ਰਹਿ ਗਿਆ। ਦਿਮਾਗ ਨਾਲ ਜੁੜਨਾ, ਤਿਰਕੁਟੀ 'ਚ ਬੈਠਣਾ, ਮਨ ਨਾਲ ਜੁੜਿਆ ਰਹਿਣਾ, ਸਰੀਰ ਨਾਲ ਜੁੜਿਆ ਰਹਿਣਾ, ਮਾਇਆ ਨਾਲ ਜੁੜਿਆ ਰਹਿਣਾ। ਦਿਮਾਗ ਤਾਂ ਤੁਹਾਨੂੰ ਮਾਇਆ ਨਾਲ ਜੋੜਦਾ, ਦਿਮਾਗ ਦੇ ਵਿੱਚ ਰਹਿਣਾ। ਜਿਹੜੇ ਲੋਕ ਦਿਮਾਗ ਨੂੰ ਦਸਮ ਦੁਆਰ ਮੰਨਦੇ ਨੇ, ਮਾਇਆ ਨਾਲ ਜੁੜੇ ਹੀ ਰਹਿਣਗੇ, ਗਾਹ ਨਹੀਂ ਜਾ ਸਕਦੇ, ਸੰਸਾਰੀ ਗਿਆਨ ਹਾਸਲ ਕਰ ਸਕਦੇ ਨੇ। ਨਿਰਾਕਾਰੀ ਗਿਆਨ ਨਹੀਂ, ਆਪਣੇ ਮੂਲ ਨਾਲ ਨਹੀਂ ਜੁੜ ਸਕਦੇ, ਮੂਲ ਨਹੀਂ ਦਿਮਾਗ 'ਚ ਹੁੰਦਾ, ਮੂਲ ਪਿੱਛੇ ਹੈ ਥੱਲੇ, ਜਿੱਥੋਂ ਮਨ ਪੈਦਾ ਹੋਇਆ ਮੂਲ ਤਾਂ ਪਿੱਛੇ ਹੈ। ਉਦੋਂ ਜਿਵੇਂ ਧੁੱਪ ਆਉਂਦੀ ਹੈ ਸੂਰਜ ਦੀ ਸਾਡੇ ਧਰਤੀ 'ਤੇ, ਸੂਰਜ ਪਿੱਛੇ ਹੈ, ਬੈਕ ਜਾਣਾ ਪਊਗਾ। ਜੇ ਉਹਨੇ ਸੂਰਜ ਨਾਲ ਜੁੜਨਾ ਨਾ ਕਿਰਨ ਨੇ, ਤੁਹਾਨੂੰ ਬੈਕ ਹੋਣਾ ਪਊਗਾ, ਪਿੱਛੇ ਨੂੰ, ਪਿੱਛੇ ਨੂੰ ਜਾਣਾ ਪਊਗਾ। ਜੋ ਹਰ ਹਰੇ ਸੋ ਹੋਏ ਨਾ ਅੰਨਾ, ਸੁੱਤੇ ਪਏ ਦੀ ਜਿਹੜੀ ਅਵਸਥਾ ਹੁੰਦੀ ਹੈ ਨਾ ਸਾਡੀ, ਉਹ ਅਵਸਥਾ ਜਾਗਦੇ ਨੂੰ ਜਾਣਾ ਪਊਗਾ। ਸੁੱਤੇ ਪਏ ਦੀ ਅਵਸਥਾ ਹੁੰਦੀ ਹੈ ਨਾ, ਜਾਗਦੇ ਦੀ ਅਵਸਥਾ ਹੋਣੀ ਪਊਗੀ। ਸੁੱਤੇ ਪਏ ਦੀ ਅਵਸਥਾ ਮਰੀ ਹੋਈ ਦੀ ਹੁੰਦੀ ਹੈ, ਇਸ ਕਰਕੇ ਜੀਵਨ ਮਰਨ ਕਹਿੰਦੇ ਨੇ। ਸੁੱਤੀ ਅਵਸਥਾ ਕਿੱਥੇ ਹੁੰਦੀ, ਮਨ ਕਿੱਥੇ ਹੁੰਦਾ? ਜਿਹੜਾ ਸੁੱਤੇ ਪਏ ਦੀ ਅਵਸਥਾ 'ਚ ਮਨ ਹੁੰਦਾ, ਉਸ ਅਵਸਥਾ 'ਚ ਮਨ ਨੂੰ ਜਾਣਾ ਪਊਗਾ, ਤਾਂ ਹੀ ਜੀਵਤ ਮਨ ਕਹਿੰਦੇ ਨੇ। ਉਹ ਸੁੱਤਾ ਮਰਿਆ ਹੁੰਦਾ ਨਾ, ਇਹਨੂੰ ਅਮਰ ਨੂੰ ਮਾਰਨਾ ਕਹਿੰਦੇ ਨੇ। ਜੀਵ ਤੇ ਅਮਰ ਰਹੀ ਹੈ, ਜੀਵ ਤੇ ਅਮਰ ਰਹੀ ਹੈ, ਤਾਂ ਕਿਹਾ ਹੋਇਆ ਉਹਨੂੰ। ਇਹ ਗੱਲਾਂ ਦੀ ਸਮਝ ਨਹੀਂ ਨਾ ਹੈਗੀ, ਵਿਚਾਰੀਆਂ ਨੀ ਗੱਲਾਂ, ਵੀ ਗੱਲਾਂ ਕੀ ਨੇ, ਉਹ ਇਮੈਜੀਨੇਸ਼ਨ ਦੀਆਂ ਗੱਲਾਂ ਕਰੀ ਜਾਂਦੇ ਹੁਣ ਇਹਨੇ, ਪਤਾ ਨੀ ਕੀ ਸਮਝ ਤਾਂ ਆਈ ਹੋ ਨੀ ਕਿਸੇ ਨੂੰ ਕੁਛ ਵੀ ਗੱਲ ਹੈ ਕੀ। ਹਾਂਜੀ, ਜਿਹੜੇ ਧਰਮ ਦੀਆਂ ਗੱਲਾਂ ਨੇ, ਧਾਰਮਿਕ ਆਦਮੀਆਂ ਕੋਲ ਬਹਿੰਦੇ ਕੁਛ ਪਤਾ ਲੱਗਦਾ, ਵਿਦਵਾਨ ਤਾਂ ਪੜ੍ਹ ਕੇ ਇਹਦੇ 'ਚ ਇਹਦੇ 'ਚ ਕਿਵੇਂ ਲੱਭ ਜੂ ਤੁਹਾਨੂੰ ਕੁਛ? ਭਾਸ਼ਾ ਹੈ ਕੋਈ ਧਰਮ ਦੀ ਭਾਸ਼ਾ ਹੈ, ਪੰਡਿਤ ਦੀ ਭਾਸ਼ਾ ਤਾਂ ਹੈ ਨਹੀਂ, ਪੰਡਿਤ ਦੀ ਲਿਖੀ ਲੜੀ ਲਾਗੂ ਕਰ ਲਈ ਤੁਸੀਂ। ਹਾਂਜੀ, ਜੋ ਹਰ ਹਰੇ ਸੋ ਹੋਏ ਨਾ ਅੰਨਾ, ਜੋ ਹਰ ਹਰੇ ਤੋ ਹੋਏ ਨਾ ਅੰਨਾ, ਜੋ ਹਰ ਤੋਂ ਹਰਾ ਹੋਇਆ ਨਾ, ਜਿਹੜਾ ਰੂਪ ਹਰ ਤੋਂ, ਅਸਲ ਦੇ ਵਿੱਚ ਹਰ ਤੋਂ ਹੀ ਇਹ ਪੈਦਾ ਹੋਇਆ ਸੀ ਮਨ ਦਾ ਰੂਪ,
ਜਿਹੜਾ ਹਰ ਤੋਂ ਮਨ ਦਾ ਰੂਪ ਪੈਦਾ ਹੋਇਆ ਸੀ ਦੁਬਾਰਾ ਉਹ ਰੂਪ ਨਹੀਂ ਇਹਦਾ ਪੈਦਾ ਹੋ ਸਕਦਾ। ਜਦੋਂ ਮਨ ਹੁਕਮ ਦੇ ਵਿੱਚ ਸਮਾ ਗਿਆ ਨਾ ਦੁਬਾਰਾ ਉਹ ਰੂਪ ਨਹੀਂ ਪੈਦਾ ਹੋ ਸਕਦਾ। ਬਾਹਰ ਮੁਖੀ ਨਹੀਂ ਲਾਈਟ, ਉਹ ਬਾਹਰ ਨੂੰ ਗਈ ਸੀ ਨਾ ਲਾਈਟ ਮਾਇਆ ਚ ਨੂੰ, ਜਦੋਂ ਮਾਇਆ ਦੇ ਵਿੱਚ ਨੂੰ ਮਨ ਦੇ ਅੰਦਰ ਮਾਇਆ ਦਾ ਮੋਹ ਪੈਦਾ ਹੁੰਦਾ ਨਾ, ਮਾਇਆ ਵਾਲੀ ਭੁੱਖ ਪੈਦਾ ਹੁੰਦੀ ਹੈ, ਉਹਦਾ ਰੂਪ ਇਹਦਾ ਹੋਰ ਹੈ, ਉਹ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਕਿਉਂਕਿ ਬਰਫ਼ ਬਣ ਗਈ ਹੁਣ ਪਾਣੀ ਦੀ, ਜੋ ਮਰਜ਼ੀ ਜਿੰਨੀ ਮਰਜ਼ੀ ਹਵਾ ਹੋਵੇ ਹੁਣ ਨਹੀਂ ਲਹਿਰ ਉੱਠ ਸਕਦੀ, ਇਹ 'ਚ ਲਹਿਰ ਰੂਪ ਨਹੀਂ ਧਾਰਨ ਕਰ ਸਕਦਾ। ਹੁਣ ਪਹਿਲਾਂ ਲਹਿਰ ਸੀ ਇਹ, ਮਨ ਲਹਿਰ ਦੇ ਰੂਪ ਹਰ ਤੋਂ ਪੈਦਾ ਹੋਈ ਤੀ, ਲਹਿਰ ਸੀ ਇਹ ਜਿਹੜਾ ਹਰ ਤੋਂ ਮਨ ਪੈਦਾ ਹੋਇਆ ਸੀ ਨਾ, ਜਿਹੜਾ ਹੁਣ ਰੂਪ ਹੈ ਮਨ ਦਾ, ਹੁਕਮ ਨਾਲ ਜੋ ਪੈਦਾ ਹੁੰਦਾ ਲਹਿਰ ਹੀ ਹੁੰਦਾ, ਮਨ ਉਦੋਂ ਫੁਰਨਾ ਹੁੰਦਾ ਹੈ, ਉਦੋਂ ਉਹਨੂੰ ਕੁਝ ਚਾਹੀਦਾ, ਮਨ ਕੁਛ ਲੈਣ ਆਇਆ ਇੱਥੇ, ਪ੍ਰਾਣੀ ਤੋਂ ਆਇਓ ਲਾਹਾ ਲੈਣ, ਲੈਣ ਆਇਆ ਨਾ, ਲੈਣ ਆਇਆ ਤਾਂ ਫੁਰਨ, ਜੋ ਦੇਖਦਾ ਉਹਦਾ ਵੀ ਫੁਰਨਾ ਹੋ ਜਾਂਦਾ, ਉਦੋਂ ਫੁਰਨਾ ਰੂਪ ਹੈ ਮਨ, ਇਹ 'ਚ ਇੱਛਾ ਲਹਿਰਾਂ ਪੈਦਾ ਹੁੰਦੀਆਂ ਨੇ, ਪਰ ਜਦ ਇੱਕ ਵਾਰ ਮਿਲ ਜਾਂਦਾ ਨਾ ਇਹ, ਫਿਰ ਇਹ 'ਚ ਲਹਿਰ ਨਹੀਂ ਪੈਦਾ ਹੁੰਦੀ ਦੁਬਾਰਾ, ਫਿਰ ਇਹ ਜਿਹੜਾ ਹੁੰਦਾ ਪਾਣੀ ਨਹੀਂ ਰਹਿੰਦਾ, ਫਿਰ ਫਿਰ ਇਹ ਹਵਾ ਘਰ ਹੋ ਜਾਂਦਾ, ਉੱਥੇ ਅਸਰ ਨਹੀਂ ਹੋਇਆ, ਮਾਇਆ ਦਾ ਅਸਰ ਨਹੀਂ ਹੁੰਦਾ, ਲੋਭ ਦਾ ਅਸਰ ਨਹੀਂ ਹੁੰਦਾ ਉੱਥੇ, ਲੋਭ ਲਹਿਰ ਦਾ ਅਸਰ ਨਹੀਂ ਹੁੰਦਾ, ਜਿਵੇਂ ਬਰਫ਼ 'ਤੇ ਨਹੀਂ ਹੁੰਦਾ, ਗੁਰਮੁਖ 'ਤੇ ਲੋਭ ਲਹਿਰ ਦਾ ਅਸਰ ਨਹੀਂ ਹੁੰਦਾ, ਗੁਰਮੁਖ ਦਾ ਮਨ ਦੁਬਾਰਾ ਉਹ ਜਿਹਾ ਨਹੀਂ ਹੋ ਸਕਦਾ ਜਿਹੜਾ ਉਹਦਾ ਪਹਿਲਾਂ ਸੀ, ਸਮਝ ਲੱਗੀ ਗੱਲ? ਜੋ ਹਰ ਹਰੇ ਸੋ ਹੋਏ ਨਾ ਅੰਨ, ਜਦੋਂ ਗੁਰਮੁਖ ਪੈਦਾ ਹੋਇਆ ਸੀ ਨਾ, ਜਿਵੇਂ ਫਰੀਦ ਕਹਿੰਦਾ ਗੁਣ ਹੀ ਭਰਿਆ ਮੈਂ ਫਿਰਾਂ ਲੋਕ ਕਹਿਣ ਦਰਵੇਸ਼, ਮੈਂ ਗੁਨਾਹ ਕੀਤੇ ਸੀ ਤਾਂ ਮੇਰਾ ਜਨਮ ਹੋਇਆ, ਲੋਕ ਦਰਵੇਸ਼ ਕਹੀ ਜਾਂਦੇ ਨੇ, ਦਰਵੇਸ਼ ਉਦੋਂ ਮੈਂ ਹੋਊਂਗਾ ਜਦੋਂ ਮੈਂ ਦੁਆਰੇ ਦੇ ਅੰਦਰ ਵੜ ਜਾਊਂਗਾ ਸਰੀਰ ਛੱਡ ਕੇ, ਅਜੇ ਕੋਈ ਦੁਆਰ ਨਹੀਂ ਮੰਨਦਾ, ਉਹ ਕਹਿ ਰਿਹਾ ਆਪਣੇ ਆਪ ਨੂੰ ਜ਼ਰੂਰ, ਪਰ ਉਦੋਂ ਹੈ ਦਰਵੇਸ਼, ਦਰ ਦਰਵੇਸ਼ ਗਾਖੜੀ ਵੀ ਮੰਨਦਾ ਉਹ, ਕਹਿੰਦਾ ਉਹਦੇ ਦਰ 'ਚ ਬਣਨ ਵਾਲੀ ਜਿਹੜੀ ਅਵਸਥਾ ਹੈ ਉਹਦੇ ਆਤਮਾ ਜਿਉਂਦੇ ਬਣ ਸਕਦੀ, ਉਹਦੇ ਅੰਦਰ ਸਰੀਰ ਤਾਂ ਬਣ ਨਹੀਂ ਸਕਦਾ, ਇਹ ਤਾਂ ਔਖੀ ਗੱਲ ਹੈ, ਜਿਉਂਦੇ ਮਰਨ ਵਾਲੀ ਗੱਲ ਹੈ, ਜਿਉਂਦੇ ਸਰੀਰ ਛੱਡਣ ਵਾਲੀ ਗੱਲ ਹੈ, ਦਰ ਦਰਵੇਸ਼ ਉਹਦੇ ਦਰ ਦੇ ਵਿੱਚ ਪ੍ਰਵੇਸ਼ ਜਿਹੜਾ ਕਰਨਾ, ਕਬੀਰ ਕੀ ਕਹਿੰਦਾ, ਮੁਕਤ ਦੁਆਰਾ ਸੰਕੁਰਾ ਰਾਈ ਦਸਵੇਂ ਪਾਏ, ਰਾਈ ਦੇ ਦਸਵੇਂ ਹਿੱਸੇ 'ਚ ਨਾ ਮੁਕਤੀ ਦਾ ਦੁਆਰ ਹੈ, ਮਨ ਹਾਥੀ ਹੈ, ਪਹਿਲਾਂ ਤਾਂ ਸਰੀਰ ਨਹੀਂ ਛੱਡਦਾ, ਨਿਕਲੂ ਕਿਵੇਂ ਸਰੀਰ ਲੈ ਕੇ, ਪ੍ਰਮਾਣੇ ਦੇ ਰਿਹਾ ਨਾ, ਪਰ ਲੈਣ ਤਾਂ ਜੋਤ ਤੱਕ ਦੇ ਵੀ ਨਿਕਲ ਜਾਂਦੀ ਹੈ, ਹਵਾ ਤਾਂ ਕਿਸੇ ਦੀ ਵੀ ਨਿਕਲ ਜਾਂਦੀ ਹੈ, ਮਨ ਤੋਂ ਮੈਂ ਕਿਹਾ ਹੋ ਰਿਹਾ ਕਿਉਂ ਕਰਨ ਕਿਸੇ ਜਾਏ, ਫਿਰ ਉਹ ਇਹ ਨਹੀਂ ਕਹਿ ਰਿਹਾ ਵੀ ਇੰਨਾ ਰਹੂਗਾ, ਉਹ ਕਹਿੰਦਾ ਭਾਈ ਤੁਸੀਂ ਕਹਿੰਦੇ ਮੁਖ ਦੁਆਰਾ ਸੌਂਕਰਾ, ਜੋਗੀ ਕਹਿੰਦੇ ਨੇ, ਗੁਰਬਾਣੀ ਨਹੀਂ ਮੰਨਦੀ ਹੈ ਇਸ ਗੱਲ, ਉਹ ਕਹਿੰਦੇ ਮੁਖ ਦੁਆਰਾ ਮੋਕਲਾ, ਬੁੱਧੀ ਛੋਟੀ ਹੈ ਤੁਹਾਡੀ, ਸੋਚ ਛੋਟੀ ਹੈ, ਜਿੰਨੀ ਸੋਚ ਹੈ ਉਨਾ ਹੀ ਤੁਸੀਂ ਮੁਕਤੀ ਦਾ ਦੁਆਰਾ ਸਮਝਦੇ ਹੋ, ਸਾਡਾ ਤਾਂ ਮੋਕਲਾ ਹੋ ਗਿਆ, ਫੈਲ ਗਿਆ ਉਹ, ਮੋਕਲਾ ਹੋਣਾ ਫੈਲ ਜਾਣਾ ਹੁੰਦਾ, ਵੱਡਾ ਹੋ ਗਿਆ ਸਾਡਾ ਮੁਕਤੀ ਦਾ ਦੁਆਰ, ਕਿੱਡਾ ਹੋ ਗਿਆ ਜੈਸੇ ਧਾਰ ਉੱਪਰ ਆਕਾਸ਼, ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ, ਸਾਡਾ ਨਹੀਂ ਮੁਖ ਦੁਆਰਾ, ਹੁਣ ਘੱਟ ਗਿਆ ਵਾਲਿਆਂ ਦਾ ਮੁਖ ਦੁਆਰਾ ਸੰਕੁਰਾ ਹੁੰਦਾ, ਵੱਧ ਗਿਆ ਵਾਲਿਆਂ ਦਾ ਨਹੀਂ ਹੁੰਦਾ, ਬ੍ਰਹਮ ਗਿਆਨੀ ਕੇ ਮਨ ਪ੍ਰਕਾਸ਼ ਜੈਸੇ ਧਾਰ ਉੱਪਰ ਆਕਾਸ਼, ਮੁਖ ਦੁਆਰਾ ਤਾਂ ਮੋਕਲਾ ਹੈ, ਟਿਕਣਾ ਹੀ ਆਉਣਾ ਜਾਣਾ ਸਾਡਾ, ਸਹਿਜੇ ਆਵੋ ਜਾਓ, ਤੁਸੀਂ ਟਿਕੇ ਰਹੋ ਆਉਣਾ ਜਾਣਾ ਕਿੱਥੇ, ਸਹਿਜ ਅਵਸਥਾ ਹੀ ਆਉਣਾ ਜਾਣਾ ਸਾਡਾ, ਮਾਇਆ 'ਚ ਧਿਆਨ ਜਾਵੇ ਚਾਹੇ ਇੱਧਰ ਧਿਆਨ ਹੀ ਜਾਣਾ, ਧਿਆਨ ਹੀ ਜਾਣਾ ਕਿਤੇ, ਆਪ ਤਾਂ ਜਾਣਾ ਨਹੀਂ ਤੁਰ ਕੇ, ਧਿਆਨ ਹੀ ਹੈ, ਧਿਆਨ ਕਹਿ ਇੱਕ ਆਦਮੀ ਬੈਠਾ ਹੋਵੇ ਕਿਤੇ ਕਹਿਦਾ ਉਹ ਧਿਆਨ ਚਲੇ ਜਾਂਦਾ, ਉੱਥੇ ਬੈਠਾ ਰਹਿੰਦਾ, ਉਹ ਧਿਆਨ ਨੂੰ ਨਹੀਂ ਕੋਈ ਚੀਜ਼ ਫੜਦੀ ਹੁੰਦੀ, ਧਿਆਨ ਕਿਸੇ ਚੀਜ਼ ਨੂੰ ਫੜਦਾ, ਧਿਆਨ ਨੂੰ ਮਾਇਆ ਨਹੀਂ ਫੜਦੀ, ਧਿਆਨ ਨੂੰ ਕੋਈ ਚੀਜ਼ ਨਹੀਂ ਫੜ ਸਕਦੀ, ਇਹ ਗੱਲ ਗਲਤ ਹੈ,
ਆਤਮਾ ਨੂੰ ਕੋਈ ਚੀਜ਼ ਨਹੀਂ ਫੜਦੀ, ਆਤਮਾ ਫੜਦੀ ਕਿਸੇ ਚੀਜ਼ ਨੂੰ। ਅਸੀਂ ਮਾਇਆ ਨੂੰ ਮੋਹ ਜਾ ਕਵਾ ਲੈਂਦੇ ਜਾਂ ਮੁੱਠੀ ਅਸੀਂ ਭਰੀਏ। ਕਹਿ ਨਹੀਂ ਰਿਹਾ ਬਾਂਦਰ ਨੇ ਮੁੱਠੀ ਭਰ ਲਈ ਖਿਲਾਂ ਦੀ, ਲੀਨੀ ਹੱਦ ਪਸਾਰ ਮਰਕਰ ਮੁਸ਼ਤੀ ਨਾਚ, ਹਾਂ ਮਰਕਰ ਮੁਸ਼ਤੀ ਨਾਚ ਕੀ ਮਨ ਬੋਰਾ ਰੇ, ਲੀਨੀ ਹੱਦ ਪਸਾਰਾ ਮਾਇਆ ਤੈਂ ਫੜੀ ਆ, ਤੈਨੂੰ ਕਾਹਨੂੰ ਫੜਿਆ ਮਾਇਆ ਨੇ, ਬਹਾਨੇ ਲਾਉਣੇ, ਛੱਡਣੀ ਚਾਹੁੰਦਾ ਨਹੀਂ ਮਾਇਆ, ਕਹਿੰਦੇ ਮਾਇਆ ਨਹੀਂ ਛੁੱਟਦੀ, ਇਹਦਾ ਬਹਾਨੇ ਨੇ ਇਹਨਾਂ ਲੋਕਾਂ ਦੇ। ਆਤਮਾ ਨੂੰ ਕੋਈ ਚੀਜ਼ ਨਹੀਂ ਫੜ ਸਕਦੀ ਸਵਾਏ ਹਨੇਰੇ ਤੇ, ਜੇ ਆਤਮਾ ਨੂੰ ਕੋਈ ਚੀਜ਼ ਘੇਰਦੀ ਹਨੇਰਾ ਘੇਰਦਾ, ਔਰ ਕੋਈ ਚੀਜ਼ ਦੁਨੀਆਂ ਦੀ ਨਹੀਂ ਘੇਰ ਸਕਦੀ, ਕੋਈ ਚੀਜ਼ ਇਹਨੂੰ ਫੜ ਨਹੀਂ ਸਕਦੀ, ਇਹ ਆਪ ਫੜਦੀ ਹੈ ਆਤਮਾ, ਆਤਮਾ ਫੜਦੀ ਹੈ, ਆਤਮਾ ਰੂਪ ਨੂੰ ਫੜ ਲੈਂਦੀ ਹੈ, ਮੋਹ ਪਾੜ ਲੈਂਦੀ ਹੈ, ਆਪਣੇ ਸਰੀਰ ਦਾ ਮੋਹ ਪਾੜ ਲੈਂਦੀ ਹੈ, ਇਹਦੇ ਨਾਲ ਵੱਜ ਜਾਂਦੀ ਹੈ, ਬਸ ਜਿੱਥੇ ਮੋਹ ਹੋ ਗਿਆ ਇਹਦਾ ਉੱਥੇ ਹੀ ਵੱਜ ਗਈ। ਧਿਆਨ ਆਪ ਜੋੜ ਲੈਂਦੀ ਹੈ ਪੱਕਾ, ਇਹ ਆਪ ਜੁੜਦੀ ਹੈ ਨਾਲ, ਇਹਦੇ ਨਾਲ ਕੋਈ ਨਹੀਂ ਜੁੜਦਾ, ਮਾਇਆ ਨੂੰ ਕਿਵੇਂ ਜੁੜਜੂ, ਮਾਇਆ ਨੂੰ ਕਿਵੇਂ ਰੋਕ ਲੂ। ਆਪਣੀ ਕਮਜ਼ੋਰੀ ਨੂੰ ਛੁਪਾਉਣ ਖਾਤਰ ਫਿਰ ਉਹ ਲਫ਼ਜ਼ ਘੜੇ ਹੋਏ ਨੇ, ਨਹੀਂ ਜੀ ਮਾਇਆ ਨਹੀਂ ਛੁੱਟਦੀ ਹੈ, ਕੀ ਕਰੀਏ ਔਖੀ ਹੈ, ਐ ਨਹੀਂ ਕਹਿੰਦੇ ਮਾਇਆ ਛੱਡਣੀ ਨਹੀਂ, ਅਸੀਂ ਛੱਡਣੀ ਨਹੀਂ ਕਮਜ਼ੋਰੀ ਹੈ, ਛੱਡਣੀ ਨਹੀਂ ਹੈ ਕਸੂਰ ਹੈ, ਨਹੀਂ ਛੱਡਣੀ ਮੁਲਜ਼ਮ, ਛੁੱਟਦੀ ਨਹੀਂ ਬੇਵਸੀ ਹੈ, ਮਾਇਆ ਪਰਬਲ ਹੈ ਜੀ, ਪਰਬਲ ਉਹ ਕਹਿੰਦੇ ਨੇ ਆਡੀ ਪਰਬਲ ਮਾਇਆ, ਅਸੀਂ ਨਹੀਂ ਮੰਨਦੇ ਮਾਇਆ ਨੂੰ ਪਰਬਲ ਹੈ, ਕਹਿੰਦੇ ਬਾਲਾ ਵਾਲ ਇਹ ਤਾਂ ਕੀ ਹੈ, ਸੁਪਨੀ ਦੇ ਬਾਲਾ ਵਾਲ ਕੀ ਹੁੰਦੇ, ਇਸ 'ਤੇ ਕਿਆ ਹੋਏ। ਆਪਣੀ ਕਮਜ਼ੋਰੀ ਨੂੰ ਛੁਪਾਉਣ ਖਾਤਰ ਫਿਰ ਉਹ ਲਫ਼ਜ਼ ਘੜੇ ਹੋਏ ਨੇ, ਨਹੀਂ ਜੀ ਮਾਇਆ ਨਹੀਂ ਛੁੱਟਦੀ ਹੈ, ਕੀ ਕਰੀਏ ਔਖੀ ਹੈ, ਐਂ ਨਹੀਂ ਕਹਿੰਦੇ ਮਾਇਆ ਛੱਡਣੀ ਨਹੀਂ, ਅਸੀਂ ਛੱਡਣੀ ਨਹੀਂ ਕਮਜ਼ੋਰੀ ਹੈ, ਛੱਡਣੀ ਨਹੀਂ ਹੈ ਕਸੂਰ ਹੈ, ਨਹੀਂ ਛੱਡਣੀ ਮੁਲਜ਼ਮ, ਛੁੱਟਦੀ ਨਹੀਂ ਬੇਵਸੀ ਹੈ, ਮਾਇਆ ਪਰਬਲ ਹੈ ਜੀ, ਪਰਬਲ ਉਹ ਕਹਿੰਦੇ ਨੇ ਆਡੀ ਪਰਬਲ ਮਾਇਆ, ਅਸੀਂ ਨਹੀਂ ਮੰਨਦੇ ਮਾਇਆ ਨੂੰ ਪਰਬਲ ਹੈ, ਕਹਿੰਦੇ ਬਾਲਾ ਵਾਲ ਇਹ ਤਾਂ ਕੀ ਹੈ, ਸੁਪਨੀ ਦੇ ਬਾਲਾ ਵਾਲ ਕੀ ਹੁੰਦੇ, ਇਸ 'ਤੇ ਕਿਆ ਹੋਏ। ਵੀਰ ਕਹਿੰਦੇ ਇਹਦੇ 'ਚ ਬਲ ਕਿੱਥੇ, ਮਾਇਆ 'ਚ ਕਿੱਥੇ ਬਲ, ਨਾ ਅਵਲ ਹੈ ਨਾ ਇਹ 'ਚ ਬਲ ਹੈ, ਉਹ ਆਗਿਆਕਾਰੀ ਕਿੰਨੀ ਮਾਇਆ, ਮਾਇਆ ਆਗਿਆਕਾਰੀ ਹੈ ਤੇਰੀ, ਤੂੰ ਕਹਿੰਦੇ ਮੈਂ ਤਾਂ ਛੁੱਟਦੀ ਨਹੀਂ, ਜੇ ਤਾਂ ਤੈਂ ਹੁਕਮ ਕਰਨਾ ਤੀ ਉਹ ਤੇਰੇ 'ਤੇ ਹਾਵੀ ਹੋ ਗਈ, ਹਾਵੀ ਕਰ ਲਿਆ ਤੈਂ ਉਹਨੂੰ ਆਪਣੇ ਉੱਤੇ। ਹਾਂਜੀ, ਜੋ ਹਰ ਹਰੇ ਸੋ ਹੋਈ ਨਾ ਹੰਨਾ, ਕਹੇ ਜੋ ਹਰ ਹਰੇ, ਜੋ ਹਰ ਤੋਂ ਹਰਾ ਹੋਇਆ ਸੀ ਨਾ, ਇਹ ਹਰ ਤਾਂ ਹੀ ਕਹਿੰਦੇ ਨਾ, ਆਪ ਹਰਾ ਤੋਂ ਹੋਇਆ ਹੋਇਆ ਨਾ, ਮਾਇਆ ਨਾਲ ਨੀ ਜੁੜਦਾ ਆ ਕੇ ਉਹ। ਕਹੇ ਕਬੀਰ ਰਾਮ ਨਾਮ ਪਛਾਣਾ, ਬਾਜੀ ਨੇ ਰਾਮ ਨਾਮ ਪਛਾਣ ਲਿਆ, ਉਹਨੂੰ ਦੁਨੀਆਂ ਚ ਕਿਸੇ ਦਰਖਤ ਜਾਂ ਕਿਸੇ ਜੂਨ ਨੂੰ ਹਰਾ ਕਰਨ ਦੀ ਕੋਈ ਲੋੜ ਨੀ, ਫਿਰ ਉਹ ਦੁਬਾਰਾ ਸੰਸਾਰ ਚ ਨਹੀਂ ਆਉਂਦਾ ਹੁੰਦਾ। ਗੌੜੀ ਉਹਨੂੰ ਹਰ ਨਹੀਂ ਕਹਿ ਸਕਦੇ ਅਸੀਂ, ਹੁਣ ਹਰ ਉਹਨਾਂ ਚਿਰ ਜਿੰਨਾ ਚਿਰ ਮਾਇਆ ਚ ਹੈ, ਹਰ ਨਹੀਂ ਹੁੰਦਾ ਫਿਰ, ਉਹ ਫਿਰ ਉਹਦਾ ਨਾਲ ਹਰ ਨਹੀਂ ਹੈ, ਆ ਹਰ ਨਹੀਂ ਹੈ ਇੱਥੇ ਵਾਲਾ ਹਰ, ਉਹ ਹੁਕਮ ਹੈ, ਹੁਕਮ ਦੇ ਵਿੱਚ ਆ ਗਿਆ, ਉਹ ਇੱਕ ਹੋ ਗਏ ਸਾਰੇ ਇੱਕ ਨੇ, ਉਹ ਉੱਥੇ ਇੱਕ ਹੈ, ਅਨੇਕ ਹੁੰਦਾ ਹੋਇਆ ਵੀ ਇੱਕ ਹੈ ਉਹ। ਗੌੜੀ ਭੀ ਸੋਰਠੀ ਭੀ ਰੇ ਜੀ ਲਾਜ ਲਾਜ ਤੁਹ ਨਹੀਂ, ਹਰ ਤਜ ਕਤ ਕਾਹੂ ਕੇ ਜਾਹੀ ਰਹੋ, ਰੇ ਜੀ ਲਾਜ ਲਾਜ ਤੁਹ ਨਹੀਂ, ਆਪਣੇ ਮਨ ਨੂੰ ਸੰਬੋਧਨ ਕੀਤਾ, ਤੂੰ ਬਿਲਕੁਲ ਨਲਾਜੇ ਹੀ ਆ, ਲਾਜ ਹੈ ਹੀ ਨਹੀਂ ਤੈਨੂੰ, ਸ਼ਰਮ ਹੈ ਹੀ ਨਹੀਂ, ਹਰ ਤਜ ਕਤ ਕਾਹੂ ਕੇ ਜਾਹੀ, ਆਪਣਾ ਅੰਦਰ ਤੇਰੇ ਹਰ ਹੈ, ਤੂੰ ਬਾਹਰ ਟੋਲਦਾ ਫਿਰਨਾ ਹਰ ਨੂੰ, ਅੰਦਰ ਜਿਹੜਾ ਠਾਕਰ ਹੈ ਉਹ ਹਰ ਹੈ, ਉਹਨੂੰ ਛੱਡ ਕੇ ਕਤ ਕਾਹੂ ਕੇ ਜਾਹੀ, ਤੂੰ ਕਿਤੇ ਮੰਦਰਾਂ 'ਚ ਡੋਲਦਾ ਫਿਰਦਾ, ਕਿਤੇ ਦੇਵੀ ਦੇਵਤਿਆਂ, ਅਸਲੀ ਹਰ ਅੰਦਰ ਹੈ, ਪੱਥਰਾਂ ਮੂਰਤੀਆਂ ਕੋਲ ਤੁਰਿਆ ਫਿਰਦਾ,
ਐਵੇਂ ਹੀ ਟੁੱਟਦਾ ਫਿਰਦਾ ਗੁਰਦੁਆਰਿਆਂ ਜਾ ਕੇ, ਉੱਥੇ ਕਿਤੇ ਹਰ ਹੁੰਦਾ, ਗੁਰਦੁਆਰੇ ਚ ਹਰ ਨਹੀਂ ਹੁੰਦਾ। ਉੱਥੇ ਤਾਂ ਹਰ ਦੀ ਜਾਣਕਾਰੀ ਹੁੰਦੀ ਆ, ਆਹੀ ਗੱਲ ਹੁੰਦੀ ਆ ਉੱਥੇ ਜਿਹੜੀ ਹੈ, ਉੱਥੇ ਤਾਂ ਸਮਝਾਇਆ ਹੁੰਦਾ ਵੀ ਹਰ ਤੇਰੇ ਅੰਦਰ ਹੈ, ਉੱਥੇ ਤਾਂ ਇਹ ਦੱਸਿਆ ਹੀ ਹੈ ਵੀ ਤੇਰੇ ਅੰਦਰ ਹੈ, ਬਾਹਰ ਜਾਣ ਦੀ ਲੋੜ ਨਹੀਂ। ਇਹ ਇੱਕ ਵਾਰ ਸੁਣ ਕੇ ਦੁਬਾਰਾ ਉੱਥੇ ਜਾ, ਚਾਹੇ ਨਾ ਜਾ, ਪਰ ਅੰਦਰਲੇ ਨਾਲ ਜੁੜ ਜਾ ਬਸ। ਗੁਰੂ ਤੋਂ ਤਾਂ ਇੱਕ ਵਾਰ ਸੁਣ ਲਈ ਗੱਲ, ਇਹ ਤਾਂ ਉਹਨੂੰ ਮੰਨਣ ਦੀ ਗੱਲ ਹੈ। ਮੰਨਣ ਵੇਲੇ ਤਾਂ ਗੁਰੂ ਦੇ ਕੋਲ ਰਹਿਣ ਦੀ ਲੋੜ ਨਹੀਂ ਹੈ, ਮੰਨਣ ਵੇਲੇ ਤਾਂ ਆਪਣੇ ਆਪ ਨਾਲ ਜੁੜਨ ਦੀ ਲੋੜ ਹੈ। ਇੱਕ ਵਾਰ ਗੱਲ ਸੁਣ ਲਈ ਫਿਰ ਤਾਂ ਮੰਨਣ ਦੀ ਉਹ ਗੱਲ ਰਹਿ ਗਈ ਨਾ। ਰਹਾਉ ਜਾ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਕਰ ਜਾਤ ਨਾ ਸੋਈ। ਜਿਹਦਾ ਠਾਕਰੇ ਬਹੁਤ ਉੱਚਾ ਹੈ, ਜਿਹਦੇ ਘਰ ਸਭ ਕੁਛ ਹੈ, ਸਭ ਤੋਂ ਵੱਡੀ ਪਾਵਰ ਦਾ ਮਾਲਕ ਹੈ, ਸਭ ਤੋਂ ਵੱਡਾ ਸ਼ਕਤੀਸ਼ਾਲੀ ਹੈ, ਸੋ ਜਨ ਪਰ ਕਰ ਜਾਤ ਨਾ ਸੋਈ। ਉਹ ਆਦਮੀ ਵੀ ਦੂਜੇ ਕੋਲ ਜਾਵੇ ਕੁਛ ਮੰਗਣ, ਚੰਗੀ ਗੱਲ ਤਾਂ ਹੈ ਨਹੀਂ, ਇਹ ਚੰਗਾ ਨਹੀਂ ਲੱਗਦਾ। ਪਰ ਕਰ ਜਾਤ ਨਾ ਸੋਈ, ਹੋਰ ਕਿਸੇ ਕੋਲ ਕੁਛ ਮੰਗਣ ਜਾਵੇ, ਕਿਸੇ ਬ੍ਰਹਮਾ ਕੋਲ, ਵਿਸ਼ਨੂੰ ਕੋਲ, ਦੇਵੀ ਦੇਵਤੇ ਕੋਲ, ਉਹ ਨਹੀਂ ਸੁਣਦਾ। ਰਾਜੇ ਦਾ ਮੁੰਡਾ ਕਿਸੇ ਥਾਣੇਦਾਰ ਤੋਂ ਜਾ ਕੇ ਪੈਸੇ ਮੰਗੇ, ਕੋਈ ਚੀਜ਼ ਮੰਗੇ, ਚੰਗਾ ਲੱਗਦਾ? ਕੋਈ ਵਜ਼ੀਰ ਹੋਵੇ ਚਾਹੇ ਰਾਜੇ ਦਾ, ਉਹਦੇ ਘਰ ਜਾ ਕੇ ਮੰਗੇ ਉਹਨਾਂ ਦੇ ਕੁਛ, ਅਕਲ ਦੀ ਗੱਲ ਹੈ ਕੋਈ? ਚਾਹੇ ਕਿੱਡਾ ਹੀ ਅਹਿਲਕਾਰ ਹੋਵੇ, ਸੈਨਾਪਤੀ ਵੀ ਹੋਵੇ ਰਾਜੇ ਦਾ, ਹੈ ਤਾਂ ਰਾਜੇ ਦਾ ਨੌਕਰ ਹੈ ਨਾ। ਰਾਜੇ ਦਾ ਹੋਵੇ ਮੁੰਡਾ ਤੇ ਮੰਗੇ ਜਾ ਕੇ ਉਹ ਅਹਿਲਕਾਰ ਤੋਂ, ਕਿਸੇ ਤੋਂ ਕੁਛ, ਨੌਕਰ ਤੋਂ, ਉਹਨੂੰ ਸਿਆਣਾ ਨਹੀਂ ਮੰਨਿਆ ਜਾ ਸਕਦਾ, ਉਹ ਨਹੀਂ ਸੁਣਦਾ, ਚੰਗਾ ਨਹੀਂ ਲੱਗਦਾ। ਇਹੀ ਕੁਛ ਕਰ ਰਹੇ ਨੇ, ਇਹੀ ਕੁਛ ਕਰ ਰਹੇ ਨੇ ਸੰਸਾਰ ਦੇ ਲੋਕ, ਸਾਰੀਆਂ ਮੱਤਾਂ ਇਹੀ ਕੁਛ ਕਰ ਰਹੀਆਂ ਨੇ, ਇੱਕੋ ਰੱਸੇ ਬੰਨ ਲਈਆਂ। ਅਸੀਂ ਵੀ ਇਹ ਛੱਡ ਕੇ, ਪਰਮੇਸ਼ਰ ਨੂੰ ਛੱਡ ਕੇ ਉਦੋਂ ਥੱਲੇ ਆ ਕੇ, ਗੁਰੂ ਰਾਮਦਾਸ ਅੱਗੇ ਅਰਦਾਸ ਕਰ ਲਈ, ਗੁਰੂ ਨਾਨਕ ਅੱਗੇ ਅਰਦਾਸ ਕਰ ਲਈ, ਇਹ ਸਾਡੇ 'ਚ ਵੀ ਆ ਬੜੀ ਬਿਮਾਰੀ, ਜਿਨ੍ਹਾਂ ਨੇ ਦੂਜਿਆਂ ਨੂੰ ਜਿਨ੍ਹਾਂ ਦੀ ਬਿਮਾਰੀ ਤਾਂ ਸਾਡੇ ਹੀ ਆ ਬੜੀ, ਉਹ ਦੂਜੇ ਨੂੰ ਅਸੀਂ ਕੀ ਦੱਸਾਂਗੇ, ਬਿਮਾਰੀ ਤਾਂ ਸਾਡੇ ਹੀ ਘਰ ਆ ਬੜੀ। ਜਿਹੜੇ ਦੱਸ ਰਹੇ ਨੇ ਉਹਨਾਂ ਤੋਂ ਹੀ ਮੰਗਣ ਲੱਗੇ, ਕਹਿੰਦੇ ਲੈ ਤੁਸੀਂ ਕੀ ਦੱਸੋਗੇ, ਥੋਤੇ ਹੀ ਮੰਗਦੇ ਹਾਂ ਅਸੀਂ, ਅਸੀਂ ਉਹ ਨਹੀਂ ਸੁਣਦੇ ਤੁਹਾਡੀ ਗੱਲ, ਤੁਹਾਡਾ ਹੀ ਗਲਤ ਮੈਸੇਜ ਅਸੀਂ ਹੁਣ ਪ੍ਰਚਾਰ। ਸਿੱਖਾਂ ਨੇ ਤਾਂ ਮੈਸੇਜ ਗਲਤ ਜਾਣ ਬੁੱਝ ਕੇ ਪ੍ਰਚਾਰਿਆ, ਜਾਣ ਬੁੱਝ ਕੇ ਪ੍ਰਚਾਰ ਰਹੇ ਨੇ ਮੈਸੇਜ ਗਲਤ। ਲੋਕਾਂ ਨੂੰ ਇਹ ਗੁਰਮਤਿ ਤੋਂ ਡੇਗਣ ਵਾਲੀ ਗੱਲ ਹੈ, ਗੁਰਮਤਿ ਤੋਂ ਡੇਗਣ ਵਾਲੀ ਗੱਲ ਹੈ ਜਾਣ ਬੁੱਝ ਕੇ, ਔਰ ਡੇਗਣ ਦਾ ਅਪਰਾਧ ਹੈ। ਜਿਨ੍ਹਾਂ ਦੀ ਡਿਊਟੀ ਗੁਰਮਤਿ ਦਾ ਪ੍ਰਚਾਰ ਕਰਨੀ ਹੈ, ਜੇ ਉਹ ਡੇਗ ਰਹੇ ਨੇ, ਅਪਰਾਧ ਕਰ ਰਹੇ ਨੇ, ਉਹ ਅਪਰਾਧ ਜਾਣੇ ਅਣਜਾਣੇ ਉਹਨਾਂ 'ਤੇ ਹੋ ਰਿਹਾ, ਅਤੇ ਜੇ ਅਪਰਾਧ ਹੋ ਰਿਹਾ ਉਹਦੀ ਸਜ਼ਾ ਤਾਂ ਮਿਲਣੀ ਮਿਲਣੀ। ਅੰਤਕਾਲ ਕਾਤੀ ਕੱਢਿਓ ਬਾਸ ਨਰਕਮੋ, ਇਸ ਵਕਤ ਉਹਨਾਂ ਦੀ ਗੱਲ ਦੇ ਵਿੱਚ ਦਮ ਹੈ, ਉਹਨਾਂ ਦੀ ਗੱਲ ਨੂੰ ਲੋਕ ਸੁਣਦੇ ਨੇ, ਉਹਨਾਂ ਦੀ ਗੱਲ ਨੂੰ ਮੰਨਦੇ ਨੇ, ਉਹਨਾਂ ਦੀ ਗੱਲ ਨੂੰ ਸੱਚ ਕਰਕੇ ਮੰਨਦੇ ਨੇ, ਬਈ ਇਹ ਬਈ ਇਸ ਗੁਰਦੁਆਰੇ 'ਚ ਨੇ, ਐਡੀ ਬੜੀ ਪੋਸਟ 'ਤੇ ਨੇ, ਇਹਨਾਂ ਦੀ ਗੱਲ ਦਮਦਾਰ ਹੈ। ਜੇ ਲੋਕ ਮੰਨ ਕੇ ਉਲਟੇਰਾ ਪੈਂਦੇ ਨੇ, ਉਹਦੀ ਜ਼ਿੰਮੇਵਾਰੀ ਤੁਹਾਡੀ ਹੈ। ਜਿਵੇਂ ਭੇਖ ਦਿਖਾਇਓ ਜਗਤ ਕੋ ਲੋਕਾਂ ਨੂੰ ਕਹੋ, ਬਸ ਕੀ ਨਾਲੀ ਜ਼ਿੰਮੇਵਾਰੀ ਸੀ, ਹੁਣ ਇਹਨਾਂ ਦੀ ਹੈ ਜਿਹੜੇ ਵੱਡੇ ਬਣੇ ਬੈਠੇ ਨੇ, ਹੈੱਡ ਗ੍ਰੰਥੀ ਨੇ ਜਾਂ ਜਥੇਦਾਰ ਨੇ, ਇਹ ਇਹਨਾਂ ਦੇ ਲਾਗੂ ਹੈ ਹੁਣ ਫਰਮਾਨ ਸਾਰੇ। ਪੁੱਠੀ ਵੀ ਹੈ, ਫਾਂਸੀ ਪੈ ਜਾਂਦੀ ਹੁੰਦੀ ਹੈ, ਜੇ ਕੋਈ ਵੱਡੀ ਪੋਸਟ 'ਤੇ ਗਲਤੀ ਕਰ ਲੈਂਦਾ ਹੈ, ਬਾਅਦ 'ਚ ਕੇਸ ਵੀ ਚੱਲ ਪੈਂਦੇ ਨੇ। ਸਦਾਮ ਹੁਸੈਨ ਨੂੰ ਫਾਂਸੀ ਨਹੀਂ ਹੋਈ, ਕਾਹਦੀ ਹੋਈ ਸੀ, ਅਪਰਾਧ ਕੀਤੇ ਸੀ ਵੱਡੀ ਪੋਸਟ 'ਤੇ ਬੈਠ ਕੇ। ਵੱਡੀ ਪੋਸਟ ਵਾਲੇ ਵੱਡੇ ਅਪਰਾਧ ਕਰਦੇ ਹੁੰਦੇ ਨੇ, ਜੇ ਉੱਥੇ ਅਪਰਾਧ ਹੋਵੇ ਹੁੰਦਾ ਵੀ ਵੱਡਾ ਹੁੰਦਾ। ਇੱਕ ਤਾਂ ਆਪਣਾ ਜੀਵਨ ਖਰਾਬ ਕਰੂ, ਇੱਕ ਦੁਨੀਆਂ ਦਾ ਕਰੂਗਾ। ਦੁਨੀਆਂ ਦਾ ਜੀਵਨ ਖਰਾਬ ਕਰਨ ਵਾਲਾ ਇੱਕ ਆਤਮ ਹੱਤਿਆ ਕਰਦਾ, ਇੱਕ ਲੱਖਾਂ ਆਦਮੀਆਂ ਦੀ ਹੱਤਿਆ ਕਰਦਾ, ਦੋ ਅਪਰਾਧ ਇੱਕੋ ਜਿਹਾ ਕਿਵੇਂ ਹੋ ਗਿਆ ਦੋਹਾਂ ਦਾ? ਜੋ ਲੱਖਾਂ ਕਰੋੜਾਂ ਆਦਮੀਆਂ ਦੀ ਹੱਤਿਆ ਕਰ ਰਿਹਾ,
ਉਹਦੀ ਬਖਸ਼ਿਸ਼ ਕਿੱਥੇ ਹੋਊਗੀ। ਇੱਕ ਆਦਮੀ ਆਪਣਾ ਨੁਕਸਾਨ ਕਰਦਾ, ਉਹ ਆਪਣਾ ਨੁਕਸਾਨ ਕਰ ਰਿਹਾ। ਇੱਕ ਆਦਮੀ ਲੱਖਾਂ ਕਰੋੜਾਂ ਦਾ ਨੁਕਸਾਨ ਕਰ ਰਿਹਾ, ਵੱਡਾ ਅਪਰਾਧੀ ਹੈ ਉਹ, ਉਹਨੂੰ ਨਰਕ ਤੋਂ ਸਟਾਰਟ ਹੋਣਾ ਪਊਗਾ। ਹੁਣ ਤਾਂ ਲਾਲਚ ਹੈ, ਪੋਸਟ ਦਾ ਲਾਲਚ ਕਹਿ ਲਓ, ਜਾਂ ਪੈਸਿਆਂ ਦਾ ਲਾਲਚ ਹੈ, ਇਹ ਤਾਂ ਦੁਨੀਆਂ ਦੀ ਵਡਿਆਈ ਦਾ ਲਾਲਚ ਹੈ, ਜਾਂ ਪੈਸਿਆਂ ਦਾ ਲਾਲਚ ਹੈ, ਗੋਲਕ ਦਾ ਲਾਲਚ ਹੈ, ਇਹੀ ਹੈ, ਹੋਰ ਤਾਂ ਕੁਛ ਨਹੀਂ ਹੈ। ਇਹ ਦੋਵੇਂ ਚੀਜ਼ਾਂ ਉਨਾ ਚਿਰ ਰਹਿਣ ਜਿੰਨਾ ਚਿਰ ਸਾਹ ਆਉਂਦਾ, ਸਾਹ ਦੇ ਬਾਅਦ ਕੋਈ ਨਹੀਂ ਪੁੱਛਦਾ। ਇਹ ਜਿਹੜਾ ਲਾ ਦਿੰਦਾ ਪੋਸਟ ਤੋਂ, ਫਿਰ ਨਹੀਂ ਕੋਈ ਪੁੱਛਦਾ, ਬਥੇਰੇ ਤੁਰੇ ਫਿਰਦੇ ਨੇ ਜਾਇਦਾਦ, ਕੋਈ ਨਹੀਂ ਜਾਣਦਾ। ਦੂਏ ਕੱਢਿਆ ਤਾਂ ਹੀ ਫਿਰਦੇ ਨੇ ਤੁਰੇ, ਸਾਨੂੰ ਪੁੱਛਦਾ ਨਹੀਂ ਹੁਣ ਕੋਈ, ਕੌਣ ਘਾਸ ਗੇਰਦਾ, ਕੋਈ ਨਹੀਂ ਗੇਰਦਾ। ਉਹ ਰਾਜਾ ਨੂੰ ਨਹੀਂ ਗੇਰਦੇ ਇੱਥੇ, ਜਦ ਚੀਫ ਮਿਨਿਸਟਰ ਨਹੀਂ ਰਹਿੰਦੇ, ਜਦ ਨਹੀਂ ਗੇਰਦੇ, ਜਾਂ ਪੁਲਿਸ ਵਾਲੇ ਚੱਕ ਕੇ ਲੈ ਜਾਂਦੇ ਨੇ, ਉਹੀ ਪੁਲਿਸ ਜਿਹੜੀ ਸਲੂਟ ਮਾਰਦੀ ਹੁੰਦੀ ਹੈ, ਤੁਸੀਂ ਖਾਨੀ ਕਿਹਦੇ ਪਾਣੀ ਹਾਰੋ, ਨਾਲੇ ਕੀ ਕੀਤਾ ਸੀ ਤੁਸੀਂ? ਜੇ ਤੁਹਾਡੇ ਦਮ ਹੁੰਦਾ ਤਾਂ ਤੁਹਾਡੀ ਓਨੀ ਹੀ ਕਦਰ ਹੁੰਦੀ, ਚਾਹੇ ਜਾਇਦਾਦ ਹੁੰਦੇ ਚਾਹੇ ਨਾ ਹੁੰਦੇ। ਉਹ ਪੋਸਟ ਕਰਕੇ ਤੁਹਾਡੀ ਕਦਰ ਸੀ, ਤੁਹਾਡੇ ਕੋਲ ਦਾ ਕੁਛ ਵੀ ਨਹੀਂ ਹੈ, ਨਾ ਹੋਣਾ ਨਾ ਜਾਸੀ, ਕਿਉਂ ਨਹੀਂ ਤੁਹਾਡੀ ਕਦਰ? ਹੁਣ ਕੋਲ ਕੁਛ ਨਹੀਂ ਹੈ ਤੁਹਾਡੇ, ਪਤਾ ਹੈ, ਗੱਲ ਚ ਦਮ ਨਹੀਂ ਹੈ ਤੁਹਾਡੀ, ਕਾਜੀਆਂ ਬਾਹਮਣਾ ਕੀ ਗੱਲ, ਥੱਕੀ ਬਸ, ਉਹ ਥੱਕ ਗਈ ਇਹਨਾਂ ਦੀ ਵੀ ਗੱਲ, ਇਹਨਾਂ ਦੀ ਨਹੀਂ ਕੋਈ ਸੁਣਦਾ, ਰੌਲਾ ਪਾਈ ਜਾਂਦੇ, ਨਸ਼ੇ ਨਾ ਕਰੋ, ਨਸ਼ੇ ਵਧੀ ਜਾਂਦੇ ਨੇ। ਇਹਦਾ ਮਤਲਬ ਗੁਰਮਤ ਦੀ ਗੱਲ ਨਹੀਂ ਹੈ, ਨਸ਼ੇ ਕਰੋ ਜਾਂ ਨਾ ਕਰੋ, ਥੱਕ ਇਹ ਗੁਰਮਤ ਦੀ ਗੱਲ ਹੀ ਨਹੀਂ ਹੈ, ਗੁਰਮਤ ਨੂੰ ਛੱਡ ਕੇ ਗੱਲ ਕਰਦੇ ਨੇ, ਜਿਹੜੀ ਗੁਰਮਤ ਨੂੰ ਛੱਡ ਕੇ ਗੱਲ ਕਰਨੀ ਉਹ ਗੱਲ ਥੱਕੀ ਹੈ। ਜੇ ਗੁਰਮਤ ਦੀ ਗੱਲ ਕਰਨਗੇ ਉਹ ਚ ਵਜ਼ਨ ਰਹੂਗਾ, ਸੱਚ ਵਿੱਚ ਵਜ਼ਨ ਰਹੂਗਾ, ਸੱਚ ਨੂੰ ਛੱਡ ਕੇ ਜਿਹੜੀ ਗੱਲ ਕਰਨ, ਜਦੋਂ ਸੱਚ ਨੂੰ ਛੱਡ ਕੇ ਗੱਲ ਕਰ ਰਿਹਾ ਸੀ ਕਾਜੀ ਬਾਹਮਣ, ਉਹ ਗੱਲ ਥੱਕ ਜਾਂਦੀ ਹੁੰਦੀ ਹੈ, ਝੂਠ ਥੱਕ ਜਾਂਦਾ, ਸੱਚ ਨਹੀਂ ਥੱਕਦਾ ਕਦੇ। ਇਹਨਾਂ ਦੀ ਗੱਲ ਥੱਕ ਚੁੱਕੀ ਹੈ, ਕੌਣ ਸੁਣਦਾ ਇਹਨਾਂ ਦੀ ਗੱਲ, ਕੋਈ ਸੁਣਦਾ? ਜਦ ਇਹ ਗੁਰੂ ਦੀ ਗੱਲ ਨੂੰ ਆਪ ਨਹੀਂ ਸੁਣਦੇ, ਇਹਨਾਂ ਦੀ ਕੌਣ ਸੁਣੇ, ਕਿਉਂ ਸੁਣੇ ਇਹਨਾਂ ਦੀ ਕੋਈ ਗੱਲ? ਇਹਦਾ ਗੁਰੂ ਦੀ ਨਹੀਂ ਸੁਣਦੇ, ਇਹਨਾਂ ਦੀ ਕੋਈ ਸੁਣੇ, ਕਿਉਂ ਸੁਣੇ ਇਹਨਾਂ ਦੀ ਗੱਲ ਕੋਈ? ਲੋਕਾਂ ਨੂੰ ਪਤਾ ਵੀ ਗੁਰੂ ਦੀ ਗੱਲ ਇਹ ਨਹੀਂ ਸੁਣਦੇ, ਅਸਲ ਤਾਂ ਗੁਰੂ ਦੀ ਗੱਲ ਸੁਣਨਗੇ ਲੋਕ, ਕਿਸੇ ਦੀ ਨਹੀਂ ਸੁਣਨੀ। ਜਿਹੜਾ ਗੁਰੂ ਦੀ ਗੱਲ ਕਰੂਗਾ ਉਹਦੀ ਤਾਂ ਸੁਣੀ ਜਾਊਗੀ, ਉਹਦੀ ਗੱਲ ਤਾਂ ਵਜ਼ਨ ਹੋਊਗਾ, ਬਾਕੀ ਕੁਛ ਨਹੀਂ ਹੈ, ਬਾਕੀ ਥੱਕੀ ਹੈ, ਬਾਕੀ ਤਾਂ ਕਾਜੀ ਬਾਹਮਣ ਨੇ। ਸੋ ਸਾਹਿਬ ਅਗਤ ਪੜ੍ਹੇ ਸ਼ੈਤਾਨ ਵੇ ਲਾ ਲਓ, ਜਿਹੜੇ ਅੰਮ੍ਰਿਤ ਛਕਾਉਂਦੇ ਨੇ ਨਾ, ਇਹ ਅਗਤ ਪੜ੍ਹਨਾ ਹੈ, ਉਹਨੇ ਕਹਿੰਦੇ ਗੁਰੂ ਵਾਲੇ ਬਣਾਤੇ ਹੀ ਅਗਤ ਪੜ੍ਹਦੇ ਤੇ ਜੋੜਨਾ ਨਾਲ, ਅਗਤ ਕਹਿੰਦੇ ਨੇ ਫੇਰੇ ਕਰਾਉਣੇ, ਆਨੰਦ ਕਰਾਉਣੇ, ਇਹ ਹੈ ਆਤਮਾ ਪ੍ਰਾਤਮਾ ਦਾ ਨਾਲ ਸੰਬੰਧ ਪੈਦਾ ਕਰਨਾ, ਜਿਹਨੂੰ ਕਹਿੰਦੇ ਨੇ ਅੰਮ੍ਰਿਤ ਛਕਾਉਂਦੇ ਅਸੀਂ ਗੁਰੂ ਵਾਲੇ ਬਣਾਉਂਦੇ ਹਾਂ। ਅਗਤ ਪੜ੍ਹੇ ਸ਼ੈਤਾਨ ਵੇ ਲਾ ਲਓ, ਉਹ ਨਾਲ ਜਗਰੂ ਨਾਲ ਜੋੜਨ ਵਾਲੇ ਤਾਂ ਆਪ ਨਹੀਂ ਜੁੜੇ, ਸ਼ੈਤਾਨ ਨੇ, ਉਹ ਤਾਂ ਗੁਰੂ ਦੀ ਗੱਲ ਸੁਣ ਕੇ ਵੀ ਨਹੀਂ ਮੰਨਦੇ, ਤਾਂ ਥੱਕ ਗਈ ਉਹ ਸਾਡੇ ਤੇ, ਅੱਜ ਸਾਡੇ ਤੇ ਲਾਗੂ ਹੈ ਗੱਲ ਸਾਰੀ। ਉਹ ਆਪਣੇ ਅੰਦਰ ਝਾਕ ਕੇ ਦੇਖਣਾ ਚਾਹੀਦਾ ਅਸੀਂ ਕਿੱਥੇ ਖੜੇ ਹਾਂ, ਕਿਉਂ ਨਹੀਂ ਸਿੱਖੀ? ਜੇ ਇਹ ਲੋਕਾਂ ਨੂੰ ਥੋੜੀ ਗੱਲ ਕਹੀ ਤੀ ਤਾਂ ਕਿਸੇ ਤੇ ਵੀ ਲਾਗੂ ਹੈ, ਅੱਜ ਅਸੀਂ ਉੱਥੇ ਜਾ ਕੇ, ਅਸੀਂ ਵੀ ਤਾਂ ਉੱਥੇ ਖੜੇ ਹਾਂ ਜਿੱਥੇ ਉਹ ਖੜੇ ਸੀ, ਅੱਜ ਉਹਨਾਂ ਵਾਲੀ ਗੱਲ ਸਾਡੇ ਤੇ ਲਾਗੂ ਹੈ। ਅਗਤ ਪੜ੍ਹੇ ਸ਼ੈਤਾਨ ਵੇ ਲਾ ਲਓ। ਹਾਂਜੀ, ਸੋ ਸਾਹਿਬ ਰਹਿਆ ਭਰਪੂਰ, ਸੋ ਸਾਹਿਬ ਰਹਿਆ ਭਰਪੂਰ, ਉਹ ਸਾਹਿਬ ਕੀ ਹੈ, ਹੁਕਮ ਕੀ ਕਰਦਾ, ਭਰ ਕੇ ਪੂਰਾ ਕਰ ਰਿਹਾ ਸਾਰਿਆਂ ਨੂੰ, ਗਿਆਨ ਦੇ ਰਿਹਾ, ਗੁਰੂ ਹੈ ਨਾ, ਗੁਰੂ ਦਾ ਕੰਮ ਹੈ ਪੂਰਾ ਕਰਨਾ ਹੁੰਦਾ, ਗਿਆਨ ਸਭ ਦਾ ਪੂਰਾ ਕਰਨਾ, ਕੋਈ ਲਵੇ ਕੋਈ ਨਾ ਲਵੇ, ਕੋਈ ਜੇ ਘੜਾ ਮੁੱਧਾ ਵੱਜਾ ਹੈ, ਮੀਂਹ ਪੈਂਦਾ ਘੜਾ ਮੁੱਧਾ ਹੈ, ਤਾਂ ਉਹਨੇ ਤਾਂ ਭਰਨਾ ਕੋਈ ਨਹੀਂ, ਅੰਮ੍ਰਿਤ ਸਦ ਹੀ ਬਰਸਦਾ ਹੈ, ਜਿਹਨੇ ਬੁੱਝ ਲਿਆ ਉਹਨੇ ਘੜਾ ਸਿੱਧਾ ਕਰ ਲਿਆ, ਜਿਹਨੇ ਨਹੀਂ ਬੁੱਝਿਆ ਉਹਦਾ ਮੁੱਧਾ ਪਿਆ, ਬੁੱਝਿਆ ਬੁੱਝਣ ਹਰ ਸਦਾ ਸੰਗ ਨਾਹੀਂ ਹਰ ਦੂਰ, ਸਦਾ ਸੰਗ ਨਾਹੀਂ ਹਰ ਦੂਰ, ਹਰ ਨਾਲ ਹੈ ਤੁਹਾਡੇ, ਜਿਹੜਾ ਪੂਰਾ ਭਰ ਕੇ ਪੂਰਾ ਕਰਨ ਵਾਲਾ, ਉਹ ਕੀ ਅੰਤਰਾਤਮਾ ਦੀ ਆਵਾਜ਼ ਹੈ, ਚੱਲੋ ਨਾਲ ਦੇਖਾਂ ਭਲਾ ਪੂਰਾ ਨਹੀਂ ਹੁੰਦਾ ਭਰ ਕੇ, ਉਹ ਅੰਤਰਾਤਮਾ ਦੀ ਆਵਾਜ਼ ਨਾਲ ਜੁੜਿਆ ਰਹੇ ਦੇਖਾਂ ਭਲਾ ਪੂਰਾ ਨਹੀਂ ਹੁੰਦਾ, ਕਿਵੇਂ ਨਹੀਂ ਹੋਊ, ਪਰ ਉਹਦਾ ਚੰਗੀ ਨਹੀਂ ਲੱਗਦੀ, ਉਧਰੋਂ ਦਾ ਘੜਾ ਮੁੱਧਾ ਕੀਤਾ ਹੋਇਆ।
ਕਬਲਾ ਚਰਨ ਸਰਨ ਹੈ ਜਾ ਕੇ, ਕਬਲਾ ਚਰਨ ਸਰਨ ਹੈ ਜਾ ਕੇ, ਉਹੀ ਯਾਰ ਉਹਦੇ ਚਰਨਾਂ ਦੀ ਸ਼ਰਨ ਚ ਕੌਣ ਹੈ, ਹੁਕਮ ਦੀ ਸ਼ਰਨ ਵਿੱਚ ਕੌਣ ਹੈ, ਕਬਲਾ ਹੁਕਮ ਦੀ ਸ਼ਰਨ ਵਿੱਚ ਹੈ। ਆ ਜਿਹੜਾ ਅੰਤਰਾਤਮਾ ਨਾ ਸਾਡੀ, ਇਹਦਾ ਨਾਂ ਹੈ ਕਬਲਾ, ਇਹ ਹੁਕਮੀ ਬੰਦਾ ਹੈ। ਉਹ ਜਿਹੜਾ ਹੁਕਮੀ ਸਾਹ ਲੈ ਰਿਹਾ ਹੁਕਮੀ ਬੰਦਾ, ਉਹ ਕਬਲਾ, ਉਹਦੀ ਕਮਲ ਉੱਥੇ ਖਿੜਨਾ, ਕਮਲ ਚ ਰਹਿਣ ਵਾਲਾ ਕਬਲਾ। ਕਬਲਾ ਇਸ ਦੇ ਲਫ਼ਜ਼ ਨਹੀਂ ਹੈਗਾ, ਮਰ ਜਾਂਦੇ ਨੇ। ਜਿਹੜਾ ਕਮਲ ਚੋਂ ਪੈਦਾ ਹੋਣਾ ਹੈ ਜਿਹਨੇ, ਉਹ ਕਬਲਾ ਹੈ। ਕਬਲਾ ਬ੍ਰਹਮਾ ਦਾ ਜਨਮ ਨਹੀਂ ਹੁੰਦਾ ਕਮਲ ਚੋਂ, ਇਹ ਮਨ ਨੇ ਕੌਲ ਰੂਪ ਵਾਂਗੂ ਖਿੜਨਾ, ਮਨ ਚੋਂ ਬ੍ਰਹਮ ਗਿਆਨ ਪ੍ਰਗਟ ਹੋਣਾ। ਉਹ ਜਿਹੜਾ ਅੰਤਰਾਤਮਾ ਹੈ, ਉਹ ਕਬਲਾ ਹੈ, ਉਹ ਤਾਂ ਉਹਦੇ ਨਾਲ ਜੁੜਿਆ ਹੋਇਆ ਹਰ ਵਕਤ। ਉਹ ਤਾਂ ਬੋਲਣਾ ਨਹੀਂ ਜਾਣਦਾ, ਮੈਂ ਆਪੋ ਬੋਲਣਾ ਜਾਣਦਾ, ਮੈਂ ਕਹਿਆ ਸਭ ਹੁਕਮ ਹੋ ਜੀ। ਉਹਦੇ ਚੜਨਾ, ਉਹ ਹੁਕਮ ਨਾਲ ਜੁੜਿਆ ਹੁਕਮੀ ਬੰਦਾ। ਜਦ ਉਹਨੂੰ ਹੁਕਮ ਆਉਣਾ ਵੀ ਸਾਹ ਨਾ ਲੈ ਭਾਈ ਬੰਦ ਹੋ ਗਏ, ਉਹਨੇ ਜਦੇ ਅਗਲਾ ਸਾਹਬ ਨਹੀਂ ਲੈਣਾ, ਉਹ ਤਾਂ ਹੁਕਮੀ ਬੰਦਾ। ਇਹ ਮਨ ਹੈ ਜਿਹੜਾ, ਇਹ ਨਹੀਂ ਹੁਕਮੀ ਬੰਦਾ। ਇਹ ਜੇ ਵਿਕਾਰ ਜੋ ਬਿਮਾਰੀ ਹੈ ਇਹਦੇ ਵਿੱਚ ਹੈ, ਮਨ ਵਿੱਚ ਹੈ। ਕਬਲਾ ਚਰਨ ਸ਼ਰਨ ਹੈ ਜਾ ਕੇ, ਗੋ ਜਨਕਾ ਕਹੋ ਜਾਣ ਕਾ ਨਹੀਂ ਕਰਤਾ ਕੇ। ਉਹ ਦੱਸੋ, ਜੇ ਮਨ ਵੀ ਸ਼ਰਨ ਵਿੱਚ ਚਲਿਆ ਜਾਵੇ ਉਹਦੀ, ਜਿਹਦੇ ਕਬਲਾ ਸ਼ਰਨ ਹੈ, ਇਹ ਆ ਜਿਹਦੇ ਚਰਨਾਂ ਦੀ ਸ਼ਰਨ ਵਿੱਚ ਕਬਲਾ, ਦੱਸੋ ਉਹਦੇ ਘਰ ਕੀ ਨਹੀਂ। ਉਹਦੇ ਘਰ ਸਭ ਕੁਛ ਹੈ, ਤਾਂ ਹੀ ਕਿਹਾ ਕਰਤਾ ਤੇਰੇ ਸਭ ਕੁਛ। ਕੌਣ ਬੋਲਦਾ? ਕਬਲਾ ਹੀ ਬੋਲਦਾ, ਉਹੀ ਬੋਲਦਾ, ਕਰਤਾ ਤੇਰੇ ਸਭ ਕੁਛ ਹੈ। ਮਨ ਤਾਂ ਕਹਿੰਦਾ ਦੁਨੀਆਂ 'ਚ ਸਭ ਕੁਛ ਹੈ, ਮਨ ਕਦ ਕਹਿੰਦਾ ਗੱਲ? ਜੇ ਇਹ ਕਹੇ ਫਿਰ ਉਹਦੇ ਘਰ ਨੂੰ ਰੁੱਖ ਕਰੇ, ਉਹਦੇ ਘਰ ਦਾ ਰੁੱਖ ਨਾ ਕਰੇ। ਇਹ ਜੀਵਾਤਮਾ ਨਹੀਂ ਮੰਨਦੀ ਇਹ ਗੱਲ, ਆ ਮਨ ਬੁੱਧੀ ਤਾਂ ਕਹਿੰਦੇ ਸੰਸਾਰ 'ਚ ਸਭ ਕੁਛ ਹੈ। ਉਹ ਕਹਿੰਦਾ ਕਰਤਾ ਤੇਰੇ, ਜਦ ਉਹ ਬੋਲਦਾ ਨਾ, ਉਹ ਗੁਰ ਜਦ ਬੋਲਦਾ ਨਾ, ਸਤਿਗੁਰ ਬੋਲਦਾ, ਜਦ ਕਹਿੰਦਾ ਕਰਤਾ ਤੇਰੇ ਸਭ ਕੁਛ ਹੈ, ਉਹਨੂੰ ਕਹਿੰਦਾ, ਕਿਉਂਕਿ ਉੱਥੇ ਹੀ ਉਹੀ ਘਰ ਰਹਿੰਦਾ ਨਾ ਉਹ ਆਹ ਤਾਂ ਹੁਕਮ ਨਾਲ ਹੋਇਆ ਹੋਇਆ ਪੈਦਾ ਉਹਦੇ ਨਾਲ। ਆਹ ਜਿਹੜਾ ਕੋਈ ਸੰਸਾਰ 'ਚ ਹੈ ਨਾ, ਉਹ ਤਾਂ ਉਹਦੇ ਹੁਕਮ ਨਾਲ ਪੈਦਾ ਹੋਇਆ, ਜਿੰਨਾ ਕੁ ਲੋੜ ਹੈ ਸਾਨੂੰ। ਉਹਦੇ ਕੋਲ ਤਾਂ ਹੋਰ ਬਹੁਤ ਕੁਛ ਹੈ ਜਿਹੜਾ ਇੱਥੇ ਲੋੜ ਹੀ ਨਹੀਂ ਸਾਨੂੰ। ਹੋਰ ਬਹੁਤ ਧਰਤੀਆਂ ਨੇ ਜਿੱਥੇ ਨੂੰ ਹੋਰ ਕੋਈ ਬਹੁਤ ਜਾ ਰਿਹਾ, ਇੱਥੇ ਲੋੜ ਹੀ ਨਹੀਂ ਸਾਨੂੰ। ਉਹ ਬਹੁਤ ਕੁਛ ਹੋਰ ਹੈ, ਹੋਰ ਕਿੰਨੇ ਪਲੈਨਟ ਨੇ, ਸਾਰਿਆਂ ਨੂੰ ਉੱਥੋਂ ਹੀ ਰਾਸ਼ਨ ਜਾ ਰਿਹਾ। ਤਾਂ ਹੀ ਤਾਂ ਕੇਤੇ ਪਾਉਣ ਪਾਣੀ ਬਸੰਤ ਨੇ, ਕੇਤੇ ਕਾਨਵੇਸ, ਕੇਤੇ ਬਰਮੇ ਘੜ, ਕੇਤੇ ਨੇ ਨਾ ਉੱਥੇ, ਕੇਤੇ ਕਰਮ ਭੂਮੀ ਮੇੜ, ਕੇਤੇ ਕੇਤੇ ਤੂੰ ਉਪਦੇਸ਼, ਤੇ ਇੱਥੇ ਤਾਂ ਗਿਣਤੀ ਦੇ ਹੀ ਨੇ। ਕੇਤਿਆਂ ਖਾਣੀ, ਕੇਤਿਆਂ ਬਾਣੀ, ਇੱਥੇ ਤੇ ਚਾਰੇ ਖਾਣੀਆਂ ਨੇ, ਬਾਕੀ ਜਿਹੜੀਆਂ ਕੇਤਿਆਂ ਖਾਣੀ ਨੇ ਉਹਨਾਂ ਨੂੰ ਰਾਸ਼ਨ ਕਿੱਥੋਂ ਜਾਂਦਾ? ਉੱਥੇ ਆ ਸਭ ਕੁਛ, ਇੱਥੇ ਨਹੀਂ ਸਭ ਕੁਛ ਹੈਗਾ, ਇੱਥੇ ਨਹੀਂ ਸਭ ਕੁਛ ਹੈਗਾ। ਕਹੋ ਜਾਣ ਕਾ ਨਹੀਂ ਕਰਤਾ ਕੇ, ਉਹ ਦੱਸੋ ਵੀ ਉਹਦੇ ਘਰ ਕੀ ਨਹੀਂ, ਕਬਲਾ ਬੀਜੀ ਦੀ ਛਣ 'ਚ ਹੈ, ਉਹਦੇ ਘਰ 'ਚ ਸਭ ਕੁਛ ਹੈ, ਇੱਥੇ ਨਹੀਂ ਹੈਗਾ ਕੁਛ ਵੀ। ਇੱਥੇ ਤਾਂ ਉਹਨਾਂ ਹੈਗਾ ਜਿੰਨਾ ਕੁ ਸਾਨੂੰ ਜੋ ਕੁਛ ਪਾਇਆ, ਸੋ ਇੱਕ ਵਾਰ ਬਈ ਜਿੰਨਾ ਤੁਹਾਨੂੰ ਚਾਹੀਦਾ ਇੱਕੋ ਵਾਰ ਪਾਤਾ, ਕਿੱਥੋਂ ਪਾਇਆ? ਜਿੱਥੋਂ ਉਹਦਾ ਸਭ ਕੁਛ ਹੈਗਾ, ਉਹਦਾ ਉਨਾ ਘਾਟਾ ਪਾਤਾ ਜਿੰਨਾ ਕੁ ਸਾਨੂੰ ਚਾਹੀਦਾ ਅਪਰਾਧ 'ਚ। ਲੈ ਭਾਈ ਇੰਨਾ ਕੁ ਤੁਸੀਂ ਖਾ ਲਓ, ਜਿਵੇਂ ਦਈਦਾ ਭਾਈਆਂ ਨੂੰ ਦਈਦਾ ਨਹੀਂ ਰਾਸ਼ਨ, ਡੰਗਦੇ ਡੰਗ ਦੇ ਦਿੱਤਾ ਉਹਨਾਂ ਨੂੰ, ਇਹ ਤਾਂ ਇੰਨਾ ਗਿਆ ਹੈ। ਖੇਤ ਦੀ ਕਿਤੇ ਸਾਰੀ ਫਸਲ ਦੇ ਦਿੱਤੀ, ਖੇਤ ਕਿਤੇ ਥੋੜੇ ਨੇ, ਉਹਦਾ ਉਨਾ ਕੁ ਜਿੰਨਾ ਕੁ ਹੁਣ ਮੂੰਹ ਹੈ ਉਨਾ ਕੁ ਮੁਰਗੀ ਪਾਉਂਦਾ, ਕੋਈ ਸਾਰਾ ਕੁਛ ਨਹੀਂ ਦਿੱਤਾ ਹੋਇਆ ਇੱਥੇ। ਸਭ ਕੋ ਕਹੇ ਜਾਸ ਕੀ ਬਾਤਾਂ, ਸਭ ਕੋ ਕਹੇ ਜਾਸ ਕੀ ਬਾਤਾਂ, ਉਹ ਕੌਣ ਹੈ ਜਿਹਦੇ ਘਰ ਸਭ ਕੁਛ ਹੈ? ਸਾਰੇ ਹੀ ਵੈਸੇ ਗੱਲ ਉਹਦੀ ਓ ਕਰਦੇ ਨੇ, ਉਸੇ ਨੂੰ ਕਹਿੰਦੇ ਨੇ ਪਰਮੇਸ਼ਰ ਇੱਕ ਹੈ, ਕੋਈ ਖੁਦਾ ਕਹਿੰਦਾ, ਕੋਈ ਕੁਛ ਕਹਿੰਦਾ, ਗੱਲਾਂ ਸਾਰੇ ਉਹਦੀਆਂ ਹੀ ਕਰਦੇ ਨੇ। ਸੋ ਸਮਰੱਥ ਨਿਜ ਪਤ ਹੈ ਦਾਤਾ, ਉਹੀ ਸਮਰੱਥ ਨਿਜ ਪਤ ਦਾਤਾ, ਸਾਰਿਆਂ ਨੂੰ ਦਾਤਾ ਦੇਣ ਵਾਲਾ, ਨਿਜ ਪਤੀ ਦਾਤਾ, ਨਿਜ ਪਤ ਹੈ, ਮੇਰਾ ਪਤੀ ਹੈ, ਮੈਂ ਤਾਂ ਉਹਨੂੰ ਪਤ ਮੰਨਿਆ ਹੋਇਆ।
कहे कबीर पूर्ण जग सोई। कबीर कहना जग दे विच पूर्ण ओ है, पूरा ओनू मन्या जाऊ, संसार च पूर्ण ओ है, पूर्ण बुद्ध वाला, पूर्ण कहना पूर्ण बुद्ध वाला। जाके हिरदे और ना होई, बस इहदे हिरदे विच ओ निज पद दाते तो बिना कोई होर दाता ना रहे, जिहदे घर सब कुछ है ओही दाता होवे, दूजा दाता जिहदे दिमाग दे विच जिहदे हिरदे विच नहीं मन्या होया ਉਹ ਸਮਝ ਲਓ ਉਹ ਗਿਆਨਵਾਨ ਪੂਰੇ ਗਿਆਨ ਵਾਲਾ, ਸੰਸਾਰ ਚ ਨਹੀਂ ਅਧੂਰੇ ਗਿਆਨ ਵਾਲਾ। ਕਹੇ ਕਬੀਰ ਪੂਰਨ ਜਗ ਸੋਈ, ਜਾ ਕੇ ਹਿਰਦੇ ਹੁਣ ਕਹਿੰਦੇ ਨੇ ਜਿਹਦਾ ਗਿਆਨ ਪੂਰਾ, ਪੂਰੀ ਬੁੱਧੀ ਹੈ, ਇਹਦੀ ਬੁੱਧ ਪੂਰੀ ਹੈ। ਕੌਣ ਕੋ ਭੂਤ ਪਿਤਾ ਕੋ ਕਾਕੋ, ਕੌਣ ਮਰੇ ਕੋ ਦੇਹ ਸੰਤਾਪੋ, ਹਰ ਠੱਗ ਜਗ ਕੋ ਠਗੋਰੀ ਲਾਈ, ਹਰ ਕੇ ਵਿਯੋਗ ਕੈਸੇ ਜੀਉ ਮੇਰੀ ਮਾਈ ਰਹਾਉ, ਕੌਣ ਕੋ ਪੁਰਖ ਕੌਣ ਕੀ ਨਾਰੀ, ਇਹ ਤਤ ਲੇਹੋ ਸਰੀਰ ਵਿਚਾਰੀ, ਕਹੇ ਕਬੀਰ ਠੱਗ ਠੱਗ ਸਿਉ ਮਨ ਮਾਨਿਆ, ਗਈ ਠਗੋਰੀ ਠੱਗ ਪਹਿਚਾਨਿਆ, ਕੌਣ ਕੋ ਪੂਤ ਪਿਤਾ ਕੋ ਕਾ ਕੋ। ਇੱਥੇ ਕਹਿੰਦੇ ਜੇ ਆਪਾਂ ਵਿਚਾਰੀਏ ਕੌਣ ਕਿਹਦਾ ਪੁੱਤ ਹੈ, ਕੌਣ ਕਿਹਦਾ ਪਿਤਾ ਹੈ, ਕਿਸੇ ਦਾ ਕੋਈ ਪਿਤਾ ਦੱਸੋ, ਕੌਣ ਕਿਹਦਾ ਪਿਤਾ ਹੈ, ਕਿਹਨੇ ਆਤਮਾ ਪੈਦਾ ਕੀਤੀ ਹੈ, ਆਤਮਾ ਪਿਤਾ ਹੀ ਨਹੀਂ ਪੈਦਾ ਹੀ ਨਹੀਂ ਕਰ ਰਹੀ ਕਿਸੇ ਨੇ, ਆਪਣੇ ਕਿਸੇ ਨੇ ਜਿਹੜਾ ਪੁੱਤਰ ਜਿਹਨੂੰ ਕਹਿੰਦੇ ਉਹਦੀ ਆਤਮਾ ਪੈਦਾ ਕੀਤੀ ਹੈ, ਕਿੱਥੋਂ ਆਈ ਆਤਮਾ ਪਤਾ ਆਪਾਂ ਨੂੰ, ਇਹ ਪਤਾ ਹੀ ਨਹੀਂ ਹੈ। ਧੱਕੇ ਨਾਲੇ ਕਹਿਤਾ ਵੀ ਪੁੱਤਰ ਹੈ, ਬਾਪ ਹੈ, ਨਾ ਕੋਈ ਕਿਸੇ ਦਾ ਪਿਤਾ, ਕਿਉਂਕਿ ਰਿਸ਼ਤਾ ਆਤਮਾ ਨਾਲ ਜੁੜਿਆ ਹੋਇਆ, ਗੱਲ ਆਤਮਾ ਦੀ ਕਰ ਰਹੀ ਹੈ, ਗੁਰਬਾਣੀ ਸਰੀਰ ਦੀ ਨਹੀਂ ਕਰ ਰਹੀ। ਜੇ ਸਰੀਰ ਕਰਕੇ ਵੀ ਮਾਤਾ ਪਿਤਾ ਨਹੀਂ ਮੰਨਦੀ ਗੁਰਬਾਣੀ, ਉਹ ਕਹਿੰਦਾ ਮਾਸੋ ਹੀ ਮਾਸ ਉਪਜਿਆ। ਇੱਕ ਖੇਤ ਦੇ ਵਿੱਚ ਆਪਾਂ ਬੀਜ ਲੈ ਲੈਂਦੇ ਹਾਂ, ਗੰਨੇ ਦਾ ਬੀਜ ਲੈ ਲਓ, ਕਣਕ ਦਾ ਲੈ ਲਓ, ਆਪਾਂ ਦੂਏ ਖੇਤ 'ਚ ਬੀਜ ਦਿੰਦੇ ਹਾਂ, ਤਾਂ ਉਹ ਖੇਤ ਦੇ ਫਸਲ ਨੂੰ ਇਹ ਖੇਤ ਦਾ ਬਾਪ ਥੋੜ੍ਹੀ ਮੰਨਦੇ ਹਾਂ, ਮੰਨਦੇ ਹਾਂ ਫਿਰ, ਮੰਨਦੇ ਹਾਂ ਵੀ ਬਾਪ ਹੈ ਫਿਰ, ਉਹ ਤਾਂ ਮੰਨਦੇ ਨਹੀਂ, ਇਹ ਗੱਲ ਤਾਂ ਮੰਨ ਲਿਆ, ਜਾਨਵਰਾਂ 'ਚ ਨਹੀਂ ਪੁੱਛਦੇ, ਖਾਸ ਖਾਸ ਨਸਲ ਦੇ ਘੋੜਿਆਂ ਘਾੜਿਆਂ ਦੇ ਵਿੱਚ ਤਾਂ ਪੁੱਛ ਲੈਂਦੇ ਨੇ, ਕਿਉਂਕਿ ਉਹ ਰੇਸਾਂ ਦੇ ਵਿੱਚ ਕੰਮ ਆਉਂਦੇ ਨੇ, ਮੱਝਾਂ ਦੇ ਵਿੱਚ ਦੁੱਧ ਕਰਕੇ ਪੁੱਛ ਲੈਂਦੇ ਨੇ ਨਸਲਾਂ ਦੇ ਵਿੱਚ, ਆਮ ਜਾਨਵਰਾਂ 'ਚ ਪੁੱਛਦੇ ਆ, ਕੀੜੇ ਮਕੌੜਿਆਂ ਨੂੰ ਪੁੱਛਦੇ ਆ, ਮੱਛਰ ਨੂੰ ਪੁੱਛਦੇ ਆ, ਕੌਣ ਬਾਪ ਹੈ ਕੌਣ ਮਾਂ ਹੈ, ਜਿਹੜੇ ਸਟੱਡੀ ਨਸਲਾਂ ਦੀ ਕਰਦੇ ਨੇ ਉਹਨਾਂ ਦੀ ਗੱਲ ਅਲੱਗ ਹੈ, ਅਤੇ ਆਦਮੀ ਨੂੰ ਕਿਉਂ ਪੁੱਛਣ ਲੱਗੇ, ਕਿਉਂ ਧਰਤੀ ਦੇ ਉੱਤੇ ਇਹ ਜ਼ਮੀਨ ਹੈ, ਇਹਦੇ ਨਾਲ ਉਹ ਇਹਤੋਂ ਇੰਤਕਾਲ ਕਰਨੇ ਹੁੰਦੇ ਨੇ ਨਾ, ਤਾਂ ਲਿਸਟ ਬਣਾਉਣੀ ਪੈ ਗਈ ਇਹਦੀ, ਤਾਂ ਲੋੜ ਸੀ ਇਸ ਗੱਲ ਦੀ, ਜਦ ਇਹ ਨਹੀਂ ਸੀ ਜਦ ਆਹ ਲਿਸਟ ਵੀ ਨਹੀਂ ਸੀ ਬਣੀ ਹੋਈ, ਰਿਕਾਰਡ ਵੀ ਨਹੀਂ ਸੀ ਕੋਈ, ਜੰਗਲੀ ਆਦਮੀ ਸੀ, ਜੰਗਲੀ ਜਾਨਵਰ ਵਾਂਗੂ ਫਿਰਦਾ ਸੀ, ਇਸ ਕਰਕੇ ਕੋਈ ਕਿਸੇ ਦਾ ਮਾਂ ਨਹੀਂ, ਕੋਈ ਪੁੱਤ ਨਹੀਂ, ਕੋਈ ਪਿਓ ਨਹੀਂ, ਗੁਰਬਾਣੀ ਨਹੀਂ ਮੰਨਦੀ। ਇਹ ਮੰਨ ਕੇ ਅਸੀਂ ਕਿਸਮ ਦਾ ਆਪਣੇ ਆਪ ਨੂੰ ਬੰਨ ਲਿਆ ਸੰਸਾਰ ਨਾਲ, ਇਹ ਖਿਆਲ ਨੇ ਸਾਨੂੰ ਬੰਨ ਦਿੱਤਾ ਸੰਸਾਰ ਨਾਲ, ਜਿੰਨਾ ਚਿਰ ਖਿਆਲ ਨਹੀਂ ਮਿਟਦਾ ਸੰਸਾਰ ਨੂੰ ਮੋਹ ਤੋਂ ਖੁੱਲ ਨਹੀਂ ਸਕਦੇ, ਮੋਹ ਨਹੀਂ ਟੁੱਟ ਸਕਦਾ, ਮੋਹ ਉਦੋਂ ਟੁੱਟੂ ਜਦੋਂ ਇਹ ਗੱਲ ਦੀ ਸਮਝ ਆ ਗਈ ਸਾਨੂੰ, ਉਦੋਂ ਮੋਹ ਛੱਡਿਆ ਜਾਊਗਾ, ਮੋਹ ਢਿੱਲਾ ਪੈ ਜਾਊਗਾ। ਕੌਣ ਕੋ ਪੂਤ ਪਿਤਾ ਕੋ ਕਾਕੋ, ਕੌਣ ਮਰੇ ਕੋ ਦੇਹ ਸੰਤਾਪੋ, ਕੌਣ ਮਰਦਾ ਜਿਹਦਾ ਸੰਤਾਪ ਹੋ ਜਾਂਦਾ, ਸਾਨੂੰ ਦੁੱਖ ਹੁੰਦਾ, ਖੜਾ ਹੋ ਜਾਂਦਾ, ਮਰਦਾ ਹੀ ਕੋਈ ਨਹੀਂ ਹੈਗਾ, ਦੁੱਖ ਜ਼ਰੂਰ ਹੁੰਦਾ, ਦੁੱਖ ਤਾਂ ਹੁੰਦਾ ਪਰ ਮਰਦਾ ਤਾਂ ਕੋਈ ਹੈ ਉਹ ਨਹੀਂ, ਨਾ ਕੋਈ ਪਿਓ ਮਰਦਾ, ਨਾ ਕਿਸੇ ਦਾ ਕੋਈ ਪੁੱਤ ਮਰਦਾ, ਪਹਿਲੀ ਗੱਲ ਤਾਂ ਪੁੱਤ ਹੈ ਉਹ ਨਹੀਂ, ਜਾਂ ਹੈ ਨਹੀਂ ਤਾਂ ਮਰਿਆ ਕੌਣ, ਫਿਰ ਜਿਹਨੂੰ ਤੁਸੀਂ ਮਰਿਆ ਕਹਿੰਦੇ ਉਹ ਵੀ ਮਰਿਆ ਹੀ ਨਹੀਂ ਹੈ, ਉਹ ਵੀ ਸਾਨੂੰ ਭਰਮ ਹੈ ਮਰੇ ਦਾ, ਸਾਨੂੰ ਪੜ੍ਹਾਈ ਪੁੱਠੀ ਪੜ੍ਹਾਤੀ ਵੀ ਮਰ ਗਿਆ ਹੈ, ਮਰਿਆ ਨਹੀਂ ਹੈ, ਆਤਮਾ ਨਹੀਂ ਮਰਦੀ, ਇਹ ਵੀ ਕਹੀ ਜਾਂਦੇ ਸਾਰੇ ਧਰਮ, ਪਰ ਇਸ ਗੱਲ 'ਤੇ ਇਨਸਿਸਟ ਕਰਕੇ ਤੁਹਾਡਾ ਭਰਮ ਨਹੀਂ ਚੱਕਿਆ, ਬਾਹਮਣ ਨੇ ਸਮਾਂ ਭਰਮ ਪਾ ਤਾ, ਕਿਉਂ ਮਰੇ 'ਤੇ ਬੜਾ ਆਮਦਨ ਕਰਨੀ ਸੀ ਉਹਨਾਂ ਨੇ, ਮਰੇ ਦਾ ਜੰਮੇ ਦੀ ਆਮਦਨ ਸੀ ਨਾ ਜਿਹੜੀ, ਉਹਦੇ ਕਰਕੇ ਭਰਮ ਪਾਲਤਾ ਸਮਾਂ ਪੱਕਾ ਬਣਾਤਾ, ਮਰੇ ਤੋਂ ਬਾਅਦ ਕਿਰਿਆ ਕਰਮ ਦੇ ਵਿੱਚ ਲੈਣਾ ਦੇਣਾ ਕੱਪੜੇ, ਉਹ ਜਿਹੜਾ ਠੱਗੀ ਮਾਰਨੀ ਸੀ ਨਾ ਇਹਨਾਂ ਨੇ ਲੋਕਾਂ ਨੇ,
ਉਹਦੇ ਕਰਕੇ ਆ ਪਖੰਡਵਾਦ ਰੱਖ ਲਿਆ ਸਭ। ਹਾਂ ਜੀ ਹਾਂ ਹਾਂ ਠੀਕ ਹੈ, ਉਹ ਪਿਤਰਾਂ ਨੂੰ ਐਂ ਕਰੀਦਾ, ਉਹ ਆਪਣੀ ਦੁਕਾਨਦਾਰੀ ਵਾਸਤੇ ਪੱਕਾ ਕਰਤਾ ਸਭ ਸੰਸਾਰ ਨੂੰ। ਜਾਨਵਰਾਂ ਦੀ ਤਾਂ ਕੋਈ ਗਤੀ ਨਹੀਂ ਕਰਾਉਂਦਾ। ਹੋਰ ਬਹੁਤ ਜਾਤ ਸੰਸਾਰ ਦੇ ਵਿੱਚ ਇੱਥੇ ਹੈਗੀਆਂ ਨੇ ਨਸਲਾਂ, ਕੋਈ ਨਹੀਂ ਗਤੀ ਕਰਾਉਂਦਾ, ਕੋਈ ਜਾਣਦਾ ਨਹੀਂ ਗਤੀ ਕੀ ਹੁੰਦੀ ਹੈ। ਉਹ ਹਿੰਦੁਸਤਾਨ ਹਿੰਦੂ ਹੀ ਕਰਾਉਂਦੇ ਨੇ, ਕੌਣ ਕਰਾਉਂਦਾ? ਅੰਗਰੇਜ਼ਾਂ ਦੇ ਕੋਈ ਨਹੀਂ ਜਾਣਦਾ ਗਤੀ ਕੀ ਹੁੰਦੀ ਹੈ। ਇਹ ਸਭ ਪਖੰਡਵਾਦ ਹੈ, ਇਸ ਕਰਕੇ ਇੱਥੇ ਹੀ ਖਾਸ ਕਿਸਮ ਦੇ ਗਿਆਨ ਦੀ ਲੋੜ ਪਈ ਹੈ ਆ ਕਹਿਣ ਦੀ। ਅੰਗਰੇਜ਼ਾਂ ਦੇ ਹੈ ਉਹ ਨਹੀਂ, ਉੱਥੇ ਉਹਨਾਂ ਨੂੰ ਕਹਿਣਾ ਕੀ ਸੀ? ਇਹ ਤਾਂ ਮੁਸਲਮਾਨਾਂ ਦੇ ਵੀ ਨਹੀਂ ਹੈ, ਆਹ ਕੁਛ ਹੈ ਜਿਹੜਾ ਸਾਡੇ ਹੈ, ਕਬਰ 'ਚ ਰੱਖਿਆ ਹੁੰਦੇ ਨੇ ਉਹ, ਠੀਕ ਹੈ, ਆਪੇ ਹਿਸਾਬ ਹੁੰਦਾ ਰਹੂ ਉਹਦਾ। ਚਲੋ ਉਹਨਾਂ ਦੀ ਮਾਨਤਾ ਚਾਹੇ ਗਲਤ ਹੈ ਚਾਹੇ ਠੀਕ ਹੈ, ਉਹ ਹੋਰ ਤਾਂ ਕੁਛ ਨਹੀਂ ਕਰਦੇ। ਹਰ ਠੱਗ ਜੱਗ ਕੋ ਠਗੌਰੀ ਲਾਈ, ਹਰ ਤਾਂ ਠੱਗ ਹੈ, ਉਹਨੇ ਜੱਗ ਨੂੰ ਠਗੌਰੀ ਲਾ ਦਿੱਤੀ। ਠਗੌਰੀ ਕੀ ਲਾਈ ਹੈ? ਪੈਦਾ ਕਰਨਾ ਸੀ ਉਹਨੇ, ਇਹਨੂੰ ਕਹਿਤਾ ਯਾਰ ਤੂੰ ਮੇਰਾ ਇੰਨਾ ਕੰਮ ਕਰਦੇ, ਇਹਨੂੰ ਮਨਾ ਲਿਆ, ਇਹ ਮੰਨ ਗਿਆ ਵੀ ਚੱਲ, ਹੁਣ ਉਹਨੂੰ ਪੁੱਤ ਮੰਨਣ ਲੱਗ ਗਿਆ, ਉਹ ਪਿਓ ਮੰਨਣ ਲੱਗ ਗਿਆ, ਉਹ ਠੱਗੀ 'ਚ ਫਸ ਗਿਆ। ਡਿਊਟੀ ਉਹਦੀ ਸੀ ਸਾਰਾ ਕਰਾ ਲਈਏ, ਤੇ ਇਹਨੂੰ ਐਸਾ ਮੋਹ ਪਿਆ, ਇਹ ਵਿਚਾਰਾ ਰੋਲ ਜੀ ਗਿਆ। ਹਰ ਠੱਗ ਹੈ ਕਹਿੰਦੇ ਜੱਗ ਨੂੰ ਠਗੌਰੀ ਲਾਈ ਹੋਈ ਹੈ, ਇਹ ਸਮਝਾ ਕੇ ਬਾਪ ਨਾਲ ਤਾਂ ਕਹਿੰਦੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਨਾਲੇ ਆਪ ਮਾਤਾ ਪਿਤਾ ਬਣੀ ਜਾਂਦੇ ਆ। ਦੇਖੋ ਉਧਰੋਂ ਜਦ ਆਪ ਪੜ੍ਹਾਉਂਦਾ, ਪੜ੍ਹਾਈ ਕਰਾਉਂਦਾ ਆ ਗੁਰਬਾਣੀ ਦੀ, ਜਦੋਂ ਆਪ ਗਿਆਨ ਦਿੰਦਾ ਫਿਰ ਆਪ ਮਾਤਾ ਪਿਤਾ ਬਣ ਜਾਂਦਾ। ਕੰਮ ਅਸੀਂ ਕਰਦੇ ਹਾਂ ਮਾਤਾ ਪਿਤਾ ਵਾਲੇ, ਸਾਰੇ ਕੰਮ ਸਾਤੇ ਲੈਂਦਾ, ਦਰਗਾਹ 'ਚ ਮੰਨਦਾ ਨਹੀਂ ਸਾਨੂੰ ਮਾਤਾ ਪਿਤਾ, ਇੱਥੇ ਸਾਰਾ ਕੰਮ ਸਾਡੇ ਜੁੰਮੇ ਮਾਤਾ ਪਿਤਾ ਵਾਲਾ, ਡਿਊਟੀ ਅਸੀਂ ਕਰਦੇ ਹਾਂ, ਅਸੀਂ ਤਾਂ ਡਿਊਟੀ ਕਰਦੇ ਹਾਂ ਤਾਂ ਆਖਰੇ ਮੰਨਦੇ ਹਾਂ ਨਾ, ਭਾਈ ਨਿਆਣੇ ਪਾਲੇ ਨਹੀਂ ਹਨ, ਤੂੰ ਪਾਲ ਫਿਰ। ਉਦੋਂ ਕਹਿ ਦਿੰਦਾ ਕੋਈ ਕਿਸੇ ਦਾ ਮਾਂ ਨਹੀਂ, ਕਿਸੇ ਦਾ ਪਿਓ ਨਹੀਂ, ਇਹ ਨਹੀਂ ਉਹ ਨਹੀਂ। ਇਸ ਕਰਕੇ ਕੁਛ ਸੱਚ ਹੈ ਜੋ ਅਸੀਂ ਕਰਦੇ ਹਾਂ ਦੇਖਦੇ ਹਾਂ, ਉਹਦੇ ਨਾਲ ਮੋਹ ਪੈਦਾ ਹੋ ਜਾਂਦਾ ਹੈ। ਜੱਗ ਕੋ ਠਗੌਰੀ ਲਾਈ, ਉਹ ਮੁਰਗਾ ਪਾਲ ਲਈ, ਉਹਨੂੰ ਵੱਢਣ ਨੂੰ ਜੀ ਨਹੀਂ ਕਰਦਾ, ਆਪ ਘਰ ਦਾ ਪਾਲਿਆ ਹੋਇਆ, ਸਮਝੇ ਨੀ, ਬੱਕਰਾ ਪਾਲਿਆ ਹੋਇਆ ਨਹੀਂ ਵੱਢਣ ਨੂੰ ਜੀ ਕਰਦਾ ਨਿਆਣਿਆਂ ਦਾ, ਉਹ ਕਹਿੰਦੇ ਨਾ ਅਸੀਂ ਨਹੀਂ ਵੱਢਣ ਦੇਣਾ, ਅਸੀਂ ਵੇਚਣਾ ਹੀ ਨਹੀਂ ਹੈਗੇ। ਠੱਗੀ ਹੋਈ ਹੈ, ਅਸੀਂ ਨਹੀਂ ਵੇਚਣਾ, ਅਸੀਂ ਤਾਂ ਰੱਖਣਾ ਘਰੇ। ਕੁੱਤਿਆਂ ਨਾਲ ਮੋਹ ਹੋ ਜਾਂਦਾ, ਪਸ਼ੂਆਂ ਨਾਲ ਮੋਹ ਹੋ ਜਾਂਦਾ, ਆਤਮਾ ਤਾਂ ਸਾਰਿਆਂ 'ਚ ਇੱਕੋ ਹੀ ਹੈ ਨਾ। ਹਰ ਕੇ ਵਿਯੋਗ ਕੈਸੇ ਜਿਉ ਮੇਰੀ ਮਾਈ, ਪਰ ਹਰ ਦੇ ਨਾਲ ਵਿਯੋਗ ਨਾਲ, ਜੇ ਹਰ ਨਾਲ ਵਿਯੋਗ ਰਿਹਾ, ਹਰ ਠੱਗ ਹੈ ਇਹਨੂੰ, ਹਰ ਠੱਗ ਹੀ ਹੈ, ਹਰ ਅੰਦਰ ਹੀ ਹੈ ਵੈਸੇ, ਆਪ ਸਾਹ ਲੈਂਦਾ ਇਹਨੂੰ ਸਰੀਰ 'ਚ ਵਾੜਤਾ, ਸਰੀਰ ਵਾਲਾ ਪੈਦਾ ਕਰਦਾ, ਹੁਣ ਇਹ ਮੰਨਦਾ ਸਰੀਰ ਵਾਲੇ ਨੂੰ ਤਾਂ ਭਰਮ ਹੀ ਹੈ ਨਾ, ਸਰੀਰ ਤਾਂ ਇਹਦੇ ਕੋਲ ਹੈ, ਉਹ ਤਾਂ ਸਾਹ ਲੈਂਦਾ, ਆਪ ਅੰਦਰ ਹੈ, ਆਪ ਉਹ ਪਾਲਿਆ ਨਹੀਂ, ਇਹਦਾ ਪਾਲਦਾ ਵਿਚਾਰੇ ਦਾ ਮਨ 'ਚ ਬਹੁਤ ਪੈਦਾ ਹੋ। ਹਰ ਕੇ ਵਿਯੋਗ ਕੈਸੇ ਜਿਉ ਮੇਰੀ ਮਾਈ, ਹੁਣ ਹਰ ਦੇ ਨਾਲ ਵਿਯੋਗ ਜੇ ਕਰਾਂ ਤਾਂ ਜੀਵਨ ਨਹੀਂ ਹੈ, ਮੋਹ ਛੱਡ ਨਹੀਂ ਹੁੰਦਾ, ਨਾ ਤਾਂ ਇੱਧਰ ਛੱਡ ਹੁੰਦਾ ਸੰਸਾਰ, ਨਾ ਹਰ ਛੱਡ ਹੁੰਦਾ, ਦੋ ਪਾਸੇ ਫਸ ਗਿਆ। ਆ ਸਰੀਰ ਦੇ ਤਾ, ਸਰੀਰ ਨਾ ਕਹਾ ਮੋਹ ਪੈ, ਮਾਂ ਪਿਓ ਰਿਸ਼ਤੇਦਾਰ ਪੈਦਾ ਹੋ ਗਏ, ਸਰੀਰ ਕਾਰਨ ਜੋ ਅੱਗੇ ਪੈਦਾ ਹੋ ਗਿਆ ਸਿਲਸਿਲਾ, ਨਾ ਤਾਂ ਉਹ ਛੱਡ ਹੁੰਦਾ ਨਾ ਹਰ ਛੱਡ ਹੁੰਦਾ। ਹੁਣ ਇੱਧਰ ਫਸਾ ਤਾ, ਹੁਣ ਜੇ ਛੱਡ ਕੇ ਜਾਂਦਾ ਤਾਂ ਔਖਾ, ਛੱਡ ਨਹੀਂ ਹੁੰਦਾ। ਹੁਣ ਦੇਖੋ ਨਾ, ਜਿਹੜਾ ਜਦ ਕੋਈ ਨਸ਼ਾ ਲੱਗ ਜਾਂਦਾ, ਲੱਗ ਤਾਂ ਜਾਂਦਾ, ਲਾ ਤਾਂ ਲਿਆ ਮੋਰ ਮੋਰ ਕਰ, ਅਧਿਕ ਲਾਟ ਕਰ, ਨਸ਼ਾ ਤਾਂ ਲਾ ਲਿਆ, ਜਾਨੀ ਜਾਨ ਤੇ ਸੁੱਤ ਬੜਾ ਹੋਤਾ ਹੈ, ਮੋਹ ਤਾਂ ਪੈਦਾ ਕਰ ਲਿਆ ਆਪੇ, ਜਦ ਪਤਾ ਹੀ ਨਹੀਂ ਲੱਗਿਆ ਵੀ ਮੋਹ ਪੈਦਾ ਕਰ ਰਹੇ, ਕੀ ਕਰ ਰਹੇ, ਨਸ਼ਾ ਲਾ ਲਿਆ, ਹੁਣ ਛੱਡਣਾ ਬੜਾ ਔਖਾ ਹੋ ਗਿਆ। ਹਰ ਕੇ ਵਿਯੋਗ ਜੇ ਹਰ ਨਾ ਵਿਯੋਗ ਰੱਖਿਆ, ਹੁਣ ਇਹ ਬਾਹਰ ਸੰਸਾਰ ਛੱਡ ਕੇ ਹਰ ਨਾ ਬਣਦੀ ਹੈ, ਜੇ ਮੋਹ ਛੱਡੀਏ ਸੰਸਾਰ ਛੱਡੀਏ ਤਾਂ ਉਹਦੇ ਨਾਲ ਜੁੜ ਹੁੰਦਾ।
ਉਹਦੇ ਪਿਓ ਬਿਨਾਂ ਵੀ ਨਹੀਂ ਸਰਦਾ ਜੀਵਨ, ਸੱਚ ਜੀਵਨ ਨਹੀਂ ਮਿਲਣਾ ਉਹਦੇ ਹਰਦੇ ਮਿਲਾਪ ਬਿਨਾਂ, ਸੱਚ ਜੀਵਨ ਨਹੀਂ ਮਿਲਣਾ। ਕੈਸੇ ਜੀਓ ਮੇਰੀ ਮਾਈ, ਕੈਸੇ ਜੀਓ ਮੇਰੀ ਮਾਈ, ਹਮੇਸ਼ਾ ਜੀਵਨ ਕਿਵੇਂ ਹੋਊਗਾ ਔਰ ਸੰਸਾਰ ਕਿਵੇਂ ਛੱਡੋ। ਇੱਥੇ ਵਿਚਾਰਾ ਫਸਿਆ ਖੜਾ ਸੰਸਾਰ, ਰਹੋ ਠੱਗੀ ਮਾਰ ਲਈ ਹਰਨੇ, ਕਹਿੰਦਾ ਲੈ ਤੂੰ ਆਪ ਸਰੀਰ ਜਿਹਾ ਧਾਰਨ ਕਰ ਲੈ, ਆਪਾਂ ਫਿਰ ਥੋੜ੍ਹਾ ਹੀ ਟਾਈਮ ਆਪਾਂ ਚੱਲੀਏ ਫਿਰ ਘਰ ਨੂੰ। ਇਹ ਵਧਾਤਾ ਵਿਚਾਰਾ, ਇੱਧਰ ਹੋਰ ਰਿਕਾਰਡ ਵਿੱਚ ਵਧਾਤਾ, ਸੰਸਾਰ ਦੇ ਹੋਰ ਬੰਦੇ ਨੇ, ਜੇ ਜੇ ਸੰਸਾਰ ਦੀ ਬੋਲੀ ਉਹੀ ਬੋਲਣ ਲੱਗ ਗਿਆ, ਜੇ ਜੇ ਸੰਸਾਰ ਦੇ ਰਿਵਾਜ ਨੂੰ ਰਿਵਾਜਾਂ 'ਚ ਫਸ ਗਿਆ। ਰਹੋ ਕੌਣ ਕੋ ਪੁਰਖ ਕੌਣ ਕੀ ਨਾਰੀ, ਇਹ ਤਾਂ ਤਲੇਹੋ ਸਰੀਰ ਵਿਚਾਰੀ। ਹੁਣ ਪਹਿਲਾਂ ਤੁਸੀਂ ਇਹੀ ਵਿਚਾਰ ਲਓ ਕਿ ਕੌਣ ਕੌਣ ਪੁਰਖ ਹੈ, ਕੌਣ ਕੀ ਨਾਰੀ, ਕਿਹਦੀ ਕਿਹਦਾ ਕੋਈ ਪੁਰਖ ਹੈ, ਕਿਹਦੀ ਕੋਈ ਔਰਤ ਹੈ, ਨਾਰੀ ਹੈ, ਕੌਣ ਕੋ ਪੁਰਖ ਕੌਣ ਕੋ ਨਾਰੀ, ਇਹ ਤਾਂ ਤਲੇਹੋ ਸਰੀਰ ਵਿਚਾਰੀ। ਆਪਣੇ ਮਨ ਵਿੱਚ ਇਹੀ ਵਿਚਾਰ ਲਓ, ਇਹੀ ਵਿਚਾਰ ਕੇ ਦੇਖ ਲਓ ਭਾਈ, ਨਾ ਕੋਈ ਕਿਸੇ ਦਾ ਪੁਰਖ ਹੈ, ਨਾ ਕੋਈ ਕਿਸੇ ਦੀ ਔਰਤ ਹੈ। ਇਹ ਤਾਂ ਤਲੇਹੋ ਸਰੀਰ ਵਿਚਾਰੀ, ਕਹੇ ਕਬੀਰ ਠੱਗ ਸਿਉ ਮਨ ਮੰਨਿਆ, ਗਈ ਠਗੌਰੀ ਠੱਗ ਪਹਿ ਜਾਣੇ। ਕਹਿੰਦਾ ਮੇਰਾ ਤਾਂ ਠੱਗ ਨਾਲ ਮਨ ਮੰਨ ਗਿਆ, ਛੱਡੋ ਪਰੇ ਸੰਸਾਰ ਛੱਡ ਦਿੰਦੇ ਆ, ਠੱਗ ਨੂੰ ਨੀ ਛੱਡਣਾ, ਹਰ ਨੂੰ ਨੀ ਛੱਡਣਾ, ਠੱਗ ਸਿਉ ਮਨ ਮੰਨਿਆ, ਠੱਗ ਸਿਉ ਮਨ ਮੰਨਿਆ, ਮੇਰਾ ਮਨ ਤਾਂ ਮੰਨ ਗਿਆ ਵੀ ਠੱਗ ਨਾਲ ਜੁੜੋ, ਛੱਡੋ ਪਰੇ ਸੰਸਾਰ ਨੂੰ, ਫਿਰ ਵੀ ਤਾਂ ਛੱਡਣਾ, ਇਹਦਾ ਛੱਡਣਾ ਪੈਣਾ ਹੀ ਹੈ, ਉਹ ਨੀ ਦਸ ਸਾਲ ਨੂੰ, ਉਹ ਤਾਂ ਪਹਿਲਾਂ ਹੀ ਛੱਡ ਲਓ। ਠੱਗ ਸਿਉ ਮਨ ਮੰਨਿਆ, ਗਈ ਠਗੌਰੀ ਜਾਂ ਠੱਗ ਪਹਿਚਾਣੇ, ਜਾਂ ਠੱਗ ਪਛਾਣਿਆ ਨਾ, ਠੱਗੀ ਪਛਾਣ ਲਈ, ਕਹਿੰਦਾ ਆ ਜਿਹੜੀ ਨਾ ਠਗੌਰੀ ਸੀ, ਇਹਦਾ ਅਸਰ ਹੀ ਨਹੀਂ ਰਿਹਾ ਹੁਣ ਮੇਰੇ 'ਤੇ, ਠੱਗੀ ਦਾ ਅਸਰ ਨਹੀਂ ਰਿਹਾ, ਵੀ ਤਾਂ ਠੱਗੀ ਉਹ ਸੀ, ਠੱਗੀ ਸੀ ਸੁਪਨੇ ਸੀ, ਸਭ ਸੁਪਨਾ ਠੱਗੀ ਹੋਈ ਹੈ, ਸੁਪਨੇ ਸੱਚ ਮੰਨਦਾ ਸੀ, ਜਾਗਿਆ ਤਾਂ ਝੂਠ ਹੈ, ਸੁਪਨਾ ਠੱਗੀ ਹੈ, ਸੁਪਨੇ ਦੇ ਵਿੱਚ ਆਪਣਾ ਸਮਝਣਾ ਸਭ ਕੁਛ, ਇਹ ਠੱਗੀ ਹੋਈ ਹੈ, ਇਹੀ ਠਗੌਰੀ ਹੈ, ਜਾਂ ਜਾਗਿਆ ਫਿਰ ਤਾਂ ਪਰਾਇਆ, ਆਪਣਾ ਹੈ ਹੀ ਨਹੀਂ ਕੁਛ, ਮੇਰਾ ਮਨ ਮੰਨ ਗਿਆ, ਠਗੌਰੀ ਮੈਂ ਸਮਝ ਲਈ, ਮੈਂ ਠਗੌਰੀ ਜਾਂ ਠੱਗੀ ਦਾ ਹੀ ਪਤਾ ਲੱਗ ਗਿਆ, ਫਿਰ ਤਾਂ ਉਹ ਝੂਠ ਬਣ ਗਿਆ ਸਾਰਾ ਹੀ, ਠੱਗ ਸੋ ਮਨ ਮੰਨਿਆ, ਠੱਗ ਸੋ ਮਨ ਮੰਨਿਆ, ਠੱਗ ਨਾਲ ਜੁੜਨ ਨੂੰ ਮਨ ਮੰਨ ਗਿਆ, ਠੱਗ ਨਾਲ ਜੁੜਨ 'ਚ ਫਾਇਦਾ, ਕਿ ਹਮੇਸ਼ਾ ਜੀਵਨ ਨੇ ਚਾਹੀਦਾ, ਇੱਥੇ ਤਾਂ ਹਮੇਸ਼ਾ ਜੀਵਨ ਨਿਰਣ, ਨਾ ਤਾਂ ਇਹ ਰਹਿਣੇ ਨੇ, ਨਾ ਸੋਦਾ ਜੀਵਨ, ਦੋਵੇਂ ਜਾਣਗੇ ਇੱਥੇ, ਦੁਬਦਾ ਮੈਂ ਦੋਨੋਂ ਕਹੇ ਮਾਇਆ ਮਿਲੀ ਨਾ, ਰਾਮ ਇੱਕ ਨੂੰ ਤਾਂ ਲੈ ਲਓ, ਰਾਮ ਦਾ ਪੱਲਾ ਹੀ ਮਿਲ ਜਾਏ, ਚਲੋ ਇੱਕ ਤਾਂ ਇੱਕ ਜਾਵੇ, ਇੱਕ ਮਿਲ ਜਾਏ, ਉਹ ਚੰਗਾ ਕਿ ਦੋਏ ਜਾਣ, ਉਹ ਚੰਗਾ, ਜਾਂ ਧਨ ਜਾਣਾ ਦੇਖੀਏ, ਅੱਧਾ ਦੇਈਏ ਲਟਾ, ਇੱਧਰ ਵਾਲਾ ਲਟਾ ਦਿਓ, ਇੱਧਰ ਵਾਲਾ ਰੱਖ ਲਓ, ਇਹ ਗੱਲ ਹੈ।